ओके रजे, देखो थर्ड पैसेज चो किसी कोई डाउट? कोई डाउट नहीं है रजे किसी भी रीडिंग चो? जे कोई डाउट है तो पूछ सकते होंगे। 30th एंड 33। 30th देखो रजे फर्स्ट अपना की है 30th। रजे 30th है थर्ड। थर्ड देखो रीप्रोडक्शन पैटर्न्स। रीप्रोडक्शन पैटर्न दसना है आपा। 30th ਦਾ ਰਜੇ ਆਨਸਰ ਸੀ ਥਰਡ ਰੀਪਰੋਡਕਸ਼ਨ ਪੈਟਰਨਸ। ਵੀ ਰੀਪਰੋਡਕਸ਼ਨ ਕੀ ਹੁੰਦਾ ਰਜੇ? ਦੁਬਾਰੇ ਕੋਈ ਚੀਜ਼ ਦੀ ਪ੍ਰੋਡਕਸ਼ਨ ਹੁੰਦੀ, ਉਹਦੇ ਆਪਾਂ ਨੂੰ ਦੱਸਿਆ ਹੋਣਾ ਵੀ ਉਹ ਕਿਵੇਂ ਹੁੰਦਾਗਾ। ਠੀਕ ਹੈ, ਉਹਦਾ ਪੈਟਰਨ ਦੱਸਿਆ ਹੋਣਾਗਾ ਵੀ ਤਰੀਕਾ ਕੀ ਹੁੰਦਾ ਦੁਬਾਰੇ ਪ੍ਰੋਡਕਸ਼ਨ ਕਰਨ ਦਾ। ਠੀਕ ਹੈ, ਥਰਡ ਪੈਸੇਜ ਤੇ ਆਓ। ਥਰਡ ਪੈਸੇਜ ਦੀ time on social media. हाँ जी राजे, ਇਹਦੇ ਵਿੱਚ ਆਪਾਂ ਨੂੰ ਕੀ ਦੱਸਿਆ ਹੋਇਆ ਬ੍ਰਾਊਨ ਬੀਅਰਸ ਕਿਵੇਂ ਰੀਪਰੋਡਕਟ ਕਰਦੇ ਹੈਗੇ। देखो ब्राउन hairs have unusual lifestyle of their large size, breeding from a young age and producing many leverts मतलब babies. They are about 3 liter of up to 4 ਲੈਵੈਟਰਸ ਐਵਰੀ ਈਅਰ। ਕੀ ਹੁੰਦੇ ਰਾਜੇ ਉਹਨਾਂ ਦੇ ਬੇਬੀਜ਼ ਦੀ ਗੱਲ ਹੋਈ ਹੈ ਕਿ ਉਹ ਕਿੰਨੇ ਲੀਟਰ ਦੇ ਹੁੰਦੇ, ਉਹਨਾਂ ਦਾ weight ਦੱਸ ਰਿਹਾ। ਬੋਥ ਮੇਲ ਐਂਡ ਫੀਮੇਲਸ ਆਰ ਏਬਲ ਟੂ ਬਰੀਡ ਐਟ ਅਬਾਊਟ 7 month old। ਕੀ ਕਰਨਾ ਸ਼ੁਰੂ ਕਰ ਦਿੰਦੇ ਰਾਜੇ? ਜਿਹੜੇ ਮੇਲ ਤੇ ਫੀਮੇਲ ਹੁੰਦੇ ਹੈਗੇ ਉਹ 7 month ਦੇ ਵਿੱਚ ਬਰੀਡ ਕਰਨਾ ਸ਼ੁਰੂ ਕਰ ਦਿੰਦੇ। ਮਤਲਬ ਕਿ ਬਰੀਡਿੰਗ ਦਾ ਮਤਲਬ ਕੀ ਹੁੰਦਾ ਰਾਜੇ? ਰੀਪਰੋਡਕਸ਼ਨ। ਵੀ ਅੱਗੇ ਉਹਨਾਂ ਦੀ ਜਿਹੜੀ ਬੱਚੇ ਕਿਵੇਂ ਹੁੰਦੇ ਆ ਉਹ ਚੀਜ਼ਾਂ ਬਾਰੇ ਦੱਸਿਆ ਹੋਇਆ ਵੀ ਰੀਪਰੋਡਕਸ਼ਨ ਪੈਟਰਨ ਕਿਵੇਂ ਹੁੰਦਾ। ਜਿਹੜੇ ਮੇਲਸ ਤੇ ਫੀਮੇਲਸ ਹੁੰਦੇ ਆ ਰਾਜੇ ਏਬਲ ਹੋ ਜਾਂਦੇ 7 month ਦੇ ਵਿੱਚ ਬਰੀਡ ਕਰਨ ਦੇ ਵਿੱਚ, ਮਤਲਬ ਕਿ ਉਹ ਬੱਚੇ ਪੈਦਾ ਕਰਨ ਦੇ ਕਾਬਿਲ ਹੋ ਜਾਂਦੇ 6 month ਦੇ ਵਿੱਚ। ਮਤਲਬ ਕੀ ਦੱਸਿਆ ਹੋਇਆ ਉਹਨਾਂ ਨੇ? ਰੀਪਰੋਡਕਸ਼ਨ। ਕਲੀਅਰ ਹੈ ਰਾਜੇ? ਇੱਥੋਂ ਪਤਾ ਲੱਗ ਜਾਣਾ ਚਾਹੀਦਾ। ਬਟ ਦੇ ਹੈਵ ਟੂ ਬੀ ਕੁਇਕ because they seldom live for more than 2 years। the breeding season, ਇੱਥੋਂ ਵੀ breeding season ਤੋਂ ਵੀ ਲਾ ਸਕਦੇ ਰਾਜੇ। ਸਾਰੇ ਪੈਰੇ ਦੇ ਵਿੱਚ ਕਾਦੀ ਗੱਲ ਹੋਈ ਹੈ? breeding season ਦੀ ਗੱਲ ਹੋਈ ਹੈਗੀ। ਠੀਕ ਹੈ, ਠੀਕ ਹੈ, ਸਾਰੇ ਪੈਰੇ ਦੇ ਵਿੱਚ ਕਾਦੀ ਗੱਲ ਹੋਈ ਹੈ? ਬਰੀਡਿੰਗ ਸੀਜ਼ਨ ਦੀ ਗੱਲ ਹੋਈ ਹੈ ਵੀ ਉਹ ਕਿਉਂ ਬਰੀਡ ਕਿਹੜੇ ਮੰਥ ਦੇ ਵਿੱਚ ਕਰਦੇ ਹੁੰਦੇ ਆ, ਕਿਹਦੇ ਵਿੱਚ ਕਰਦੇ ਹੁੰਦੇ। ਠੀਕ ਹੈ, ਬਰੀਡਿੰਗ ਸੀਜ਼ਨ ਰਨਸ ਫਰੋਮ ਜਨਵਰੀ ਟੂ ਅਕਤੂਬਰ। ਕਿੱਥੋਂ ਸ਼ੁਰੂ ਹੁੰਦਾ ਰਾਜੇ? ਜਨਵਰੀ ਤੋਂ ਅਕਤੂਬਰ ਤੱਕ ਹੁੰਦਾ। ਐਂਡ ਬਾਈ ਲੇਟ ਫੈਬਰੂਅਰੀ ਮੋਸਟ ਫੀਮੇਲਸ ਆਰ ਪ੍ਰੈਗਨੈਂਟ ਹੋ ਜਾਂਦੀਆਂ ਨੇ ਰਾਜੇ ਐਂਡ ਗਿਵਿੰਗ ਬਰਥ ਟੂ देयर ਫਸਟ ਲੀਟਰ ਆਫ ਈਅਰ। ਕੀ ਕਰਦੇ ਆ ਰਾਜੇ? ਫਸਟ ਬੱਚੇ ਨੂੰ ਜਨਮ ਦਿੰਦੀ ਹੈ। ਕਲੀਅਰ ਹੈ ਰਾਜੇ? ਇੱਥੋਂ ਹੀ ਆਪਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਉਹ ਰੀਪਰੋਡਿਊਸ ਕਿਵੇਂ ਕਰਦੀ ਹੈ। ਰੀਪਰੋਡਿਊਸ ਮਤਲਬ ਜਨਮ ਕਿਵੇਂ ਦਿੰਦੇ ਆ ਅੱਗੇ ਬੱਚਿਆਂ ਨੂੰ। क्लियर है राजे? राजे क्लियर हैगा? हाँ जी मैम। ओके राजे, नेक्स्ट की सी 32। 32 ਦਾ ਰਾਜੇ ਸੈਕਿੰਡ ਸੀਗਾ the problems with being a fuzzy eater। ਹਾਂਜੀ 33। ਓਕੇ 33 ਦਾ ਦੇਖੋ 33 ਦਾ ਰਾਜੇ 8th ਸੀਗਾ ਕੰਪੈਰੀਜ਼ਨ ਬਿਟਵੀਨ ਪਾਸਟ ਐਂਡ ਪ੍ਰੈਜ਼ੈਂਟ ਸਰਵਾਈਵਲ ਰੇਟਸ। ਹੁਣ ਦੇਖੋ ਰਾਜੇ ਇਹਨਾਂ ਨੇ ਕੀ ਦਿੱਤਾ? ਪਾਸਟ ਤੇ ਪ੍ਰੈਜ਼ੈਂਟ, ਮਤਲਬ ਕਿ ਪਾਸਟ ਦੇ ਵਿੱਚ ਕੀ ਹੋਊਗਾ? ਵਾਜ਼ ਤੇ ਕਿਸੇ ਈਅਰ ਵਗੈਰਾ ਨੂੰ ਮੈਂਸ਼ਨ ਕੀਤਾ ਹੋ ਸਕਦਾ। ਪ੍ਰੈਜ਼ੈਂਟ ਦੇ ਵਿੱਚ ਆਪਣੇ ਪ੍ਰੈਜ਼ੈਂਟ ਸੈਂਟੈਂਸ ਦੀ ਗੱਲ ਹੋਈ ਵੀ ਪਹਿਲਾਂ ਤੇ ਹੁਣ ਜਿਹੜੇ ਸਰਵਾਈਵਲ ਰੇਟਸ ਕਿਵੇਂ ਹੁੰਦੇ ਸੀ। ਸਰਵਾਈਵਲ ਕਰਨਾ ਮਤਲਬ ਕਿ ਜਿਉਂਦੇ ਕਿਵੇਂ ਰਹਿਣਾਗਾ, ਉਹ ਚੀਜ਼ਾਂ ਬਾਰੇ ਕੰਪੈਰੀਜ਼ਨ ਕੀਤਾ ਹੋਣਾਗਾ। ਠੀਕ ਹੈ, ਉਹਨਾਂ ਦੇ ਰੇਟਸ ਬਾਰੇ। ਓਕੇ, ਐਫ ਪੈਰੇ ਦੇ ਉੱਤੇ ਜਾਂਦੇ ਆ ਰਾਜੇ ਆਪਾਂ। ਦੇਖੋ ਐਫ ਪੈਰੇ ਦੇ ਵਿੱਚ ਕੀ ਗੱਲ ਕੀਤੀ ਹੋਈ ਹੈ? ਇਹਨਾਂ ਨੇ ਕੀ ਕਿਹਾ ਦਾ? ਰੈਪਿਡ ਟਰਨ ਆਊਟ ਇਨ ਦੀ ਬਰੀਡਿੰਗ ਸਾਈਕਲ ਸੁਜੈਸਟ ਦੈਟ
hares should in principle be able to increase their population quickly to exploit new habitats। ਆਪਾਂ ਉਹਨਾਂ ਦੀ population ਨੂੰ ਰਾਜੇ quickly ਕੀ ਕਰ ਸਕਦੇ ਹਾਂਗੇ, exploit ਕਰ ਸਕਦੇ ਹਾਂਗੇ, increase ਕਰ ਸਕਦੇ ਹਾਂਗੇ। they certainly used to studies show that, ਹੁਣ ਕੀ ਕਰ ਰਹੇ ਜੀ, ਜਿਹੜੀਆਂ studies ਹੋਈਆਂ ਨੇ ਉਹ show ਕਰਦੀਆਂ ਨੇ that hares involved on the open plains and spread rapidly westward from the Black Sea after the last ice age। last ice age ਕੀ ਹੋ ਗਿਆ ਰਾਜੇ, ਪਾਸਟ ਦੀ ਗੱਲ ਹੋ ਗਈ ਵੀ ਪਹਿਲਾਂ ਹੋਈ ਸੀ ਇਹ ਜਦੋਂ ਚੀਜ਼। ਬਟ 2 days, ਹੁਣ ਕੀ ਕਹਿ ਰਹੇ ਆ ਰਾਜੇ, 2 days ਕੀ ਹੋ ਰਿਹਾ ਹੈ, ਕੰਪੈਰੀਜ਼ਨ ਹੋਇਆ ਵੀ ਪਹਿਲਾਂ ਆ ਚੀਜ਼ ਸੀ ਬਟ 2 days hairs are threatened by the lack of rich farmland habitat। ਦੇਖੋ ਰਾਜੇ ਕੀ ਕਹਿ ਰਹੇ, ਉੱਪਰ ਉਹ ਹੈਬੀਟੈਂਟ ਦੀ ਗੱਲ ਕਰ ਰਹੇ ਆ ਬਟ ਉਹ ਗੱਲ ਕਦੋਂ ਦੀ ਕਰ ਰਹੇ, ਪਾਸਟ ਦੀ, ਵੀ ਜਦੋਂ ਲਾਸਟ ਏਜ ਹੋਈ ਸੀ ਐਵੇਂ ਸੀਗਾ। ਬਟ ਟੂਡੇ ਕੀ ਹੁੰਦਾ ਹੈਗਾ, ਹੁਣ ਫਾਰਮਲੈਂਡ ਹੈਬੀਟੈਂਟ ਹੁੰਦਾ, ਵੀ ਮਤਲਬ ਕਿ ਫਾਰਮਲੈਂਡ ਤੇ ਉਹ ਰਹਿੰਦੇ ਹੈਗੇ। ਕਲੀਅਰ ਹੈ ਕੀ ਹੋ ਰਿਹਾ ਹੈ, ਕੰਪੈਰੀਜ਼ਨ ਹੋ ਰਿਹਾ ਹੈਗਾ ਪਾਸਟ ਦੇ ਵਿੱਚ ਤੇ ਪ੍ਰੈਜ਼ੈਂਟ ਦੇ ਵਿੱਚ। ਠੀਕ ਹੈ ਰਾਜੇ, ਕਲੀਅਰ ਹੈ, ਸਮਝ ਆ ਰਿਹਾ ਹੈਗਾ ਕੀ ਕਹਿ ਰਹੇ ਹੈਗੇ। when the delicate herbs and other plants they rely on, ਇੱਥੋਂ ਹੀ ਲੱਗ ਜਾਣਾ ਚਾਹੀਦਾ ਸੀ ਜਦ ਮੇਰਾ ਜੇ ਪਹਿਲਾਂ ਉਹ ਕੀ ਕਰ ਰਿਹਾ, ਲਾਸਟ ਏਜ ਦੀ ਗੱਲ ਕਰ ਰਿਹਾ, ਮਤਲਬ ਕਿ ਪਾਸਟ ਦੀ ਗੱਲ ਕਰ ਰਹੇ ਹੈਗੇ, ਤੇ ਹੁਣ ਕੀ ਕਰ ਰਿਹਾ ਉਹ ਵੀ, ਹੁਣ ਜਿਹੜੇ ਉਹਦੇ ਹੈਬੀਟੈਂਟ ਉਹ ਫਾਰਮਲੈਂਡ ਦੇ ਉੱਪਰ ਹੈਗੇ। ਕਲੀਅਰ ਹੈਗਾ ਜੀ। ਹਾਂਜੀ, ਹੋਰ ਰਾਜੇ ਕੋਈ ਡਾਊਟ? ਕਲੀਅਰ ਹੈ ਰਾਜੇ ਸਾਰਿਆਂ ਨੂੰ? ਓਕੇ ਰਾਜੇ, ਓਕੇ ਰਾਜੇ, ਹੁਣ ਆਪਾਂ ਕਿਊ ਕਾਰਡ ਡਿਸਕਸ ਕਰ ਲੈਣੇ ਹੈਗੇ ਕੋਈ, ਜਾਂ ਇਕੱਲੇ ਫਾਲੋਅਪਸ ਕਰ ਲੈਣੇ ਹੈਗੇ, ਕੀ ਕਰਨਾ ਚਾਹੁੰਦੇ ਹੋ ਦੱਸੋ? ਓਕੇ ਰਾਜੇ, ਆਪਾਂ ਫਾਲੋਅਪ ਡਿਸਕਸ ਕਰ ਲੈਣੇ ਹੈਗੇ। ਦੇਖੋ ਫਸਟ ਦੇ ਆਪਾਂ ਉਹਦੇ ਕਰ ਲਏ ਸੀਗੇ ਹਨਾ, ਟਾਕਟਿਵ ਪਰਸਨ ਤੇ ਹੋ ਗਏ ਸੀ ਨਾ ਰਾਜੇ। ਹੁਣ ਸੈਕਿੰਡ ਦੇਖੋ, ਸੈਕਿੰਡ ਕਿਊ ਕਾਰਡ ਕੀ ਹੈ, ਡਿਸਕ੍ਰਾਈਬ ਅ ਪਲੇਸ ਵੇਅਰ ਯੂ ਵੁੱਡ ਲਾਈਕ ਟੂ ਗੋ ਟੂ ਰਿਲੈਕਸ। ਕੋਈ ਇਹੋ ਜਿਹੀ ਪਲੇਸ ਜਿੱਥੇ ਤੁਸੀਂ ਰਿਲੈਕਸ ਕਰਨਾ, ਜਾਣਾ ਪਸੰਦ ਕਰੋਗੇ ਇਨ ਦੀ ਫਿਊਚਰ। ਦੈਨ ਉਹਦੇ ਫਾਲੋਅਪ ਦੇਖੋ, ਹਾਊ ਡੂ ਸਟੂਡੈਂਟਸ ਰਿਲੈਕਸ ਦੈਮਸੈਲਫ। ਜਿਹੜੇ ਸਟੂਡੈਂਟਸ ਹੁੰਦੇ ਆ ਰਾਜੇ, ਆਪਣੇ ਆਪ ਨੂੰ ਰਿਲੈਕਸ ਕਿਵੇਂ ਕਰਦੇ ਹੈਗੇ। ਫਸਟ ਆਪਾਂ ਕੀ ਕਰ, ਹਾਂਜੀ ਮੈਮ ਪਿਕਚਰ ਸ਼ੋ ਨਹੀਂ ਹੋ ਰਹੀ। ਕੋਈ ਨਾ ਰਾਜੇ, ਹੁਣ ਆਪਾਂ ਵੈਸੇ ਡਿਸਕਸ ਕਰਦੇ ਆਂਗੇ। ਠੀਕ, ਤੁਸੀਂ ਆਪਣੇ ਪੀਡੀਐਫ ਖੋਲ ਲਓ ਫੋਨ ਦੇ ਵਿੱਚ, ਜਿਹਦੇ ਵੀ ਤੁਹਾਡੇ ਕੋਲ ਹੈਗੇ। ਮੈਂ ਨਾਲ ਨਾਲ ਤੁਹਾਨੂੰ ਕੁਐਸਚਨ ਦੱਸੀ ਜਾਂਦੀ ਹੈ। ਹਾਊ ਡੂ ਸਟੂਡੈਂਟਸ ਰਿਲੈਕਸ ਦੈਮਸੈਲਫ। ਜਿਹੜੇ ਸਟੂਡੈਂਟਸ ਹੁੰਦੇ ਆ ਰਾਜੇ, ਆਪਦੇ ਆਪ ਨੂੰ ਰਿਲੈਕਸ ਕਿਵੇਂ ਕਰਦੇ ਹੈਗੇ। ਫਸਟ ਆਪਾਂ ਇਹਨੂੰ ਸਿੱਧਾ ਸਟਾਰਟ ਨਹੀਂ ਕਰਦੇ ਹੈਗੇ, ਕਿ ਥੋੜਾ ਜਿਹਾ ਇਹਨੂੰ ਜਰਨਲ ਲਾਈਨ ਦੇ ਨਾਲ ਸਟਾਰਟ ਕਰਾਂਗੇ। ਵੈਲ देयर आर डिफरेंट टाइप ऑफ ways which chosen by students in order to relax themselves। firstly some children like to go out with the friends and family members। ਠੀਕ ਹੈ, ਪਹਿਲਾਂ ਕੀ ਕਰਦੇ ਆ ਬੱਚੇ, ਕੁਝ ਬੱਚੇ ਕੀ ਕਰਦੇ ਆ, ਆਪਣੇ ਫਰੈਂਡਸ ਦੇ ਨਾਲ ਤੇ ਫੈਮਿਲੀ ਦੇ ਨਾਲ ਬਾਹਰ ਜਾਣਾ ਪਸੰਦ ਕਰਦੇ ਆ। ਐਂਡ ਸਮ ਲਾਈਕ ਟੂ ਰੀਡ ਬੁੱਕਸ ਔਰ ਸਮ ਲਾਈਕ ਟੂ ਵਾਚ ਮੂਵੀਜ਼ ਐਂਡ ਲਿਸਨਿੰਗ ਮਿਊਜ਼ਿਕ। ਇਹ ਤਰੀਕੇ ਨਾਲ ਹੀ ਆਪਾਂ ਇੱਕ ਦੂਜੇ ਨੂੰ ਆਪਾਂ ਰਿਲੈਕਸ ਕਰਦੇ ਆ ਨਾ, ਜਿਹੜੇ ਸਟੂਡੈਂਟਸ ਹੁੰਦੇ ਆ। ਇਹ ਤੁਸੀਂ ਮੈਂਸ਼ਨ ਕਰ ਸਕਦੇ ਹੋ, ਬਟ ਸਟਾਰਟਿੰਗ ਤੁਸੀਂ ਇੱਕ ਵਧੀਆ ਜਰਨਲ ਲਾਈਨ ਦੇ ਨਾਲ ਕਰਿਆ ਕਰੋ।
ਕਲੀਅਰ ਹੈ ਰਾਜੇ? ਜਾਂ ਇਹਨੂੰ ਤੁਸੀਂ ਹੋਰ ਕਹਿ ਸਕਦੇ ਹੋਗੇ nowadays children have a lot of burden of their studies, so that's why they easily feel tired. There are different ways which chosen by people to relax themselves, like they go outside with their family members and with their friends. Some also like to listen music and like to watch movies and many more. Clear है? Next है रजे, what activities do employers organize to help employees relax? ਕਹਿੰਦੇ ਜਿਹੜੇ employers ਹੁੰਦੇ ਹੈਗੇ ਉਹ ਕਿਹੜੀਆਂ activities ਕੀ ਕਰ ਸਕਦੇ ਆ ਰਜੇ? Organize ਕਰ ਸਕਦੇ ਹੈਗੇ ਆਪਣੇ EMPLOYEES ਨੂੰ ਰਿਲੈਕਸ ਕਰਨ ਦੇ ਲਈ। ਠੀਕ ਹੈ, ਜਿਹੜੇ EMPLOYERS ਹੁੰਦੇ ਆ ਉਹ ਥੋੜੇ ਜਿਹੇ ਉੱਪਰ ਹੁੰਦੇ ਆ EMPLOYEES ਤੋਂ, ਆਪਾਂ ਮੈਨੇਜਰ ਵੀ ਕਹਿ ਸਕਦੇ ਹਾਂਗੇ ਵੀ ਉਹ ਆਪਣੇ EMPLOYEES ਨੂੰ ਕਿਵੇਂ ਰਿਲੈਕਸ ਕਰ ਸਕਦੇ ਆ, ਕਿਹੜੀਆਂ ਐਕਟੀਵਿਟੀਜ਼ ਨਾਲ ਕਰ ਸਕਦੇ ਆ ਰਾਜੇ? ਕਿਹੜੀਆਂ ਐਕਟੀਵਿਟੀਜ਼ ਨਾਲ ਕਰ ਸਕਦੇ ਆ ਰਾਜੇ? ਉਹਨਾਂ ਨੂੰ ਜਿਮ ਫੈਸਿਲਿਟੀ ਪ੍ਰੋਵਾਈਡ ਕਰਨੀ ਚਾਹੀਦੀ ਹੈਗੀ ਆਪਣੀ ਵਰਕ ਪਲੇਸ ਤੇ, ਜਿੱਥੇ ਕਿ ਉਹ ਕੀ ਕਰ ਸਕਣ, ਆਪਣਾ ਜਿਹੜਾ ਵਰਕ ਲੋਡ ਹੈਗਾ ਉਹਨੂੰ ਰਿਲੈਕਸ ਕਰ ਸਕਦੇ ਉੱਥੇ ਬਾਈ ਡੂਇੰਗ ਸਮ ਐਕਟੀਵਿਟੀਜ਼। ਠੀਕ ਹੈ, ਇਹਦੇ ਵਿੱਚ ਤੁਸੀਂ ਮੈਂਸ਼ਨ ਕਰ ਸਕਦੇ ਹੋ ਰਾਜੇ, it is very important to relax employees in order to increase the productivity. First ਕੀ ਕਹਿ ਸਕਦੇ ਹਾਂ ਆਪਾਂ ਵੀ ਜਿਹੜੀ employees ਨੂੰ ਰਿਲੈਕਸ ਕਰਨਾ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ, ਕੀ ਕਰਨ ਦੇ ਲਈ? ਪ੍ਰੋਡਕਟਿਵਿਟੀ ਨੂੰ ਇਨਕਰੀਜ਼ ਕਰਨ ਲਈ। ਫਰਸਟਲੀ employees ਕੀ ਕਰ ਸਕਦੇ ਆ? organize some activities for their employees। ਠੀਕ ਹੈ, like group activities, ਜਾਂ ਉਹਨਾਂ ਨੂੰ ਕੋਈ ਡਿਨਰ ਵਗੈਰਾ ਆਰਗੇਨਾਈਜ਼ ਕਰਨਾ ਚਾਹੀਦਾ ਜਿੱਥੇ ਸਾਰੇ ਜਾਣੇ ਬੈਠ ਕੇ ਇੱਕ ਦੂਜੇ ਨਾਲ ਗੱਲਬਾਤ ਕਰਨ। ਠੀਕ ਹੈ, not only it will increase their bonding but also relax them। ਉਹ ਇਹ ਉਹਨਾਂ ਦੀ ਬੌਂਡਿੰਗ ਨੂੰ ਹੀ ਨਹੀਂ ਵਧੀਆ ਬਣਾਊਗਾ ਬਟ ਉਹਨਾਂ ਨੂੰ ਰਿਲੈਕਸ ਵੀ ਕਰਾਊਗਾ। ਕਲੀਅਰ ਹੈਗਾ? ਇਹ ਚੀਜ਼ਾਂ ਕਹਿ ਸਕਦੇ ਹੋ, ਜਾਂ ਫਿਰ ਕਹਿ ਸਕਦੇ ਹੋ ਉਹਨਾਂ ਨੂੰ ਜਿਹੜਾ, ਹਾਂਜੀ ਮੈਨੂੰ ਲੱਗਾ ਤੂੰ ਠੀਕ ਹੈ। ਸੈਕੰਡਲੀ ਉਹਨਾਂ ਨੂੰ ਜਿਮ ਵਗੈਰਾ ਪ੍ਰੋਵਾਈਡ ਕਰਨੀ ਚਾਹੀਦੀ ਹੈਗੀ। ਠੀਕ ਹੈ, ਜਿਨ੍ਹਾਂ ਦੇ ਨਾਲ ਉਹ ਉੱਥੇ ਜਾ ਕੇ ਰਿਲੈਕਸ ਫੀਲ ਕਰ ਸਕਦੇ ਆ। ਨੈਕਸਟ ਕੀ ਹੈ ਰਾਜੇ? ਡੂ ਪੀਪਲ ਨਾਓ ਹੈਵ ਮੋਰ ਵੇਜ਼ ਟੂ ਰਿਲੈਕਸ ਦੈਨ ਇਨ ਪਾਸਟ? ਕਹਿੰਦੇ ਅੱਜ ਦੇ ਟਾਈਮ ਤੇ ਜ਼ਿਆਦਾ ਤਰੀਕੇ ਨੇ ਰਿਲੈਕਸ ਕਰਨ ਦੇ ਐਜ਼ ਕੰਪੇਅਰ ਟੂ ਪਾਸਟ। ਹੁਣ ਤੁਸੀਂ ਜੇ ਤੁਸੀਂ ਇਹਨੂੰ ਯੈਸ ਕਹਿਣਾ ਚਾਹੁੰਦੇ ਹੋ ਤਾਂ ਯੈਸ ਕਹਿ ਸਕਦੇ ਹੋ, ਯੈਸ ਡੈਫੀਨੇਟਲੀ ਦੇयर ਆਰ ਮੋਰ ਵੇਜ਼ ਟੂ ਰਿਲੈਕਸ than past, only because of technology, because it provide different kind of ways to relax people, like they can watch any kind of video regarding their interest on social media app। ठीक है, कुछ भी कह सकते हो, they can listen music, they can watch their favorite type of movie। ठीक है, ये चीज कह सकते होंगे। ठीक है राजे, नेक्स्ट की हैगा, do you think natural scenarios are more helpful than indoor activities? ਹੁਣ ਕੀ ਕਹਿਣਾ ਚਾਹੁੰਦੇ ਰਾਜੇ? ਨੈਚੁਰਲ ਸਿਨੈਰੀਓਜ਼ ਮਤਲਬ ਜਿਹੜਾ ਬਾਹਰਲਾ এনवायरमेंट ਹੁੰਦਾ ਹੈਗਾ, ਕਹਿੰਦੇ ਉਹ ਜ਼ਿਆਦਾ ਹੈਲਪਫੁਲ ਹੁੰਦਾ ਹੈਗਾ ਇੰਡੋਰ ਦੇ ਮੁਕਾਬਲੇ। ਇੰਡੋਰ ਜਿਹੜਾ ਆਪਾਂ ਘਰੇ ਰਹਿੰਦੇ ਹੈਗੇ ਉਹਦੇ ਮੁਕਾਬਲੇ ਬਾਹਰਲਾ ਜਿਹੜਾ এনवायरमेंट ਹੁੰਦਾ ਉਹ ਜ਼ਿਆਦਾ ਰਿਲੈਕਸਿੰਗ ਹੁੰਦਾ ਹੈਗਾ। ਇਹਦੇ ਵਿੱਚ ਕੀ ਕਹਿ ਸਕਦੇ ਹੋ? ਡੈਫੀਨੇਟਲੀ ਜਿਹੜਾ ਨੈਚੁਰਲ ਸਿਨੈਰੀਓ ਹੁੰਦੀ ਉਹ ਜ਼ਿਆਦਾ ਰਿਲੈਕਸ ਕਰਾਉਂਦਾ ਹੈਗਾ ਲੋਕਾਂ ਨੂੰ ਐਜ਼ ਕੰਪੇਅਰ ਟੂ ਇੰਡੋਰ, ਬਿਕੋਜ਼ ਪੀਪਲ ਕੈਨ ਇੰਜੋਏ ਦ ਬਿਊਟੀ ਆਫ ਨੇਚਰ। ਕੀ ਕਰ ਸਕਦੇ ਰਾਜੇ? ਜਿਹੜੀ ਬਿਊਟੀ ਹੈ ਨੇਚਰ ਦੀ ਉਹਨੂੰ ਇੰਜੋਏ ਕਰ ਸਕਦੇ ਆ ਐਂਡ ਇਨਹੇਲ ਫਰੈਸ਼ 에ਅਰ ਵਿਚ ਦੇ ਕੈਨ ਨਾਟ ਇਨਹੇਲ ਇੰਡੋਰ। ਇੰਡੋਰ ਨਹੀਂ ਉਹ ਕਰ ਸਕਦੇ, ਆਊਟਡੋਰ ਜਾ ਕੇ ਉਹ ਇਨਹੇਲ ਕਰ ਸਕਦੇ ਫਰੈਸ਼ 에ਅਰ ਦੇ ਵਿੱਚ, ਤੇ ਜਿਹੜੀ ਬਿਊਟੀ ਹੈ ਨੇਚਰ ਦੀ ਰਾਜੇ ਉਹਨੂੰ ਵੀ ਇੰਜੋਏ ਕਰ ਸਕਦੇ ਹੈਗੇ। ਕਲੀਅਰ ਹੈਗਾ? ਨੈਕਸਟ, ਡੂ ਯੂ ਲਾਈਕ ਟੂ ਵਿਜ਼ਿਟ ਮੂਵੀ ਥੀਏਟਰਸ? ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੇ ਤੁਸੀਂ ਮੂਵੀ ਮਤਲਬ ਕਿ ਸਿਨੇਮਾ ਵਿਜ਼ਿਟ ਕਰਨਾ ਪਸੰਦ ਕਰਦੇ ਹੋ, ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਡੈਫੀਨੇਟਲੀ ਆਈ ਪ੍ਰੈਫਰ ਟੂ ਵਿਜ਼ਿਟ ਸਿਨੇਮਾ ਟਵਾਈਸ ਅ ਮੰਥ ਦੇ ਵਿੱਚ ਕਹਿ ਦੋ ਵੀ ਮੰਥ ਦੇ ਵਿੱਚ 2 ਵਾਰ, ਟਵਾਈਸ ਅ ਮੰਥ, in order to relax myself। usually I am very busy in my studies, so I do not have much time to visit theater, but on weekends I prefer to visit theater for watching latest movie with either with my friends or family members, ਜਾਂ ਤਾਂ friends ਦੇ ਨਾਲ ਜਾਂ family members ਦੇ ਨਾਲ, because it is a great way to spend quality time with them। clear ਹੈ ਰਾਜੇ? ਥੋੜਾ ਜਿਹਾ ਜਦੋਂ ਵੀ ਆਨਸਰ ਦਿੰਦੇ ਹੋ ਨਾ ਕਲੈਰਿਟੀ ਚ ਦਿਆ ਕਰੋ। ਕਈ ਬੱਚੇ ਹੁੰਦੇ ਆ ਨਾ ਮਤਲਬ ਛੇਤੀ ਆਨਸਰ ਨਿਬੇੜਨ ਦੀ ਟਰਾਈ ਕਰਦੇ ਆ, ਉਹ ਚੀਜ਼ ਨਾ ਕਰਿਆ ਕਰੋ। ਐਗਜ਼ਾਮੀਨਰ ਨੂੰ ਕਲੈਰਿਟੀ ਚਾਹੀਦੀ ਹੈ ਤੁਹਾਡੇ ਆਨਸਰ ਵਿੱਚ, ਆਰਾਮ ਨਾਲ ਰਿਲੈਕਸ ਹੋ ਕੇ ਉਹਨੂੰ ਬੋਲਿਆ ਕਰੋ ਵੀ ਉਹਦੇ ਮੂਹਰੇ ਆਪਾਂ ਨਰਵਸਨੈਸ ਨਹੀਂ ਸ਼ੋ ਕਰਨੀ ਹੈਗੀ। ਨੈਕਸਟ, ਵੇਅਰ ਡੂ ਇੰਡੀਅਨ ਪੀਪਲ ਲਾਈਕ ਟੂ ਗੋ ਔਨ ਵੀਕਐਂਡਸ? ਕਹਿੰਦੇ ਵੀਕਐਂਡਸ ਦੇ ਉੱਤੇ ਜਿਹੜੇ ਇੰਡੀਅਨ ਪੀਪਲ ਨੇ ਕਿੱਥੇ ਜਾਣਾ ਪਸੰਦ ਕਰਦੇ ਹੈਗੇ। ਤੁਸੀਂ ਇਹਦੇ ਵਿੱਚ ਕਹਿ ਸਕਦੇ ਹੋ
Well, it's depend on people choice. There are number of places which are preferred by different kind of people. Like some people like to visit historical places to relax themselves on weekends. Some people like to visit restaurants, shopping malls, cinemas, and many more. ठीक है रजे? ਓਕੇ ਨੈਕਸਟ ਵਟ ਡੂ ਓਲਡ ਪੀਪਲ ਡੂ ਟੂ ਰਿਲੈਕਸ। ਉਹੀ ਗੱਲ ਹੋ ਗਿਆ ਰਾਜੇ, ਦੁਬਾਰੇ ਦੁਬਾਰੇ ਉਹੀ ਚੀਜ਼ਾਂ ਰਿਪੀਟ ਕਰ ਰਹੇ ਆ ਵੀ ਜਿਹੜੇ ਓਲਡ ਪੀਪਲ ਨੇ, ਹੁਣ ਓਲਡ ਪੀਪਲ ਆਪਦੇ ਆਪ ਨੂੰ ਰਿਲੈਕਸ ਕਿਵੇਂ ਕਰ ਸਕਦੇ ਆ? ਓਲਡ ਪੀਪਲ ਜਾਂ ਤਾਂ ਲਾਇਬ੍ਰੇਰੀ 'ਚ ਜਾ ਸਕਦੇ ਹੈਗੇ, ਜਾਂ ਫਿਰ ਪਾਰਕ ਜਾ ਸਕਦੇ ਆ, ਜਾਂ ਰਿਲੀਜੀਅਸ ਪਲੇਸਿਸ। ਤੇ ਤਿੰਨ ਪਲੇਸਿਸ ਹੁੰਦੀਆਂ ਨੇ ਜਿੱਥੇ ਓਲਡ ਪੀਪਲ ਪ੍ਰੈਫਰ ਕਰਦੇ ਹੁੰਦੇ ਆ ਵਿਜ਼ਿਟ ਕਰਨਾ। ਠੀਕ ਹੈ, ਦੇਰ ਆਰ ਸਰਟਨ ਪਲੇਸਿਸ, ਸਰਟਨ ਹੁੰਦੀਆਂ ਰਾਜੇ ਕੁਝ ਕੁ ਪਲੇਸਿਸ, ਸਮ ਨੂੰ ਕਹਿ ਦਿੰਦੇ ਆਪਾਂ ਸਰਟਨ। ਦੇਰ ਆਰ ਸਮ ਪਲੇਸਿਸ, there are some places for old people to relax themselves like parks, religious places, and also libraries where they can read different kind of books। ਜਿਹੜਾ ਪਹਿਲਾਂ ਤੁਸੀਂ ਕੁਝ ਕੁ ਮੈਂਸ਼ਨ ਕਰਦਾ ਕਰੋ, ਜਿਹੜਾ ਐਂਡ ਤੇ ਹੁੰਦਾ ਉਹਨੂੰ ਥੋੜਾ ਜਿਹਾ ਡਿਸਕ੍ਰਾਈਬ ਕਰਦਾ ਕਰੋ, ਇਹਦੇ ਨਾਲ ਤੁਹਾਡੀ ਲੈਂਥ ਵੀ ਇਨਕਰੀਜ਼ ਹੋਊਗੀ। ਜੇ ਤੁਸੀਂ ਇਹਦੇ ਵਿੱਚੋਂ ਇੱਕ ਦੋ ਨੂੰ ਕਰ ਸਕਦੇ ਹੋਗੇ ਮੈਂਸ਼ਨ, ਜਾਂ ਰਿਲੀਜੀਅਸ ਪਲੇਸਿਸ ਨੂੰ ਥੋੜਾ ਜਿਹਾ ਡਿਸਕ੍ਰਾਈਬ ਕਰ ਦਿਓ ਇੱਕ ਦੋ ਲਾਈਨਾਂ ਦੇ ਵਿੱਚ, ਹਨਾ, ਉੱਥੇ ਤੁਸੀਂ ਉਹ ਵੀ ਤੁਹਾਡੀ ਲੈਂਥ ਇਨਕਰੀਜ਼ ਕਰੂਗੀ। ਜਾਂ ਫਿਰ ਤੁਸੀਂ ਲਾਇਬ੍ਰੇਰੀ ਨੂੰ ਕਰ ਦੋ, ਠੀਕ ਹੈ, ਜਾਂ ਫਿਰ ਪਾਰਕ ਨੂੰ। ਇਨ ਦੀ ਪਾਰਕ ਦੇ ਮੀਟ ਵਿਦ देयर ਏਜ ਮੇਟਸ ਐਂਡ ਸ਼ੇਅਰ देयर ਫੀਲਿੰਗਸ। ਠੀਕ ਹੈ, ਲਾਇਬ੍ਰੇਰੀ ਦੇ ਵਿੱਚ ਦੇ ਕੈਨ ਰੀਡ ਡਿਫਰੈਂਟ ਕਾਈਂਡ ਆਫ ਬੁੱਕਸ ਐਂਡ ਇਨ ਦੇ ਰਿਲੀਜੀਅਸ ਪਲੇਸਿਸ ਦੇ ਪੇ ਓਬੀਸੈਂਸ। ਠੀਕ ਹੈ, ਐਂਡ ਇੰਜੋਏ ਪੀਸਫੁਲ ਇਨਵਾਇਰਨਮੈਂਟ। ਥੋੜਾ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਿਆ ਕਰੋ ਜਿਹੜੇ ਵੀ ਤੁਸੀਂ ਕਹਿ ਰਹੇ ਹੋਗੇ ਉਹਦੇ ਵਿੱਚ। ਨੈਕਸਟ ਹੈਗਾ ਰਾਜੇ, what is the importance of relaxation। ਰਿਲੈਕਸੇਸ਼ਨ ਦੇ ਇੰਪੋਰਟੈਂਸ ਕੀ ਨੇ ਰਾਜੇ? there are plenty of advantages of relaxation। firstly we can concentrate better on our work। ਫਸਟ ਕੀ ਹੁੰਦਾ ਰਾਜੇ, ਰਿਲੈਕਸੇਸ਼ਨ ਤੋਂ ਬਾਅਦ ਆਪਾਂ ਆਪਣੇ ਵਰਕ ਤੇ ਈਜ਼ੀਲੀ ਕੀ ਕਰ ਸਕਦੇ, ਕਨਸੈਂਟਰੇਟ ਕਰ ਸਕਦੇ ਹਾਂ ਜ਼ਿਆਦਾ। ਠੀਕ ਹੈ, we can reduce our stress and anxiety after doing work for a long time ਪੀਰੀਅਡ। ਕਹਿੰਦੇ ਲੰਮੇ ਟਾਈਮ ਕੰਮ ਕਰਨ ਤੋਂ ਬਾਅਦ ਆਪਾਂ ਕੀ ਕਰ ਸਕਦੇ ਹਾਂ, ਆਪਦੇ ਸਟ੍ਰੈਸ ਨੂੰ ਰਿਡਿਊਸ ਕਰ ਸਕਦੇ ਹਾਂ ਤੇ ਐਂਜ਼ਾਈਟੀ ਜਿਹੜੀ ਹੁੰਦੀ ਆ ਉਹਨੂੰ ਰਿਡਿਊਸ ਕਰ ਸਕਦੇ ਹਾਂ। ਕਲੀਅਰ ਹੈ ਰਾਜੇ? and children, and it is also very fruitful for students because they can improve their score in study by doing relaxation। ਉਹ ਆਪਦੇ ਸਕੋਰ ਨੂੰ ਇੰਪਰੂਵ ਕਰ ਸਕਦੇ ਹੈਗੇ। ਕਲੀਅਰ ਹੈਗਾ? ਨੈਕਸਟ, what are the ways people relax themselves। ਉਹੀ ਆ ਰਾਜੇ, ਦੁਬਾਰੇ ਦੁਬਾਰੇ ਕਹਿੰਦੇ ਕਿਹੜੇ ਕਿਹੜੇ ਤਰੀਕੇ ਨੇ ਜਿਹਦੇ ਰਾਹੀਂ ਲੋਕ ਆਪਦੇ ਆਪ ਨੂੰ ਰਿਲੈਕਸ ਕਰ ਸਕਦੇ ਆ। ਇਹਦੇ ਵਿੱਚ ਵੀ ਤੁਸੀਂ ਇਹੀ ਕਹਿ ਸਕਦੇ ਹੋ, ਜਿਮ ਜਾ ਸਕਦੇ ਹੈਗੇ, ਪਾਰਕ ਜਾ ਸਕਦੇ ਹੈਗੇ, ਫੇਵਰਟ ਟਾਈਪ ਆਫ ਸ਼ੋਜ਼ ਦੇ ਸਕਦੇ ਆ ਰਿਲੈਕਸੇਸ਼ਨ ਕਰਨ ਦੇ ਲਈ। ਠੀਕ ਹੈ, ਆਪਦੇ ਫਰੈਂਡਸ ਜਾਂ ਫੈਮਿਲੀ ਮੈਂਬਰਸ ਨਾਲ ਬਾਹਰ ਜਾ ਸਕਦੇ ਆ ਆਊਟਿੰਗ ਲਈ। ਉਹੀ ਸਾਰੇ ਰਿਪੀਟ ਹੋਣਗੇ। ਕਲੀਅਰ ਹੈ ਰਾਜੇ? ਇਹ ਆਪਣੇ ਸੈਕੰਡ ਕਿਊ ਕਾਰਡ ਦੇ ਸਾਰੇ ਫਾਲੋਅਪਸ ਕੰਪਲੀਟ ਨੇਗੇ। ਜੇ ਇਹਨਾਂ ਚੋਂ ਕਿਸੇ ਨੂੰ ਵੀ ਕੋਈ ਡਾਊਟ ਹੈ ਤਾਂ ਉਹ ਕਲੀਅਰ ਕਰ ਸਕਦਾ। ਹੁਣ ਥਰਡ ਦੇਖੋ ਰਾਜੇ ਕੀ ਹੈ, ਡਿਸਕ੍ਰਾਈਬ ਅ ਲੌਂਗ ਟਰਮ ਗੋਲ ਯੂ ਵੁਡ ਲਾਈਕ ਟੂ ਅਚੀਵ। ਇਹ ਵੀ ਫਿਊਚਰ ਦੇ ਵਿੱਚ ਆਊਗਾ ਆਪਣਾ, ਵੀ ਫਿਊਚਰ ਦੇ ਵਿੱਚ ਤੁਸੀਂ ਕਿਹੜਾ ਗੋਲ ਅਚੀਵ ਕਰਨਾ ਚਾਹੁੰਦੇ ਹੋਗੇ। ਇਹਦੇ ਕੀ ਨੇ ਰਾਜੇ, ਦੇਖੋ ਫਾਲੋਅਪਸ। ਸ਼ੁੱਡ ਪੇਰੈਂਟਸ ਸੈਟ ਗੋਲ ਫॉर ਚਿਲड्रन। ਕਹਿੰਦੇ ਪੇਰੈਂਟਸ ਨੂੰ ਆਪਣੇ ਚਿਲड्रन ਦੇ ਲਈ ਸੈੱਟ ਕਰਨੇ ਚਾਹੀਦੇ ਨੇ ਗੋਲ। ਕੀ ਕਹਿ ਸਕਦੇ ਹੋ ਰਾਜੇ ਇਹਦੇ ਵਿੱਚ? ਡੈਫੀਨੇਟਲੀ ਪੇਰੈਂਟਸ ਸ਼ੁੱਡ ਸੈਟ ਦੀ ਗੋਲ ਫॉर ਚਿਲड्रन ਇਨ देयर अर्ਲੀ ਏਜ। अर्ਲੀ ਏਜ ਦੇ ਵਿੱਚ ਸੈੱਟ ਜ਼ਰੂਰ ਕਰਨੇ ਚਾਹੀਦੇ ਹੈਗੇ ਉਹਨਾਂ ਨੂੰ, because at that time they know the capabilities of their children, and also children are not enough mature about regarding their future। ਜਿਹੜੇ ਆਪਦੇ ਫਿਊਚਰ ਨੂੰ ਲੈ ਕੇ ਉਹ ਇੰਨੇ ਜ਼ਿਆਦਾ ਮੈਚੁਰ ਨਹੀਂ ਹੁੰਦੇ ਹੈਗੇ। ਬਟ ਇਨ ਦੀ ਲੇਟਰ ਏਜ, ਬਟ ਜਿਹੜੀ ਲੇਟਰ ਏਜ ਹੁੰਦੀ ਆ, ਜਾਂ ਇਹ ਕਹਿ ਦੋ ਆਫਟਰ ਕੰਪਲੀਟਿੰਗ ਸੀਨੀਅਰ ਸੈਕੰਡਰੀ ਐਜੂਕੇਸ਼ਨ, ਜਦੋਂ ਉਹਨਾਂ ਦੀ ਸੀਨੀਅਰ ਸੈਕੰਡਰੀ ਐਜੂਕੇਸ਼ਨ ਕੰਪਲੀਟ ਹੋ ਜਾਂਦੀ ਆ, ਉਸ ਟਾਈਮ ਵੀ ਪੇਰੈਂਟਸ ਨੂੰ ਕੀ ਦੇਣਾ ਚਾਹੀਦਾ ਰਾਜੇ, ਫਰੀडम ਦੇਣੀ ਚਾਹੀਦੀ ਹੈ। sorry, guardians should give freedom to their offspring to choose their future according to their choice। ਠੀਕ ਹੈ, ਉਸ ਟਾਈਮ ਉਹਨਾਂ ਨੂੰ ਫਰੀडम ਦੇਣੀ ਚਾਹੀਦੀ ਹੈ ਕਿ ਉਹ ਚੂਜ਼ ਕਰ ਸਕਣ ਜਿਹੜਾ ਵੀ ਉਹ ਚਾਹੁੰਦੇ ਹੈਗੇ। ਠੀਕ ਹੈ, ਐਂਡ ਦੇ ਸ਼ੁਡ ਨਾਟ ਫੋਰਸ them। ਉਹਨਾਂ ਨੂੰ ਫੋਰਸ ਨਹੀਂ ਕਰਨਾ ਚਾਹੀਦਾ ਉਸ ਟਾਈਮ, ਕਿਉਂਕਿ ਦੇ ਹੈਵ ਇਨਫ ਮੈਚਿਓਰਿਟੀ
ਟੂ ਥਿੰਕ ਅਬਾਊਟ देयर ਫਿਊਚਰ, ਕਿਉਂਕਿ ਉਸ ਟਾਈਮ ਉਹ ਇੰਨੇ ਮੈਚੁਰ ਹੁੰਦੇ ਆ ਕਿ ਆਪਦੇ ਫਿਊਚਰ ਬਾਰੇ ਸੋਚ ਸਕਦੇ ਹੈਗੇ। ਕਲੀਅਰ ਹੈ। ਵੈਨ ਡੂ ਯੰਗ ਚਿਲਡਰਨ ਸਟਾਰਟ ਟੂ ਸੈਟ ਗੋਲਸ ਫॉर themselves, ਕਹਿੰਦੇ ਯੂਜ਼ਲੀ ਜਿਹੜੇ ਚਿਲਡਰਨ ਹੁੰਦੇ ਹੈਗੇ ਗੋਲ ਕਦੋਂ ਸੈੱਟ ਕਰਨਾ ਸ਼ੁਰੂ ਕਰਦੇ ਆ, ਆਪਾਂ ਨੂੰ ਪਤਾ ਆਪਾਂ ਸੀਨੀਅਰ ਸੈਕੰਡਰੀ ਐਜੂਕੇਸ਼ਨ ਜਦੋਂ ਆਪਣੀ +2 ਵਗੈਰਾ ਕੰਪਲੀਟ ਹੁੰਦੀ ਆ ਆਪਾਂ ਉਹ ਤੋਂ ਬਾਅਦ ਹੀ ਕੁਝ ਸੋਚਣਾ ਸ਼ੁਰੂ ਕਰਦੇ ਹੁੰਦੇ ਹਨਾ। ਇਸ ਲਈ ਤੁਸੀਂ ਕਹਿ ਸਕਦੇ ਹੋ ਐਜ਼ ਪਰ ਮਾਈ point of view mostly children start set up their goal after completing their senior secondary education, because after that they will have to choose ਕੋਰਸ ਅਕੋਰਡਿੰਗ ਟੂ देयर ਫਿਊਚਰ ਗੋਲ, ਕਿਉਂਕਿ ਉਸ ਤੋਂ ਬਾਅਦ ਉਹਨਾਂ ਨੂੰ ਉਹ ਕੋਰਸ ਚੂਜ਼ ਕਰਨਾ ਪੈਂਦਾ ਹੈਗਾ ਜਿਹੜਾ ਉਹ ਫਿਊਚਰ ਦੇ ਵਿੱਚ ਗੋਲ ਗੈਟ ਕਰਨਾ ਚਾਹੁੰਦੇ ਆ, ਉਹਦੇ ਰਿਗਾਰਡਿੰਗ ਉਹਨਾਂ ਨੂੰ ਕੋਰਸ ਸੈੱਟ ਕਰਨਾ ਪੈਂਦਾ। ਸੋ ਦੈਟਸ ਵਾਈ ਇਟ ਇਜ਼ ਦਾ ਪ੍ਰੋਪਰ ਟਾਈਮ ਫॉर ਚਿਲਡਰਨ ਟੂ ਸੈੱਟ ਗੋਲ। ਇਸ ਲਈ ਉਹ ਕੀ ਹੁੰਦਾ ਇੱਕ ਪ੍ਰੋਪਰ ਟਾਈਮ ਹੁੰਦਾ ਜਦੋਂ ਜਿਹੜੇ ਚਿਲਡਰਨ ਹੁੰਦੇ ਹੈਗੇ ਆਪਣਾ ਗੋਲ ਸੈੱਟ ਕਰਦੇ ਹੈਗੇ। ਠੀਕ ਹੈ। ਨੈਕਸਟ, what kind of goals are not realistic, realistic ਹੁੰਦੇ ਰਾਜੇ ਜਿਹੜੇ ਪੂਰੇ ਨਹੀਂ ਹੋ ਸਕਦੇ, ਵੀ ਰੀਅਲ ਨਹੀਂ ਹੈਗੇ, ਵੀ ਇਹੋ ਜਿਹੇ ਕਿਹੜੇ ਗੋਲ ਨੇਗੇ। ਠੀਕ ਹੈ, ਵੀ ਜਿਹੜੇ ਰੀਅਲ ਨਹੀਂ ਹੁੰਦੇ। ਇਹ ਕਹਿ ਸਕਦੇ ਹੋ ਰਾਜੇ ਐਵਰੀ ਪਰਸਨ ਹੈਵ देयर ਓਨ ਅਬਿਲਿਟੀਜ਼, ਹਰੇਕ ਪਰਸਨ ਦੀ ਆਪਦੀ ਅਬਿਲਿਟੀ ਹੁੰਦੀ ਹੈਗੀ। ਠੀਕ ਹੈ। ਐਂਡ ਦੇ ਸ਼ੁੱਡ ਸੈਟ ਦੇ ਗੋਲ ਅਕੋਰਡਿੰਗ ਟੂ देयर ਅਬਿਲਿਟੀ, ਆਪਦੀ ਅਬਿਲਿਟੀ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਸੈੱਟ ਕਰਨਾ ਚਾਹੀਦਾ ਗੋਲ। ਠੀਕ ਹੈ। ਜਿਵੇਂ ਇਹਨਾਂ ਨੇ ਕਿਹਾ ਹੋਇਆ ਸੀਗਾ, ਜਿਵੇਂ ਤੁਸੀਂ ਕਹਿ ਸਕਦੇ ਹੋ ਵੀ ਕੋਈ ਪਰਸਨ ਨੂੰ ਕੋਈ ਰਜੇ ਪ੍ਰੋਬਲਮ ਹੈਗਾ, ਫਿਜ਼ੀਕਲੀ ਕੋਈ ਪ੍ਰੋਬਲਮ ਹੈਗੀ, ਜੇ ਉਹ ਤੋਂ ਉੱਪਰ ਹੋ ਕੇ ਉਹ ਕੋਈ ਗੋਲ ਸੈੱਟ ਕਰੂਗਾ ਤਾਂ ਉਹ ਨਹੀਂ ਕੰਪਲੀਟ ਕਰ ਸਕੂਗਾ। ਇਸ ਲਈ ਉਹਨੂੰ ਉਹ ਗੋਲ ਸੈੱਟ ਨਹੀਂ ਕਰਨਾ ਚਾਹੀਦਾ, ਉਹੀ ਗੋਲ ਸੈੱਟ ਕਰਨਾ ਚਾਹੀਦਾ ਜਿਹੜਾ ਉਹਨੂੰ ਪਤਾ ਹੋਵੇ ਵੀ ਮੈਂ ਇਹ ਪੂਰਾ ਕਰ ਸਕਦਾਗਾ। ਠੀਕ ਹੈ। ਇਹ ਕਹਿ ਸਕਦੇ ਹੋਗੇ different people have a different abilities and they should set their goal according to their abilities, because otherwise they can hurt physically and mentally, ਕਹਿੰਦੇ mentally ਤੇ physically ਉਹ hurt ਹੋ ਸਕਦੇ ਆ ਉਹ ਚੀਜ਼ ਤੋਂ ਬਾਅਦ। ਠੀਕ ਹੈ। why do people set goals, ਕਹਿੰਦੇ set ਕਿਉਂ ਕਰਦੇ ਆ ਲੋਕ goals ਰਾਜੇ, ਕਿਉਂ ਕਰਦੇ ਹੁੰਦੇ ਆ ਰਾਜੇ ਆਪਾਂ ਸੈੱਟ ਗੋਲ, ਕਿਉਂਕਿ ਆਪਾਂ ਲਗਜ਼ਰੀਅਸ ਲਾਈਫ ਸਟਾਈਲ ਜਿਉਣਾ ਚਾਹੁੰਦੇ ਹੋਗੇ, ਹੈਫਟੀ ਸਮ ਆਫ ਮਨੀ ਕਈ ਲੋਕ ਸੈੱਟ ਕਰਦੇ ਆ ਤਾਂ ਕਿ ਉਹ ਕੀ ਕਰਗਾ ਗੈਟ ਫੇਮ ਵਗੈਰਾ ਲੈ ਸਕੇ, ਪੋਪੂਲੈਰਿਟੀ ਗੇਨ ਕਰ ਸਕੇ, ਜਾਂ ਆਪਦੀ ਫੈਮਿਲੀ ਨੂੰ ਵਧੀਆ ਕੀ ਦੇ ਸਕੇ, ਲਾਈਫ ਸਟਾਈਲ ਦੇ ਸਕੇ, ਤਾਂ ਉਹ ਸੈੱਟ ਗੋਲ ਕਰਦੇ ਹੈਗੇ। ਠੀਕ ਹੈ। ਕੀ ਕਹਿ ਸਕਦੇ ਹੋ ਰਾਜੇ why do some people set goals? There are a number of reasons behind this. Firstly, some people want to live luxurious lifestyle, so that's why they set goals in their life so that they can get hefty sum of money by working in a big ਕਾਰਪੋਰੇਸ਼ਨ ਕਹਿ ਸਕਦੇ ਹੋ ਜਾਂ ਬਿਜ਼ਨਸ ਕਹਿ ਸਕਦੇ ਹੋਗੇ, ਜਿਹਦੇ ਵਿੱਚ ਉਹ ਕੰਮ ਕਰ ਸਕਦੇ, ਲਗਜ਼ਰੀਅਸ ਲਾਈਫ ਸਟਾਈਲ ਜਿਉਣਾ ਚਾਹੁੰਦੇ ਹੁੰਦੇ ਆ। ਹੋਰ ਕਿਉਂ ਸੈੱਟ ਕਰ ਦਿੰਦੇ ਆ? ਸਮ ਪੀਪਲ ਆਲਸੋ ਸੈੱਟ ਗੋਲ ਇਨ ਆਰਡਰ ਟੂ ਗੈਟ ਪੋਪੂਲੈਰਿਟੀ ਗੈਟ ਕਰਨ ਦੇ ਲਈ ਸਮ ਜਿਹੜੇ ਲੋਕ ਹੁੰਦੇ ਹੈਗੇ ਗੋਲਸ ਸੈੱਟ ਕਰਦੇ ਹੈਗੇ। ਠੀਕ ਹੈ। ਇਹ ਚੀਜ਼ ਕਹਿ ਸਕਦੇ ਹੋਗੇ। ਵਟ ਵੁੱਡ ਯੂ ਫੀਲ, ਇੱਕ ਮਿੰਟ ਰਾਜੇ, ਨੈਕਸਟ ਦੇਖੋ ਰਾਜੇ, ਵਟ ਵੁੱਡ ਯੂ ਫੀਲ ਇਫ ਯੂ ਕੁਡ ਨਾਟ ਅਚੀਵ ਯੋਰ ਗੋਲ, ਕਹਿੰਦੇ ਤੁਸੀਂ ਕੀ ਫੀਲ ਕਰੋਗੇ ਇਨ ਦੀ ਫਿਊਚਰ ਜੇ ਤੁਸੀਂ ਆਪਣਾ ਗੋਲ ਨਹੀਂ ਅਚੀਵ ਕੀਤਾ ਤਾਂ ਤੁਸੀਂ ਕੀ ਫੀਲ ਕਰੋਗੇ, ਤੁਸੀਂ ਕੀ ਕਹਿ ਸਕਦੇ ਰਾਜੇ। ਡੈਫੀਨੇਟਲੀ ਫਰਸਟਲੀ ਆਈ ਵਿਲ ਫੀਲ ਸੈਡ ਜਾਂ ਡਾਊਨ ਇਨ ਦੀ ਡੰਪ। ਠੀਕ ਹੈ। ਫਰਸਟਲੀ ਮੈਂ ਬਹੁਤ ਜ਼ਿਆਦਾ ਸੈਡ ਫੀਲ ਕਰੂੰਗਾ if I will not able to achieve my goal, but I am not such kind of person who lose hope easily, but ਮੈਂ ਉਹ ਜਿਹਾ person ਨਹੀਂ ਹੈਗਾ ਜਿਹੜਾ easily hope ਛੱਡ ਦੂੰਗਾ। So I will try again and again in order to get the goal, because my parents always teach me that nothing is impossible, ਵੀ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ impossible ਹੈਗੀ। ਠੀਕ ਹੈ। So definitely I will do work hard to get my goal, ਮੈਂ ਕੀ ਕਰੂੰਗਾ ਹੋਰ ਹਾਰਡ ਵਰਕ ਕਰੂੰਗਾ। ਕਲੀਅਰ ਹੈਗਾ? ਕਲੀਅਰ ਹੈ ਰਾਜੇ ਇਹਦੇ ਸਾਰੇ ਫੋਲੋ ਅਪਸ? यस मैम। ਓਕੇ ਜੀ। ਨੈਕਸਟ ਦੇਖੋ, ਡਿਸਕ੍ਰਾਈਬ ਅ ਯੂਨੀਫਾਰਮ ਯੂ ਵੀਅਰ ਐਟ ਸਕੂਲ ਔਰ ਕੰਪਨੀ, ਕੋਈ ਯੂਨੀਫਾਰਮ ਦੇ ਬਾਰੇ ਗੱਲ ਹੈ ਰਾਜੇ। ਇਹਦੇ ਫੋਲੋ ਅਪ ਦੇਖੋ, ਵਾਈ ਸ਼ੁੱਡ ਸਟੂਡੈਂਟਸ ਵੀਅਰ ਯੂਨੀਫਾਰਮ, ਹੁਣ ਦੇਖੋ ਸਟੂਡੈਂਟਸ ਯੂਨੀਫਾਰਮ ਕਿਉਂ ਪਹਿਨਦੇ ਆ ਰਾਜੇ। ਫਰਸਟਲੀ ਇਹ ਤਾਂ ਕੰਪਲਸਰੀ ਹੁੰਦਾ ਹੈਗਾ ਵੀ ਸਕੂਲ ਦੇ ਵਿੱਚ ਯੂਨੀਫਾਰਮ ਪਹਿਨਦੇ ਆ। ਠੀਕ ਹੈ। ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਫਰਸਟਲੀ ਇਟ ਇਜ਼ ਕੰਪਲਸਰੀ ਇਨ ਆਲ ਸਕੂਲਸ ਟੂ ਵੀਅਰ ਅ ਯੂਨੀਫਾਰਮ, ਬਿਕੋਜ਼ ਇਟ ਗਿਵਸ ਇਕੁਐਲਿਟੀ ਸ਼ੋ ਕਰਦੀ ਹੈ ਰਾਜੀ ਇਹ ਸਕੂਲ ਦੇ ਵਿੱਚ ਅਮੰਗ ਚਿਲਡਰਨ, ਇਟ ਸ਼ੋਜ਼ ਇਕੁਐਲਿਟੀ ਅਮੰਗ ਸਟੂਡੈਂਟਸ ਐਂਡ ਡਿਕਰੀਜ਼ ਜਾਂ ਮਿਟੀਗੇਟ ਕਰਨਾ ਹੁੰਦਾ ਘਟਾਉਣਾ
और मिटिगेट द डिस्क्रिमिनेशन अमंग स्टूडेंट्स ते डिस्क्रिमिनेशन खत्म करदा मतलब कि भेदभाव खत्म करदे हैगे फॉर एग्जांपल सम चिल्ड्रन बिलोंग टू वेरी रिच फैमिली ठीक है सो if they will come school to by wearing expensive cloth it can become ਕੀ ਹੋ ਸਕਦਾ ਰਾਜੇ ਪੂਅਰ ਪੀਪਲ ਦੇ ਲਈ ਇਹ ਉਹਨਾਂ ਤੇ ਇਫੈਕਟ ਪਾ ਸਕਦਾ ਜੇ ਜਿਹੜੇ ਅਮੀਰ ਬੱਚੇ ਹੈਗੇ ਮਹਿੰਗੀਆਂ ਚੀਜ਼ਾਂ ਪਾ ਕੇ ਆਉਣਗੇ ਤਾਂ ਇਹ ਪੂਅਰ ਪੀਪਲ ਲਈ ਕੀ ਹੋ ਜਾਊਗਾ ਇਹ ਮੈਂਟਲੀ ਡਿਸਟਰਬੈਂਸ ਹੋ ਜਾਊਗੀ ਜਾਂ ਕੁਝ ਵੀ ਕਹਿ ਸਕਦੇ ਹੋਗੇ ਇਸ ਲਈ ਯੂਨੀਫਾਰਮ ਲਗਾਈ ਜਾਂਦੀ ਹੈ ਤਾਂ ਕਿ ਉਹਨਾਂ ਵਿੱਚ ਡਿਸਕ੍ਰਿਮੀਨੇਸ਼ਨ ਖਤਮ ਹੋ ਜੇ ठीक है firstly it is compulsory in all schools because it gives equality ਦਿੰਦੀ ਹੈਗੀ and also give the identity of children ਜਿਹੜੀ children ਨੂੰ identity ਵੀ ਦਿੰਦੀ ਹੈ ਵੀ ਉਹ ਕਿਹੜੇ ਸਕੂਲ ਤੋਂ belong ਕਰਦਾ ਹੈਗਾ ਠੀਕ ਹੈ and also gives identity to children moreover it mitigate the discrimination among children ਇਹ discrimination ਨੂੰ ਵੀ decrease ਕਰਦਾ ਹੈਗਾ ਠੀਕ ਹੈ ਨੈਕਸਟ ਦੇਖੋ ਔਨ ਵਾਟ ਓਕੇਜ਼ਨ ਸ਼ੁੱਡ ਪੀਪਲ ਵੀਅਰ ਯੂਨੀਫਾਰਮ ਹੁਣ ਦੇਖੋ ਰਜੇ ਕਿਹੜੇ ਓਕੇਜ਼ਨਸ ਦੇ ਉੱਤੇ ਯੂਨੀਫਾਰਮ ਪਹਿਨੀਆਂ ਜਾਂਦੀਆਂ ਨੇ ਹੁਣ ਇਹ ਆਪਾਂ ਨੂੰ ਪਤਾ ਹੀ ਆ ਵੀ ਆਪਾਂ ਕਿਸੇ ਫੰਕਸ਼ਨ ਦੇ ਉੱਤੇ ਯੂਨੀਫਾਰਮ ਤਾਂ ਨਹੀਂ ਪਹਿਨਦੇ ਹੁੰਦੇ ਹੈਗੇਗੇ ਹਨਾ ਫੰਕਸ਼ਨ ਦੇ ਤਾਂ ਉੱਪਰ ਆਪਾਂ ਜਾਂ ਤਾਂ ਆਪਦੇ ਟ੍ਰੈਡੀਸ਼ਨਲ ਡਰੈਸਸ ਪਹਿਨਦੇ ਜਾਂ ਆਪਦੇ ਅਕੋਰਡਿੰਗ ਟੂ ਜਿਹੜੀ ਆਪਣੀ ਚੁਆਇਸ ਹੁੰਦੀ ਆ ਉਹਦੇ ਅਕੋਰਡਿੰਗ ਯੂਨੀਫਾਰਮ ਤਾਂ ਨਹੀਂ ਆਪਾਂ ਪਹਿਨਦੇ ਹੈਗੇ ਹਨਾ ਤੁਸੀਂ ਇਹਦੇ ਵਿੱਚ ਕਹਿ ਸਕਦੇ ਹੋ I do not think so that there is any occasion which influence people to wear a particular uniform ਵੀ ਕੋਈ ਵੀ ਇਹੋ ਜਿਹਾ ਇੱਥੇ occasion ਨਹੀਂ ਹੈਗਾ ਜਿੱਥੇ ਬੱਚਿਆਂ ਨੂੰ ਕੀ ਕੀਤਾ ਜਾਂਦਾ ਹੈਗਾ ਇਨਫਲੂਐਂਸ ਕੀਤਾ ਜਾਂਦਾ ਹੈਗਾ ਜਾਂ ਬੱਚਿਆਂ ਦੁਆਰਾ ਪ੍ਰੈਫਰ ਕੀਤਾ ਜਾਂਦਾ ਇੱਕ particular uniform ਪਹਿਨਣੀ ਠੀਕ ਹੈ and I think it is a wastage of money ਇੱਕ wastage of money ਹੈ because it is not necessary to wear a uniform for a particular ਕਿ ਇੱਕ ਫੰਕਸ਼ਨ ਦੇ ਲਈ ਆਪਾਂ particular ਕੋਈ uniform stitch ਕਰਾਈਏ ਠੀਕ ਹੈ ਇਹ ਕਹਿ ਸਕਦੇ ਹੋ ਤੁਸੀਂ ਕੈਨ ਪੀਪਲ ਟੈਲ ਸਮਵਨ ਪਰਸਨੈਲਿਟੀ ਬਾਏ ਹਿਸ ਹਰ ਕਲੋਥਸ ਕਹਿੰਦੇ ਆਪਾਂ ਕਿਸੇ ਦੇ ਕਲੋਥ ਨੂੰ ਦੇਖ ਕੇ ਉਹਦੀ ਪਰਸਨੈਲਿਟੀ ਨੂੰ ਜੱਜ ਕਰ ਸਕਦੇ ਹਾਂਗੇ ਡੈਫੀਨੇਟਲੀ ਨਹੀਂ ਰਜੇ ਆਪਾਂ ਕਿਸੇ ਦੇ ਕਲੋਥ ਨੂੰ ਦੇਖ ਕੇ ਉਹਦੀ ਪਰਸਨੈਲਿਟੀ ਨੂੰ ਜੱਜ ਨਹੀਂ ਕਰ ਸਕਦੇ ਸਿਰਫ ਆਪਾਂ ਉਹਦੀ ਚੱਲ ਇਹ ਕਹਿ ਸਕਦੇ ਹਾਂ ਵੀ ਉਹ ਪਰਸਨੈਲਿਟਡ ਹੈਗਾ ਠੀਕ ਹੈ ਜਾਂ ਉਹਦਾ ਡਰੈਸਿੰਗ ਸੈਂਸ ਵਧੀਆ ਹੈਗਾ ਬਟ ਉਹਦੀ ਪਰਸਨੈਲਿਟੀ ਉਹਦੀ ਕਮਿਊਨੀਕੇਸ਼ਨ ਸਕਿੱਲਸ ਕਿਵੇਂ ਆ ਉਹਦਾ ਬਿਹੇਵੀਅਰ ਕਿਵੇਂ ਹੈਗਾ ਉਹ ਆਪਾਂ ਕਿਸੇ ਦੇ ਕੱਪੜਿਆਂ ਤੋਂ ਜੱਜ ਨਹੀਂ ਕਰ ਸਕਦੇ ਹੈਗੇ ਹਨਾ ਇਹ ਤੁਸੀਂ ਕਹਿ ਸਕਦੇ ਹੋ no it is not a cup of tea for everyone to judge person by his her clothing because by clothing we can only see his her ਡਰੈਸਿੰਗ ਸੈਂਸ ਉਹਦੇ ਡਰੈਸਿੰਗ ਸੈਂਸ ਨੂੰ ਆਪਾਂ ਜੱਜ ਕਰ ਸਕਦੇ ਹਾਂ ਬਟ ਵੀ ਕੈਨ ਨਾਟ ਨੋ ਅਬਾਊਟ देयर ਬਿਹੇਵੀਅਰ ਦੇ ਕਮਿਊਨੀਕੇਸ਼ਨ ਸਕਿੱਲਸ ਐਂਡ ਮੈਨੀ ਮੋਰ ਆਪਾਂ ਉਹਨਾਂ ਦੇ ਕਮਿਊਨੀਕੇਸ਼ਨ ਸਕਿੱਲਸ ਤੇ ਉਹਨਾਂ ਦੇ ਬਿਹੇਵੀਅਰ ਨੂੰ ਜੱਜ ਨਹੀਂ ਕਰ ਸਕਦੇ ਉਹਨਾਂ ਦੇ ਕਲੋਥਿੰਗ ਤੋਂ ਠੀਕ ਹੈ ਰਾਜੇ ਇਹ ਚੀਜ਼ ਕਹਿ ਸਕਦੇ ਹੋਗੇ ਨੈਕਸਟ ਕੈਨ ਪੀਪਲ ਟੈਲ ਇਹ ਤਾਂ ਹੋ ਗਿਆ ਨੈਕਸਟ ਦੇਖੋ ਵਟ ਕਲਰ ਵੁੱਡ ਕੈਚ ਪੀਪਲਸ ਅਟੈਂਸ਼ਨ ਮੋਸਟ ਕਹਿੰਦੇ ਸਭ ਤੋਂ ਜ਼ਿਆਦਾ ਕਿਹੜਾ ਕਲਰ ਹੈ ਜਿਹੜਾ ਲੋਕਾਂ ਦੀ ਅਟੈਂਸ਼ਨ ਨੂੰ ਗੈਟ ਕਰਦਾ ਹੈਗਾ ਹੁਣ ਇਹ ਤੁਸੀਂ ਆਪਦੇ ਹਿਸਾਬ ਨਾਲ ਕੁਝ ਵੀ ਬੋਲ ਸਕਦੇ ਹੋ ਹੁਣ ਜਿਵੇਂ ਤੁਸੀਂ ਕਹਿ ਸਕਦੇ ਹੋ ਬਲੈਕ ਕਲਰ ਜਦੋਂ ਕੋਈ ਵੀ ਬੰਦਾ ਬਲੈਕ ਕਲਰ ਪਹਿਨਦਾ ਉਹ ਬਹੁਤ ਜ਼ਿਆਦਾ ਪਰਸਨੈਲਿਟਡ ਲੱਗਦਾ ਹੈ ਨਾ ਇਹ ਹਰੇਕ ਦੀ ਕੀ ਕਰਦਾ ਹੈਗਾ ਅਟੈਂਸ਼ਨ ਗੈਟ ਕਰਦਾ ਉਹ ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਕਲਰ ਕਹਿ ਸਕਦੇ ਹੋਗੇ ਰਜੇ ਠੀਕ ਹੈ ਜਾਂ ਫਿਰ ਕੋਈ ਡਾਰਕ ਕਲਰ ਕਹਿ ਦਿਓ ਕਲੀਅਰ ਹੈ ਰਜੇ ਸਾਰਿਆਂ ਨੂੰ ਆਪਾਂ 4th ਤੱਕ ਫਾਲੋ ਅਪਸ ਆਪਣੇ ਕੰਪਲੀਟ ਹੋ ਚੁੱਕੇ ਹੈਗੇ ਜੇ ਕਿਸੇ ਨੂੰ ਵੀ ਕੋਈ ਡਾਊਟ ਹੈ ਤਾਂ ਉਹ ਪੁੱਛ ਸਕਦਾ ਹੈਗਾ ਮੈਮ ਜਿਹੜਾ ਤੁਸੀਂ ਭੇਦਭਾਵ ਦਾ ਦੱਸਿਆ ਸੀ ਮੀਨਿੰਗ ਉਹਦੇ ਸਪੈਲਿੰਗ ਮੈਮ ਦੱਸਿਓ ਡਿਸਕ੍ਰਿਮੀਨੇਸ਼ਨ ਦੇ ਰਜੇ ਹਾਂਜੀ ਮੈਮ ਮਟੀਰੀਅਲ ਤਾਂ ਦੇ ਆਏ ਮੈਨੂੰ ਜਿੱਤੇ ਆ ਰੀਡਿੰਗ ਅਮਰ ਦੇ ਲਈ ਸਾਰੀ ਰੈਡਿੰਗ ਰਸ਼ੀਅਨ ਹਾਂ ਇਹ ਵਾਲੀ ਹਾਂਜੀ ਰਾਜੇ ਦੇਖੋ DISCRIMINATION ਇਹ ਫਸਟ ਕਲਾਸ ਚੋਂ ਸੈਕੰਡ
ਓਕੇ ਰਜੇ 2 ਮਿੰਟ ਵੇਟ ਕਰ ਲਓ ਦੈਨ ਆਪਾਂ ਕਲਾਸ ਸਟਾਰਟ ਕਰਾਂਗੇ। ਸਾਰਿਆਂ ਨੂੰ ਹੋ ਜਾਣ ਦਿਓ ਐਡ ਅਕੈਡਮਿਕ ਸਟੂਡੈਂਟਸ ਨੂੰ।
Good morning students, may I audible? ਗੁੱਡ ਮਾਰਨਿੰਗ Good morning, ma'am. ਹਾਂਜੀ ਆਪਾਂ 5 ਮਿੰਟ ਤੱਕ ਵੇਟ ਕਰਦੇ ਆ ਕਿਉਂਕਿ ਸਾਰੇ ਬੱਚੇ ਜੁਆਇਨ ਹੋ ਜਾਣਗੇ ਉਹ ਟਾਈਮ ਤੱਕ, ਠੀਕ ਹੈ ਜੀ। ਸਟੇਟਮੈਂਟ ਰੀਡ ਕਰੋ ਤੇ ਆਪਣੇ ਪੁਆਇੰਟਸ ਰੈਡੀ ਰੱਖੋ ਜੀ।
हाँ जी बच्चे अटेंडेंस बोल दो जी अपनी अपनी। ਤੇ ਮੈਂ ਜਿਹੜੇ ਬੱਚਿਆਂ ਦਾ ਨਾਮ ਵੀ ਲਵਾਂਗੀ ਉਹਨਾਂ ਦੀ ਫੀਸ ਵੀ ਡਿਊ ਆ ਪਲੀਜ਼ ਅੱਜ ਤੱਕ ਅੱਜ ਜਾਂ ਅੱਜ ਹੀ ਪੇ ਕਰ ਦਿਓ ਕਿਉਂਕਿ ਪੁਰਾਣੀ ਹੋਈ ਡਿਊ ਆ ਤੁਹਾਡੀ ਠੀਕ ਹੈ ਅਦਰਵਾਈਜ਼ ਕਲਾਸ ਕੱਲ ਨੂੰ ਨਹੀਂ ਜੁਆਇਨ ਹੋਊਗੀ ਜੀ। ਮਲਿਕਾ present, मलिका रानी, राजिंदर औजला, प्रेजेंट मैम। राजिंदर थोड़ी अज बच्चे फीस पूरी होगी ठीक है जी। ठीक है। लखवीर, लखवीर, गगन उत्तर प्रदेश, प्रेजेंट मैम। बच्चे अज थोड़ी फीस पूरी होगी ठीक है। यस मैम। कल नू क्लास नहीं ज्वाइन होगी जी। रमन लुधियाना, रमन लुधियाना, हरनूर, हरनूर, नवजोत पटियाला, मनजोत सिरसा, जसप्रीत मोहाली, प्रेजेंट मैम। शरण तरनतारन, यस मैम। अमन फरीदकोट, यस मैम। सरबजीत मुक्तसर। यस मैम। थोड़ी बच्चे फीस ड्यू है अज दा दिन क्लास लगूगी जे फीस ना पे की मैं कल नू क्लास च ज्वाइन नहीं तुसी। ओके। अमन फतेहगढ़ साहेब बच्चे सेम थोड़ी भी फीस ड्यू है जी। दिलजोत, अर्शप्रीत नवांशहर, अर्शदीप नवांशहर, अशनप्रीत, प्रेजेंट मैम। सरबजीत जंड, रुपिंदर SBS, किरण हिमाचल, मनीषा लुधियाना, मनीषा, हरमनजोत पटियाला, जशन फिरोजपुर, प्रेजेंट मैम। जसप्रीत मानसा, यस मैम। राजविंदर लुधियाना, प्रेजेंट मैम। मनप्रीत फरीदकोट, प्रेजेंट मैम। नेहा दुबई, प्रेजेंट मैम। सिमरनजीत, सिमरनजीत, मनजीत, मैम। हरदीप, नवप्रीत, अर्शप्रीत जीटी, अमृतपाल, प्रेजेंट मैम। मैम नवजोत कौर। ठीक है जी। पवनीत, प्रेजेंट मैम। शरण गुरदासपुर, राजविंदर नाभा, यस मैम। रुपिंदर, यस मैम। हरमन, यस मैम। परम, मैम नवजोत कौर लाती। हाँ जी हाँ जी। जसप्रीत जस्सू,
ਓਕੇ ਜੀ, ਸੋ ਰੀਡ ਕਰੋ ਐਂਡ ਮੈਨੂੰ ਤੁਸੀਂ ਪੁਆਇੰਟਸ ਦਿਓਗੇ ਅਗਰੀ ਜਾਂ ਡਿਸਐਗਰੀ ਦੇ। ਰਾਜਵਿੰਦਰ ਤੁਸੀਂ ਮੈਮ ਨਾਲ ਬੱਚੇ ਕਨਫਰਮ ਕਰ ਲਿਓ ਇਸ ਚੀਜ਼ ਨੂੰ। ਉਸ ਤੋਂ ਬਾਅਦ ਰੁਪਿੰਦਰ ਤੁਸੀਂ ਕਿੱਥੋਂ ਹੋ ਬੱਚਾ? ਮੈਮ ਤਲਵਾੜੇ ਤੋਂ। ਜਿਨ੍ਹਾਂ ਨੇ ਮੈਨੂੰ ਅਟੈਂਡੈਂਸ ਉਹਦੇ ਵਿੱਚ ਬੋਲੀ ਹੈ ਚੈਟ ਬਾਕਸ 'ਚ, ਮਤਲਬ SBS ਨਗਰ ਤੋਂ। ਤੁਸੀਂ GT ਸਟੂਡੈਂਟ ਹੋ ਰੁਪਿੰਦਰ? ਓਕੇ ਠੀਕ ਹੈ ਜੀ। ਸੋ ਰੀਡ ਕਰੋ ਅਗਰੀ ਔਰ ਡਿਸਐਗਰੀ, ਫਿਰ ਇਹ ਮੈਂ ਕੁਐਸਚਨ ਟਾਈਪ ਸਮਝਾਉਣੀ ਹੈ ਜੀ। ਸੋ ਹਾਂਜੀ ਬੱਚੇ ਸਮਝਦੇ ਆ, ਪਿਛਲੇ ਵੀਕ ਆਪਾਂ ਕੁਐਸਚਨ ਟਾਈਪ ਕਰੀ ਸੀ ਟੂ ਵਟ ਐਕਸਟੈਂਡ ਵਾਲੀ। ਟੂ ਵਟ ਐਕਸਟੈਂਡ ਕੀ ਹੁੰਦਾ? ਕਿਸ ਹੱਦ ਤੱਕ। ਇਹਦੇ ਵਿੱਚ ਹੁੰਦਾ ਜੀ ਡੂ ਯੂ ਅਗਰੀ ਔਰ ਡਿਸਐਗਰੀ, ਮਤਲਬ ਤੁਹਾਨੂੰ ਇੱਕ ਸਾਈਡ ਹੀ ਜਾਣਾ ਪਊ, ਜਾਂ ਤਾਂ ਤੁਸੀਂ ਅਗਰੀ ਹੋਵੋਗੇ ਜਾਂ ਤੁਸੀਂ ਡਿਸਐਗਰੀ ਹੋਵੋਗੇ। ਇਹਦੇ ਵਿੱਚ BP ਵੀ ਤੁਹਾਡੇ ਦੋ ਹੀ ਬਣਨਗੇ ਜੀ, BP 1 1 ਪੁਆਇੰਟ ਦਾ, BP 2 1 ਪੁਆਇੰਟ ਦਾ, ਪਰ ਦੋਨੇ ਜਾਂ ਤਾਂ ਅਗਰੀ ਦੇ ਹੋਣਗੇ ਜਾਂ ਦੋਨੇ ਪੁਆਇੰਟ ਡਿਸਐਗਰੀ ਦੇ ਹੋਣਗੇ। ਇਹਦੇ ਵਿੱਚ ਪਾਰਸ਼ਲੀ ਕਹਿ ਦਿੰਦੇ ਨੇ ਕਈ ਲੋਕ ਵੀ 70 ਵਗ ਜਾਓ, ਬਟ ਉਹ ਟਰਮ ਸਹੀ ਨਹੀਂ ਹੈਗੀ, ਕਿਉਂਕਿ ਉਹਨਾਂ ਨੇ ਖੁਦ ਹੀ ਕਿਹਾ ਔਰ ਦਾ ਮਤਲਬ ਕੀ ਹੁੰਦਾ, ਜਾਂ A ਜਾਂ O, ਵੀ ਚੂਜ਼ ਐਨੀ ਵਨ, ਵੀ ਜਾਂ ਤਾਂ ਤੁਸੀਂ ਅਗਰੀ ਹੋਵੋਗੇ ਜਾਂ ਤੁਸੀਂ ਕੀ ਹੋਵੋਗੇ, ਡਿਸਐਗਰੀ ਹੋਵੋਗੇ। ਠੀਕ ਹੈ ਜੀ। ਯੈਸ ਮੈਮ। ਇਹਦੇ ਵਿੱਚ ਪਹਿਲਾਂ ਸੇਮ ਇੰਟਰੋ ਬਣੂਗੀ, ਜਿਹਦੇ ਵਿੱਚ ਦੱਸੋਗੇ, ਸਪੈਸ਼ਲੀ ਇੰਟਰੋ ਦੇ ਵਿੱਚ ਥੀਸਿਸ ਦੇ ਵਿੱਚ ਮੈਂਸ਼ਨ ਹੋਊਗਾ ਮੈਂ ਕਿਹੜੀ ਸਾਈਡ ਆ, ਮੈਂ ਅਗਰੀ ਆ ਕਿ ਮੈਂ ਡਿਸਐਗਰੀ ਆ। ਉਸ ਤੋਂ ਬਾਅਦ ਫਿਰ ਕੀ ਗੱਲ ਹੈ ਜੀ, BP 1 1 ਪੁਆਇੰਟ ਦਾ, BP 2 1 ਪੁਆਇੰਟ ਦਾ, ਬਸ 2 ਪੁਆਇੰਟ ਇਨਫ ਹੁੰਦੇ ਨੇ ਇਹਦੇ ਲਈ। ਠੀਕ ਹੈ ਜੀ, ਪਰ ਦੋਨੇ ਜਾਂ ਤਾਂ ਅਗਰੀ ਦੇ ਜਾਂ ਦੋਨੇ ਡਿਸਐਗਰੀ ਦੇ। ਕਲੀਅਰ ਬੱਚੇ? ਯੈਸ ਮੈਮ। ਸੋ ਦੇਖਦੇ ਆ ਜੀ ਸਟੇਟਮੈਂਟ ਕੀ ਕਹਿੰਦੀ ਹੈ। ਸਟੇਟਮੈਂਟ ਹਾਂਜੀ ਹਰਮਨ। ਮੈਮ ਇਹ ਚ ਜਿਹੜੇ 2 ਪੁਆਇੰਟ ਦਿੱਤੇ ਨੇ ਬਸ ਦੋਨੇ ਜ਼ਿਆਦਾ ਹੈਗੀ ਚਾਹੁੰਦੀ ਹੈ ਡਿਸਐਗਰੀ ਤੋਂ। ਹਾਂਜੀ, ਜਾਂ ਅਗਰੀ ਦੇ ਜਾਂ ਡਿਸਐਗਰੀ ਦੇ, ਜਿਹੜੀ ਗੱਲ ਤੁਸੀਂ ਥੀਸਿਸ ਦੇ ਵਿੱਚ ਕਹੋਗੇ ਵੀ ਹਾਂਜੀ ਮੈਂ ਅਗਰੀ ਕਰਦਾ ਜਾਂ ਮੈਂ ਡਿਸਐਗਰੀ ਕਰਦਾ, ਤਾਂ ਉਸੇ ਸਾਈਡ ਦੇ ਪੁਆਇੰਟ ਹੋਣਗੇ। ਓਕੇ ਮੈਮ। ਠੀਕ ਹੈ ਜੀ। ਸੋ ਸਟੇਟਮੈਂਟ ਦਿੱਤੀ ਹੈ, ਕਹਿੰਦੇ many manufactured food and drink contain high level of sugar which causes many health problems। ਕਹਿੰਦੇ ਜਿਹੜੇ ਬਣੇ ਬਣਾਏ ਪ੍ਰੋਡਕਟਸ ਹੁੰਦੇ ਨੇ, ਖਾਣਾ ਹੋ ਗਿਆ ਭਾਵੇਂ ਦੀ ਡਰਿੰਕਸ ਹੋ ਗਈਆਂ, ਕਹਿੰਦੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸ਼ੂਗਰ ਹੁੰਦਾ ਹੈ, which cause many health problems, ਜਿਹਦੇ ਨਾਲ ਕੀ ਹੁੰਦੀਆਂ ਨੇ, ਬਹੁਤ ਸਾਰੀਆਂ ਸਿਹਤ ਦੀਆਂ ਹੈਲਥ ਪ੍ਰੋਬਲਮਸ ਹੋ ਜਾਂਦੀਆਂ ਨੇ।
Sugary products should be made more expensive to encourage people to consume less sugar. ਕਹਿੰਦੇ ਸ਼ੂਗਰੀ ਜਿਹੜੇ ਪ੍ਰੋਡਕਟਸ ਨੇ ਉਹਨਾਂ ਨੂੰ ਕੀ ਕਰ ਦੋ, ਮਹਿੰਗਾ ਕਰ ਦੋ, ਜ਼ਿਆਦਾ ਤੋਂ ਜ਼ਿਆਦਾ ਐਕਸਪੈਂਸਿਵ ਕਰ ਦੋ, ਤਾਂ ਕਰਕੇ ਇਨ ਆਰਡਰ ਟੂ ਵੀ ਲੋਕਾਂ ਨੂੰ ਇਹ ਚੀਜ਼ ਇਨਕਰੇਜ ਕਰੋ ਵੀ ਘੱਟ ਸ਼ੂਗਰ ਖਾਓ। ਵੀ ਜੇ ਇੱਕ ਸੌਫਟ ਡਰਿੰਕ ਆਉਂਦਾਗਾ ਉਹਦੇ ਵਿੱਚ ਤੁਸੀਂ ਕੀ ਕਰਨਾਗਾ, ਉਹਨੂੰ ਘੱਟ ਸ਼ੂਗਰੀ ਕਰ ਦੋ। ਠੀਕ ਹੈ ਜਾਣਾ Yes, ma'am. ਹੈ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਜੀ। Yes, ma'am. ਤਾਂ ਆਪਾਂ ਨੂੰ ਕਹਿੰਦੇ ਤੁਸੀਂ ਇਹ ਚੀਜ਼ ਨਾਲ ਅਗਰੀ ਹੋ ਕਿ ਡਿਸਐਗਰੀ? ਜੇ ਤਾਂ ਅਗਰੀ ਹੋ ਫਿਰ ਤੁਸੀਂ ਕਹੋਗੇ ਵੀ ਕਿਉਂ ਮਹਿੰਗੇ ਕਰਨੇ ਚਾਹੀਦੇ ਨੇ। ਜੇ ਡਿਸਐਗਰੀ ਹੋ ਕਿਉਂ ਨਹੀਂ ਮਹਿੰਗੇ ਕਰਨੇ ਚਾਹੀਦੇ, ਜਾਂ ਆਪਾਂ ਕੀ ਦੱਸ ਦਿੰਦੇ ਆ ਵੀ ਇਹਦੇ ਨਾਲੋਂ ਜੀ ਆਹ ਤਰੀਕਾ ਵਧੀਆ ਹੈਗਾ। ਸਮਝ ਗਏ ਸਟੇਟਮੈਂਟ? Yes, ma'am. Yes, ma'am. ਸਿਰਫ ਇਹੀ 4-5 ਬੱਚਿਆਂ ਨੇ ਕਲਾਸ ਦੇ ਵਿੱਚ ਬੋਲਣ ਦਾ ਇਹ ਲਿਆ ਵੀ ਇਹੀ ਹਾਂ ਨਾ ਦੱਸਣਗੇ, ਬਾਕੀ ਜੀ ਸਾਰੇ Yes, ma'am. ਹੁਣ ਤਾਂ ਠੰਡ ਵੀ ਨਹੀਂ ਰਹੀ ਵੀ ਆਪਾਂ ਮਿਊਟ ਹੋ ਕੇ ਰਜਾਈ 'ਚ ਬਹਿ ਜਾਾਂਗੇ। ਤਾਂ ਕਲਾਸ 'ਚ ਬੱਚੇ ਬੀ ਐਕਟਿਵ ਰਿਹਾ ਕਰੋ, ਕਿਉਂਕਿ ਤੁਹਾਡਾ ਮੌਕ ਟੈਸਟ ਸਕੋਰ ਨਹੀਂ ਵਧੀਆ ਆ ਰਿਹਾ, ਜਿਹਦੇ ਕਰਕੇ ਤੁਹਾਨੂੰ ਕਹਿੰਦੇ ਆ ਵੀ ਕਲਾਸ ਦੇ ਵਿੱਚ ਬੱਚੇ ਐਕਟਿਵ ਰਿਹਾ ਕਰੋ। ਸੋ ਹੁਣ ਆਪਾਂ ਦੇਖਦੇ ਆ ਪਹਿਲਾਂ ਇਹਦੀ ਇੰਟਰੋ ਕਿਵੇਂ ਬਣੂਗੀ। ਇੰਟਰੋ ਆਪਾਂ ਕਿਹਦੇ ਨਾਲ ਸੋਚ ਰਹੇ ਆ ਵੀ ਜਿਰਨ ਨਾਲ ਬਣਾ ਦਾਂਗੇ। ਜਿਰਨ ਨਾਲ ਕਿਵੇਂ ਬਣੂਗੀ ਵੀ ਜਦੋਂ ਆਪਾਂ ਆਈਐਨਜੀ ਲਾਤਾ, ਕਹਿੰਦੇ ਕੰਜ਼ਿਊਮਿੰਗ ਮਤਲਬ ਖਾਣਾ, ਕੰਜ਼ਿਊਮ ਕਰਨਾ, the product with a lot of sugar is common these days। ਕਹਿੰਦੇ ਪ੍ਰੋਡਕਟ ਖਾਣੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸ਼ੂਗਰ ਹੁੰਦੀ ਹੈ ਕਾਮਨ ਅੱਜ ਦੇ ਟਾਈਮ 'ਚ, that have adverse effect on human body। ਕਹਿੰਦੇ ਜਿਹਦੇ ਹਿਊਮਨ ਬੋਡੀ ਦੇ ਉੱਤੇ ਕੀ ਨੇ, adverse effect ਨੇ। so it is suggested that ਕਹਿੰਦੇ ਫਿਰ ਤਾਂ ਕਰਕੇ ਜੀ suggest ਕੀਤੀ ਜਾਂਦੀ ਆ ਵੀ these products should be more costly। more costly ਮਤਲਬ Expensive, ma'am. Expensive, ma'am. Expensive. ਵੀ ਇਹ ਪ੍ਰੋਡਕਟਸ ਨੂੰ ਕੀ ਕਰ ਦੋ, ਮਹਿੰਗਾ ਬਣਾ ਦੋ। ਕਹਿੰਦੇ I wholeheartedly disagree with the statement। ਕਹਿੰਦੇ ਮੈਂ ਕਹਿੰਦਾ ਵੀ ਮੈਂ ਤਾਂ disagree ਹਾਂ ਵੀ ਰੇਟ ਰੂਟ ਨਹੀਂ ਵਧਾਉਣੇ, due to various reasons which I will discuss in upcoming paragraph। ਜਿਹੜਿਆਂ ਨੂੰ ਮੈਂ ਆਉਣ ਵਾਲੇ ਪੈਰਾਗ੍ਰਾਫਸ ਦੇ ਵਿੱਚ ਡਿਸਕਸ ਕਰੂੰਗਾ। ਠੀਕ ਹੈ ਜੀ। Yes, ma'am. Yes, ma'am. ਇੰਟਰੋ ਦੇ ਵਿੱਚ ਥੀਸਿਸ ਦਿੱਤੀ, ਰੀਫਰੇਜ਼ ਕੀਤਾ, ਸੌਰੀ ਜਰਨਲ ਲਾਈਨ, ਰੀਫਰੇਜ਼ ਐਂਡ ਥੀਸਿਸ ਦਿੱਤੀ। ਕਲੀਅਰ ਸਾਰਿਆਂ ਨੂੰ? Yes, ma'am. Yes, ma'am. ਹਾਂਜੀ Move ma'am. on to BP1। ਆਪਾਂ ਕਿਉਂ disagree ਹਾਂ? With the view to discuss why there is no need to raise the prices of sugary items। ਕਹਿੰਦੇ ਕਿਉਂ ਸ਼ੂਗਰੀ ਪ੍ਰੋਡਕਟਸ ਦੇ ਪ੍ਰਾਈਸ ਇਨਕਰੀਜ਼ ਕਰਨ ਦੀ ਲੋੜ ਹੈ ਨਹੀਂ। The prominent reason is Regimine can tackle this issue with awareness camps। ਕਹਿੰਦੇ ਗਵਰਨਮੈਂਟ ਇਹ ਇਸ਼ੂ ਨੂੰ ਕਿਵੇਂ ਹੈਂਡਲ ਕਰ ਸਕਦੀ ਹੈ? ਅਵੇਅਰਨੈਸ ਕੈਂਪਸ ਦੇ ਨਾਲ ਕਰ ਸਕਦੀ ਹੈ। To explain it, ਇਹਨੂੰ explain ਕਰਨ ਦੇ ਲਈ ਕਹਿੰਦੇ there is no doubt high quantity of sugar food leads to plethora of health elements such as high blood pressure, diabetes, health problems and many more। When government starts initiatives like camps to tell about the drawbacks, then it will become easier to influence people। ਕਹਿੰਦੇ ਫਿਰ ਕੀ ਹੋ ਜੂ, ਇਹ ਸੌਖਾ ਹੋ ਜਾਊਗਾ ਲੋਕਾਂ ਨੂੰ ਇਨਫਲੂਐਂਸ ਕਰਨਾ ਕਿ ਘੱਟ ਖਾਓ ਸ਼ੂਗਰੀ ਪ੍ਰੋਡਕਟਸ। ਕਹਿੰਦੇ ਕੋਈ ਸ਼ੱਕ ਨਹੀਂ, ਜਿਹੜੇ ਪ੍ਰੋਡਕਟਸ ਦੇ ਵਿੱਚ ਵੱਧ ਸ਼ੂਗਰ ਹੁੰਦਾ ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ, ਜਿਵੇਂ ਬਲੱਡ ਪ੍ਰੈਸ਼ਰ ਹੋ ਗਿਆ, ਡਾਇਬਟੀਜ਼ ਹੋ ਗਈ, ਹਾਰਟ ਪ੍ਰੋਬਲਮਸ ਹੋ ਗਈਆਂ, ਹਨਾ। ਪਰ ਕਹਿੰਦੇ ਜਦੋਂ ਗਵਰਨਮੈਂਟ ਇਨੀਸ਼ੀਏਟਿਵਸ ਲੈਣ ਲੱਗੂ ਵੀ ਜਿਵੇਂ ਉਹਨੇ ਕੈਂਪਸ ਲਾਤੇ, ਲੋਕਾਂ ਨੂੰ ਜਿੱਥੇ ਅਵੇਅਰ ਕਰਤਾ ਵੀ ਕੀ ਨੁਕਸਾਨ ਨੇ ਸ਼ੂਗਰ ਵਾਲੇ ਖਾਣੇ ਖਾਣ ਦੇ, ਕਹਿੰਦੇ ਲੋਕਾਂ ਲਈ ਸੌਖਾ ਹੋ ਜਾਊਗਾ ਘੱਟ ਸ਼ੂਗਰੀ ਪ੍ਰੋਡਕਟਸ ਖਾਣਾ। ਕਿਉਂ? ਉਹ ਅਵੇਅਰ ਹੋ ਜਾਣਗੇ। by the dint of this ਇਹਦੇ ਹੈਲਪ ਦੇ ਨਾਲ ਕੀ ਹੋ, the whole issue can be solved। ਜਿਹੜਾ ਸਾਰਾ ਇਸ਼ੂ ਉਹ ਕੀ ਹੋ ਸਕਦਾ, ਸੋਲਵਡ ਹੋ ਸਕਦਾ। Sugar. ਫੋਰ ਇੰਸਟੈਂਸ ਕੀ ਪਾਇਆ, ਕਹਿੰਦੇ ਇੰਡੀਆ ਦੇ ਵਿੱਚ ਮੈਜੋਰਿਟੀ ਆਫ ਇੰਡੀਵਿਜੂਅਲਸ ਘੱਟ ਸ਼ੂਗਰ ਵਾਲੀਆਂ ਆਈਟਮਸ ਖਾਣ ਲੱਗ ਗਏ ਸੀ ਆਫਟਰ ਬਾਅਦ ਚੋਂ ਨੋਇੰਗ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਸੀ the detriments in ਕੈਂਪਸ। ਜਦੋਂ ਉਹਨਾਂ ਨੇ ਕੈਂਪਸ ਦੇ ਵਿੱਚ ਇਹ ਚੀਜ਼ ਦੇ ਨੁਕਸਾਨ ਪਤਾ ਲੱਗ ਗਏ ਨਾ, ਤਾਂ ਲੋਕ ਇੰਡੀਆ ਦੇ ਵਿੱਚ ਮੈਜੋਰਿਟੀ ਆਫ ਲੋਕ ਘੱਟ ਸ਼ੂਗਰ ਆਈਟਮਸ ਖਾਣ ਲੱਗ ਗਏ ਸੀਗੇ। Yes, ma'am. Yes, ma'am. ਕਿਸੇ ਨੂੰ ਕੋਈ ਡਾਊਟ ਰਿਹਾ ਹੋਵੇ No, ma'am. No. No, ma'am. No, ma'am. ਤਾਂ ਰੀਡ ਕਰਾਂਗੇ। ਮਾੜਾ ਜਿਹਾ ਕੀ ਹੁੰਦਾ? ਇਨੀਸ਼ੀਏਟਿਵਸ ਆਪਾਂ ਨੇ ਕਹਿੰਦੇ ਕਦਮ ਚੁੱਕਣੇ, ਕੋਈ ਚੀਜ਼ ਕਰਨੀ।
ਫਿਰ ਆਪਾਂ ਫਰਦਰ ਮੋਰ ਪਾਤਾ, ਕਹਿੰਦੇ ਜਾਂ ਅਨਦਰ ਫੈਕਟਰੀਜ਼। ਦੂਸਰਾ ਫੈਕਟਰ ਕੀ ਹੈ, ਕਹਿੰਦੇ ਇੰਪੋਜ਼ਿੰਗ ਸਟ੍ਰਿਕਟ ਰੂਲਸ ਔਨ ਕੰਪਨੀਜ਼, ਵੀ ਜਿਹੜੀਆਂ ਕੰਪਨੀਆਂ ਨੇ ਨਾ ਉਹਨਾਂ ਦੇ ਉੱਤੇ ਸਟ੍ਰਿਕਟ ਰੂਲਸ ਲਾ ਦੋ। ਟੂ ਬੀ ਮੋਰ ਪ੍ਰੀਸਾਈਜ਼ ਪਾ ਕੇ ਕੀ ਲਿਖਤਾ, ਕਹਿੰਦੇ ਇਟ ਇਜ਼ ਅਟਮੋਸਟ ਕ੍ਰੂਸ਼ਲ, ਮਤਲਬ ਬਹੁਤ ਜ਼ਿਆਦਾ ਫੋਟੋ ਲੈਣੀ ਜ਼ਰੂਰੀ ਸੀਗੀ, ਆ। ਮੈਂ ਬਾਅਦ ਚ ਪੜ ਲੂੰਗੀ, ਮੈਂ ਸੁਣਿਆ ਨਹੀਂ। Elevate the production of sugary food as ਪੁੱਠੇ well ਪਾਸੇ as ਨੂੰ ਹੀ ਦਿਮਾਗ ਜਾਂਦਾ ਆ। ਅਨਨੈਸੈਸਰੀ ਸਾਊਂਡ ਆ ਰਹੀ ਹੈ ਮੈਮ ਕਿਸੇ ਦੇ ਘਰ ਦੀ। ਤਾਂ ਕਹਿੰਦੇ ਫਰਦਰ ਮੋਰ ਦੂਸਰਾ ਫੈਕਟਰ ਕੀ ਆ, ਵੀ ਸਖਤ ਰੂਲਸ ਲਾ ਦੋ ਕੰਪਨੀਆਂ ਦੇ ਉੱਤੇ। ਕਹਿੰਦੇ ਜਦੋਂ ਇਹ ਚੀਜ਼ ਜ਼ਰੂਰੀ ਆ ਸ਼ੂਗਰੀ ਪ੍ਰੋਡਕਟਸ ਨੂੰ ਦੀ ਪ੍ਰੋਡਕਸ਼ਨ ਘਟਾਉਣਾ, ਵੀ ਅੱਛਾ ਪ੍ਰੋਡਕਟ ਬਣੀ ਜਾਣ, ਪ੍ਰਾਈਸ ਵਧੀ ਜਾਣ, ਇਹ ਥੋੜੀ ਨਾ। ਕਹਿੰਦੇ ਪ੍ਰੋਡਕਟ ਦੀ ਪ੍ਰੋਡਕਸ਼ਨ ਘਟਾ ਦੋ, ਉਹਨਾਂ ਦਾ ਉਤਪਾਦ ਘਟਾ ਦੋ। ਕਹਿੰਦੇ as well as drinks by implementing rules on food producers rather than rising their cost। ਕਹਿੰਦੇ ਉਹਦੀ ਕੀਮਤ ਵਧਾਉਣ ਦੇ ਨਾਲੋਂ ਜੇ ਆਪਾਂ ਉਹਦੀ ਪ੍ਰੋਡਕਸ਼ਨ ਘਟਾ ਦਈਏ, ਕਹਿੰਦੇ ਉਹ ਜ਼ਿਆਦਾ ਵਧੀਆ ਰਹੂਗਾ। if any company break or ignore the rules, then higher authorities either give order to close the industry or charge penalties, which in run automatically reduce the consumption of these products। ਤੇ ਕਹਿੰਦੇ ਫਿਰ ਉਹਦੇ ਨਾਲ ਕੀ ਹੋਊਗਾ, ਹੁਣ ਜਦੋਂ ਪ੍ਰੋਡਕਸ਼ਨ ਘਟ ਗਈ, ਜੇ ਕਹਿੰਦੇ ਕੋਈ ਕੰਪਨੀ ਮੰਨਦੀ ਨਹੀਂ, ਭਾਵੇਂ ਦੀ ਤਾਂ ਉਹਨੂੰ ਬੰਦ ਕਰ ਦੋ ਗਵਰਨਮੈਂਟ, ਭਾਵੇਂ ਦੀ ਉਤੇ ਪੈਨਲਟੀਜ਼ ਲਾ ਦੇ, ਜੁਰਮਾਨਾ ਲਾ ਦੇ, ਜਿਹਦੇ ਨਾਲ ਕੀ ਹੋ ਆਪਣੇ ਆਪ ਹੀ ਉਹ ਚੀਜ਼ ਘਟ ਹੀ ਜਾਊਗੀ। ਹੁਣ ਜਦੋਂ ਰੂਲ ਬਣ ਕੇ ਕੀ ਹੋ ਜਾਊਗਾ, ਪ੍ਰੋਡਕਸ਼ਨ ਘਟ ਜੂਗੀ। ਪ੍ਰੋਡਕਸ਼ਨ ਉਹ ਇੱਕ ਐਕਿਊਰੇਟ ਅਮਾਉਂਟ ਆਫ ਪ੍ਰੋਡਕਟਸ ਨੂੰ ਯੂਜ਼ ਕਰਨਗੇ, ਸ਼ੂਗਰ ਯੂਜ਼ ਕਰਨਗੇ, ਉਹਦੇ ਨਾਲ ਫਿਰ ਲੋਕਾਂ ਕੋਲੇ ਵੀ ਕਿੰਨੇ ਸ਼ੂਗਰੀ ਪ੍ਰੋਡਕਟਸ ਜਾਣਗੇ। ਠੀਕ ਹੈ ਜੀ। ਕਹਿੰਦੇ Yes, ma'am. as people might be able, ਕਹਿੰਦੇ ਜਿਵੇਂ ਕਿ ਲੋਕ unable ਨੇ to purchase products edible containing higher sugar, ਜਿਹਦੇ ਨਾਲ ਕੀ ਹੋ ਜਾਣਗੇ, ਲੋਕਾਂ ਨੂੰ ਮੌਕਾ ਹੀ ਨਹੀਂ ਮਿਲੂ, ਵੀ ਉਹ ਕਿੱਥੋਂ ਖਰੀਦਣਗੇ ਜਦੋਂ ਸ਼ੂਗਰੀ ਪ੍ਰੋਡਕਟਸ ਬਣਨਗੇ ਨਹੀਂ, ਉਹ ਖਰੀਦਣਗੇ ਕਿੱਥੋਂ। ਠੀਕ ਹੈ। resultantly multitudes can protect themselves from health issues। ਕਹਿੰਦੇ ਜਿਹੜੇ ਇੰਡੀਵਿਜੂਅਲਸ ਨੇ ਉਹ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਨੇ ਕਿਹਦੇ ਤੋਂ, ਹੈਲਥ ਇਸ਼ੂਜ਼ ਤੋਂ। ਫॉर ਐਗਜ਼ਾਮਪਲ ਇਨ ਕੈਨੇਡਾ ਸਿੰਸ 2022 ਵਿੱਚ ਗਵਰਨਮੈਂਟ ਨੇ ਰੂਲ ਬਣਾਏ ਸੀ ਫॉर ਹੋਲ ਪ੍ਰੋਡਕਟ ਮੇਕਰ ਟੂ ਮੇਕ ਆਈਟਮਸ ਵਿਦ ਨੋ ਔਰ ਲੈਸ ਸ਼ੂਗਰ, ਵੀ ਜਿਹੜੇ ਸਾਰੇ ਪ੍ਰੋਡਕਟਸ ਹੋਣਗੇ ਜਾਂ ਤਾਂ ਬਿਨਾਂ ਸ਼ੂਗਰ ਤੋਂ ਬਣਨਗੇ ਜਾਂ ਘੱਟ ਸ਼ੂਗਰ ਦੇ ਨਾਲ ਬਣਨਗੇ। ਠੀਕ ਹੈ ਜੀ। ਯੈਸ ਮੈਮ। Yes, ma'am. Yes, ma'am. ਕਲੀਅਰ BP 1 ਤੇ 2 ਰੀਡ ਕਰ ਲਓ। ਮੈਮ ਹਾਂਜੀ BP2 ਦੀ ਮੈਮ ਆ ਲੈਣ ਦੱਸੋ, ਇਫ ਐਨੀ ਕੰਪਨੀ ਬ੍ਰੇਕ ਔਰ ਇਗਨੋਰ ਵਾਲੀ ਨੂੰ। ਕਹਿੰਦੇ ਜੇ ਕੋਈ ਵੀ ਕੰਪਨੀ, ਇਫ ਮਤਲਬ ਜੇ ਕੋਈ ਵੀ ਕੰਪਨੀ ਕਹਿੰਦੇ ਬ੍ਰੇਕ ਕਰੂਗੀ, ਤੋੜੂਗੀ ਜਾਂ ਇਗਨੋਰ ਕਰੂਗੀ ਰੂਲ ਨੂੰ, ਦੈਨ ਕਹਿੰਦੇ ਹਾਇਰ ਅਥਾਰਟੀਜ਼ ਜਾਂ ਆਈਦਰ ਉਹਨਾਂ ਨੂੰ ਆਰਡਰ ਦੇ ਦੇਣਗੇ ਵੀ ਆਪਦੀ ਕੰਪਨੀ ਬੰਦ ਕਰ ਦਿਓ, ਜਾਂ ਉਹਨਾਂ ਤੋਂ ਪੈਸੇ ਚਾਰਜ ਕਰੂਗੇ। ਪੈਨਲਟੀਜ਼ ਚਾਰਜ ਕਰਨਾ ਮਤਲਬ ਉਹਨਾਂ ਦੇ ਉੱਤੋਂ ਜੀ ਆਪਾਂ ਜੁਰਮਾਨਾ ਚਾਰਜ ਕਰ ਲਾਂਗੇ, ਜਿਹਦੇ ਨਾਲ ਕਹਿੰਦੇ ਕੀ ਹੋ ਆਟੋਮੈਟਿਕਲੀ ਉਸ ਚੀਜ਼ ਦੀ ਕੰਜ਼ੰਪਸ਼ਨ ਘਟ ਹੀ ਜਾਊਗੀ। ਹੁਣ ਬਾਜ਼ਾਰ ਦੇ ਵਿੱਚ ਕੋਈ ਦੁਕਾਨ ਹੈ ਜਿਹੜੀ ਬਾਹਲੇ ਸ਼ੂਗਰ ਵਾਲੇ ਪ੍ਰੋਡਕਟਸ ਬਣਾਉਂਦੀ ਹੈ, ਸਰਕਾਰ ਨੇ ਕਹਿਤਾ ਵੀ ਨਹੀਂ ਬਣਾਉਣੇ, ਉਹ ਫਿਰ ਵੀ ਬਣਾਈ ਜਾਂਦੇ ਨੇ। ਹੁਣ ਸਰਕਾਰ ਜਾਂ ਤਾਂ ਦੁਕਾਨ ਬੰਦ ਕਰ ਦੂ ਜਾਂ ਉਹਨਾਂ ਨੂੰ ਚਾਰजेस ਲਾ ਦੂ। ਇਸ ਚੀਜ਼ ਦੇ ਡਰ ਤੋਂ ਅਗਲਾ ਘੱਟ ਪ੍ਰੋਡਕਟਸ ਆਪ ਹੀ ਬਣਾਊਗਾ ਨਾ। ਓਕੇ ਮੈਮ। ਓਕੇ ਜੀ। ਯੈਸ BP ਮੈਮ। 1 and 2 ਰੀਡ ਕਰ ਲਓ ਬੱਚਾ ਜੀ। ਹੈਲੋ ਮੈਮ। ਹਾਂਜੀ ਬੱਚੇ। ਮੈਮ ਜਿਵੇਂ ਇੰਟਰੋ ਚ ਹੈਵ ਦੇ ਨਾਲ ਐਡਵਰਸ ਲਿਖਿਆ ਹੈ, ਇਹਦੇ ਨਾਲ ਵਰਬ ਦੀ ਥਰਡ ਫਾਰਮ ਨਹੀਂ ਲੱਗਦੀ ਹੈਵ ਦੇ ਨਾਲ? ਨਹੀਂ ਜੀ ਬੱਚੇ ਸੈਂਟੈਂਸ ਦਾ ਹਿਸਾਬ ਹੁੰਦਾ। ਹੁਣ ਮੈਂ ਦੇਖੋ common these days have adversing effects। ਹੁਣ I have a pen, ਥਰਡ ਫਾਰਮ ਲੱਗੀ ਉੱਥੇ, ਨੋ ਮੈਮ। ਸੈਂਟੈਂਸ ਦਾ ਹਿਸਾਬ ਹੈ। ਠੀਕ ਹੈ ਬੱਚੇ। ਓਕੇ।
Not exactly. ਕਲੀਅਰ ਸਾਰਿਆਂ ਨੂੰ ਇੰਟਰੋ BP1 ਐਂਡ BP2? Yes. Yes, ma'am. ਹੁਣ ਮੂਵ ਕਰਦੇ ਹਾਂ ਕਨਕਲੂਜਨ ਦੇ ਉੱਤੇ। In conclusion, it is quite evident that ਕਹਿੰਦੇ ਇਹ ਚੀਜ਼ ਸਾਫ਼ ਹੈ there is no need to raise the price of sugary items, ਵੀ ਉਹਨਾਂ ਦੇ ਪ੍ਰਾਈਸ ਵਧਾਉਣ ਦੀ ਕੋਈ ਲੋੜ ਨਹੀਂ ਹੈਗੀ। ਗਵਰਨਮੈਂਟ ਨੂੰ, ਰੈਜੀਮਾਈ ਨੂੰ, ਹਾਇਰ ਅਥਾਰਟੀਜ਼ ਨੂੰ, ਪਾਵਰ ਹੋਲਡਰਸ ਨੂੰ ਨੀਡ ਕਰਦੀ ਹੈ not only to start initiatives but also make rules for companies। ਨਾ ਤਾਂ ਸਿਰਫ ਉਹਨਾਂ ਨੂੰ ਕੈਂਪਸ ਜਾਂ ਕਦਮ ਚੁੱਕਣ ਦੀ ਲੋੜ ਆ, ਪਰ ਹੋਰ ਕਿਹਦੀ ਲੋੜ ਆ? ਕੰਪਨੀਜ਼ ਨੂੰ ਐਲੀਮੀਨੇਟ ਕਰਨ ਦੀ ਲੋੜ ਆ ਜਿਹੜੀ ਕੰਜ਼ੰਪਸ਼ਨ ਹੋ ਰਹੀ ਹੈ ਜਾਂ ਪ੍ਰੋਡਕਸ਼ਨ ਹੋ ਰਹੀ ਹੈ ਥੀਸ ਈਟੇਬਲਸ। ਠੀਕ ਹੈ ਜੀ, ਤਾਂ ਆਪਾਂ ਦੋਨੇ ਪੁਆਇੰਟ ਆਪਣੇ ਕਨਕਲੂਜਨ ਦੇ ਵਿੱਚ ਦੇ ਚੁੱਕੇ। Yes, ma'am. ਸੋ ਮੈਂ ਦੁਬਾਰਾ ਤੋਂ ਰਿਪੀਟ ਕਰਦੀ ਹਾਂ, ਜਦੋਂ ਵੀ ਆਪਾਂ ਨੂੰ ਅਗਰੀ ਤੇ ਡਿਸਅਗਰੀ ਕੋ ਕਾਮਨ ਜੀ ਕੁਐਸਚਨ ਟਾਈਪ ਆ ਵੀ ਹਰੇਕ ਮਹੀਨੇ 'ਚ 4 ਪੇਪਰ ਹੁੰਦੇ ਨੇ ਤਾਂ ਇੱਕ ਵਾਰੀ ਆਉਂਦੀ ਹੀ ਆਉਂਦੀ ਆ ਜਿਵੇਂ ਬਾਰਗ੍ਰਾਫ ਰਿਪੀਟ ਹੁੰਦਾ। ਸੋ ਇਹਦੇ ਲਈ ਧਿਆਨ ਕੀ ਕਰਨਾ, ਜੇ ਤਾਂ ਉਹਨਾਂ ਨੇ ਪੁੱਛ ਲਿਆ ਟੂ ਵਟ ਐਕਸਟੈਂਡ ਹੁੰਦਾ ਬੱਚਾ ਜੀ ਵੀ ਤੁਸੀਂ ਕਿਹੜੀ ਹੱਦ ਤੱਕ ਇਸ ਚੀਜ਼ ਨਾਲ ਅਗਰੀ ਹੋ ਜਾਂ ਡਿਸਅਗਰੀ ਹੋ। ਠੀਕ ਹੈ, ਪਰ ਜੇ ਉਹਨਾਂ ਨੇ ਲਿਖਤਾ ਡੂ ਯੂ ਅਗਰੀ ਔਰ ਡਿਸਅਗਰੀ, ਮਤਲਬ ਜਾਂ ਤਾਂ ਤੁਸੀਂ ਅਗਰੀ ਹੋਵੋਗੇ ਜਾਂ ਤੁਸੀਂ ਕੀ ਹੋਵੋਗੇ? ਡਿਸਅਗਰੀ ਹੋਵੋਗੇ। ਜੇ ਅਗਰੀ ਹੋ ਤਾਂ BP1 ਐਂਡ BP2 ਤੁਹਾਡਾ ਅਗਰੀ ਦਾ ਹੋ, ਜੇ ਡਿਸਅਗਰੀ ਹੋ ਤਾਂ BP1 ਐਂਡ BP2 ਕਾਹਦਾ ਹੋਊਗਾ? ਡਿਸਅਗਰੀ ਦਾ ਹੋਊਗਾ। ਕਨਕਲੂਜਨ ਕੀ ਹੋਊਗਾ? ਜਿਹੜਾ BP1 ਦੇ ਵਿੱਚ ਪੁਆਇੰਟ ਸੀ ਤੇ BP2 ਦੇ ਵਿੱਚ ਪੁਆਇੰਟ ਸੀ। ਠੀਕ ਹੈ ਜੀ, Yes, ma'am. Yes, ma'am. ਕਲੀਅਰ ਸਾਰਿਆਂ ਨੂੰ? Yes, ma'am. Yes, Yes, ma'am. ma'am. ਸਕਰੀਨਸ਼ਾਟ ਲੈ ਲਓ ਜੀ। ਮੈਮ ਹਾਂਜੀ, ਮੈਮ ਜੇ ਇੱਕ ਐਗਰੀ ਦਾ ਇੱਕ ਡਿਸਐਗਰੀ ਦਾ ਬਣਾ ਤਾਂ ਫਿਰ ਗਲਤ ਹੋ ਜੂ ਮੈਮ ਇਹ? ਓਬਵੀਅਸਲੀ ਗੱਲ ਤਾਂ ਹੁਣ ਜੇ ਮੈਂ ਤੁਹਾਨੂੰ ਪੁੱਛਾਂ ਵੀ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਕਿ ਨਹੀਂ, ਇੱਕ ਗੱਲ ਤੁਸੀਂ ਮੈਨੂੰ ਸਹਿਮਤ ਦੀ ਕਹਿ ਦੋ, ਇੱਕ ਤੁਸੀਂ ਨਾ ਸਹਿਮਤ ਦੀ ਕਹਿ ਦੋ, ਮੈਂ ਕਿਹੜੇ ਪਾਸੇ ਜਾਊਂਗੀ? ਠੀਕ ਹੈ, ਨਹੀਂ ਇੱਕ ਪਾਸੇ ਜਾਓਗੇ। ਹਾਂਜੀ ਹਾਂਜੀ ਹਰਮਨ, ਜਿਹੜਾ ਇੱਕ ਤਾਂ ਸਹੀ ਜਾਊਗਾ ਨਾ ਮੈਮ? ਉਹ ਹੁੰਦਾ ਜੀ ਆਪਣੇ ਓਪੀਨੀਅਨ ਦਾ BP। ਜਦੋਂ ਆਪਾਂ ਨੂੰ ਪੁੱਛ ਲੈਂਦੇ ਨੇ ਟੂ ਵਟ ਐਕਸਟੈਂਟ, ਹੁਣ ਉਹਨਾਂ ਨੇ ਆਪਾਂ ਨੂੰ ਹੱਦ ਪੁੱਛ ਲਈ, ਹੱਦ ਆਪਣੀ ਇੱਕ ਦੂਸਰੀ ਨਾਲੋਂ ਵੱਧ ਹੋਊ ਤਾਂ ਆਪਾਂ ਕੀ ਕਰਦੇ ਹਾਂ ਵੀ ਜਿਹੜੀ ਘਣੀ ਜ਼ਿਆਦਾ ਸੀ ਉਹਦੇ 2 BP ਬਣਾ ਦਿੰਦੇ ਸੀ, ਜਿਹੜੀ ਘਣੀ ਘੱਟ ਸੀ ਉਹਦਾ 1 BP ਬਣਾ ਦਿੰਦੇ ਸੀ। ਹਾਂਜੀ ਹਾਂਜੀ ਉੱਥੇ 3 BP ਬਣਦੇ ਸੀ, ਇੱਥੇ ਆਪਣੇ 2 ਹੀ BP ਬਣਨਗੇ। ਠੀਕ ਹੈ ਜੀ, ਠੀਕ ਹੈ ਜੀ, ਓਕੇ ਮੈਮ। ਕੁਐਸਚਨ ਦਾ ਲੈ ਲਓ ਜੀ। ਮੈਂ ਕਲਾਸ ਦੇ ਵਿੱਚ ਪਾਰਟਿਸਿਪੇਟ ਕਰਨ ਲਈ Statement show ਕਰਿਓ। ਸਟੇਟਮੈਂਟ ਹੀ ਹੈ ਜੀ। ਕਲਾਸ ਦੇ ਵਿੱਚ ਤੁਹਾਨੂੰ ਬੁਲਵਾਉਣ ਦਾ ਮਕਸਦ ਹੁੰਦਾ, ਇੱਕ ਤਾਂ ਮੈਨੂੰ ਪਤਾ ਲੱਗ ਜਾਂਦਾ ਵੀ ਮੇਰੀ ਤੁਹਾਨੂੰ ਕਿੰਨੀ ਕੁ ਸਮਝ ਆ ਰਹੀ ਹੈ, ਇੱਕ ਉਹਦਾ ਕੀ ਹੈ ਤੁਸੀਂ ਜਾਗਦੇ ਰਹਿੰਦੇ ਹੋ, ਤੀਸਰੀ ਇਹ ਵੀ ਪਤਾ ਲੱਗਦਾ ਵੀ ਕਿਹੜਾ ਕਲਾਸ ਦੇ ਵਿੱਚ ਪਾਰਟਿਸਿਪੇਟ ਕਰ ਰਿਹਾ। ਮਿਊਟ ਰਹਿ ਕੇ ਤਾਂ ਬੱਚੇ ਕੋਈ ਫਾਇਦਾ ਨਹੀਂ, ਜਦੋਂ ਕੁਐਸਚਨ ਨਹੀਂ ਰਾਈਜ਼ ਹੋਊਗਾ ਤੁਹਾਡਾ ਫਿਰ ਤੁਹਾਨੂੰ ਇੰਨੇ ਦਾ ਆਪਾਂ ਹੁਸ਼ਿਆਰ ਵੀ ਨਹੀਂ ਵੀ ਆਪਾਂ ਨੂੰ ਸਾਰਾ ਸਮਝ ਆ ਜੇ। ਠੀਕ ਹੈ, ਸੋ ਪਲੀਜ਼ ਅਨਮਿਊਟ ਰਹਿ ਕੇ ਟੀਚਰ ਨੂੰ ਵੀ ਦੱਸਿਆ ਕਰੋ ਵੀ ਹਾਂਜੀ ਮੈਡਮ ਜੀ ਤੁਹਾਡੀ ਸਮਝ ਆਉਂਦੀ ਹੈ, ਜੇ ਨਹੀਂ ਆਉਂਦੀ ਤਾਂ ਰਿਪੀਟ ਕਰਾਇਆ ਕਰੋ। ਕਲੀਅਰ? Yes, ma'am. Okay, ma'am. Yes, Yes, ma'am. ma'am. ਡਨ। ਟਾਸਕ 2 ਦੇ ਵਿੱਚ ਕੁਐਸਚਨ ਟਾਈਪ ਦੇ ਵਿੱਚ, ਸੈਂਪਲ ਦੇ ਵਿੱਚ ਤੇ ਪੁਆਇੰਟਸ ਦੇ ਵਿੱਚ ਡਾਊਟ ਕੋਈ? ਹੈਲੋ No, ਮੈਮ। ma'am. No, ਹਾਂਜੀ ma'am. ਬੱਚੇ, ਹਾਂਜੀ ਬੱਚੇ। ਮੈਮ ਜੇ ਆਪਾਂ ਇਸ ਨਾਲ ਐਗਰੀ ਹੋਈਏ ਫਿਰ ਕਿੱਦਾਂ ਪੁਆਇੰਟ ਬਣਨਗੇ? ਫਿਰ ਅਗਰੀ ਹੋ ਕੇ ਕੀ ਹੋ ਜਾਣਗੇ ਵੀ ਗਵਰਨਮੈਂਟ ਨੂੰ ਕੀ ਕਰਨੇ ਚਾਹੀਦੇ ਨੇ? ਪ੍ਰਾਈਜ਼ ਵਧਾ ਦੇਣੇ ਚਾਹੀਦੇ ਨੇ। ਕਿਉਂ ਵਧਾ ਦੇਣੇ ਚਾਹੀਦੇ ਨੇ? ਵੀ ਕਾਮਨ ਹੋ ਚੁੱਕਿਆ, ਹਰੇਕ ਇੰਡੀਵਿਜੂਅਲ ਅਫੋਰਡ ਕਰੀ ਜਾਂਦਾ, ਜੇ
ਪ੍ਰਾਈਸਿਸ ਵੱਧ ਗਏ ਤਾਂ ਲੋਕ ਇਹਨੂੰ ਅਫੋਰਡ ਨਹੀਂ ਕਰ ਸਕਣਗੇ। ਇਹਦੇ ਅਗਰੀ ਵਾਲੇ ਦਾ ਤਾਂ ਬੱਚਾ ਪੁਆਇੰਟ ਕੋਈ ਸਹੀ ਹੈ ਹੀ ਨਹੀਂ, ਤਾਈਓ ਆਪਾਂ ਅਗਰੀ ਸਾਈਡ ਨਹੀਂ ਗਏ ਸੀ। ਓਕੇ ਮੈਮ। ਜਰਨਲ ਲਾਈਨ ਬਣਾਉਣੀ ਹੋਵੇ ਤਾਂ ਕਾਹਦੇ ਤੇ ਬਣਨੀ, ਫੂਡ ਤੇ? ਹੁਣ ਬੱਚੇ ਜਰਨਲ ਲਾਈਨ ਫੂਡ ਤੇ ਹੀ ਬਣੂਗੀ। ਮੇਨ ਗੱਲ ਕੀ ਹੈ, ਸ਼ੂਗਰੀ ਪ੍ਰੋਡਕਟ। ਤਾਂ ਜਰਨਲ ਲਾਈਨ ਕਾਤੇ ਬਣੂਗੀ? ਸ਼ੂਗਰੀ ਪ੍ਰੋਡਕਟਸ ਤੇ ਬਣੂਗੀ। ਠੀਕ ਹੈ। ਸ਼ੂਗਰੀ ਨੂੰ ਮੈਮ ਸ਼ੂਗਰ ਹੀ ਕਹਿ ਸਕਦੇ ਹਾਂ ਆਪਾਂ, ਕਿ ਸਵੀਟ ਵੀ ਕਹਿ ਸਕਦੇ ਹਾਂ ਬਈ? ਸਵੀਟ ਨਹੀਂ, ਜਿਹੜੇ ਪ੍ਰੋਡਕਟਸ ਹੁੰਦੇ ਨੇ ਕੰਟੇਨ ਹਾਇਰ ਲੈਵਲ ਆਫ ਸ਼ੂਗਰ। ਓਕੇ ਮੈਮ। ਲੈ ਲਾ। ਡਨ ਬੱਚੇ ਟਾਸਕ 2। ਯੈਸ ਮੈਮ। ਯੈਸ ਮੈਮ। ਹਾਂਜੀ ਮੈਮ। ਜੀਟੀ ਵਾਲਾ ਬੱਚਾ ਕਲਾਸ ਦੇ ਵਿੱਚ ਕੌਣ ਜਾਗਦਾ? ਮੈਂ ਜੀ। ਇਹ ਤੁਹਾਨੂੰ ਛੱਡ ਕੇ ਅੰਮ੍ਰਿਤਪਾਲ ਜਾਗਦੇ ਨੇ, ਸਿਮਰਨਜੀਤ, ਦੂਸਰੇ ਸਿਮਰਨਜੀਤ। ਹੈਗਾ ਕੋਈ ਜਾਗਦਾ ਕਲਾਸ 'ਚ? ਹਾਂਜੀ ਯੈਸ ਮੈਮ। ਮੈਮ। ਠੀਕ ਹੈ ਜੀ। ਜਾਗਣਾ ਬਹੁਤ ਜ਼ਰੂਰੀ ਹੈ ਕਲਾਸ ਦੇ ਵਿੱਚ, ਤੁਹਾਨੂੰ ਪਤਾ ਇਹ ਚੀਜ਼? ਯੈਸ ਮੈਮ। ਫੇਰ ਹੀ ਸਮਝ ਆਉਂਦੀ ਹੈ ਬੱਚੇ ਜੀ। ਜੇ ਤੁਸੀਂ ਜਾਗੋਗੇ ਨਹੀਂ ਫਿਰ ਕੀ ਸਮਝ ਆਊਗੀ? ਉਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਜੀ ਸਪੀਕਿੰਗ ਦੀ ਕਲਾਸ। ਆਪਾਂ ਕਿਹੜੇ ਕਿਊ ਕਾਰਡ ਤੇ ਆ ਗਏ ਸੀ? ਮੈਮ 11 ਤੇ। ਡਿਸਕ੍ਰਾਈਬ ਅ ਸਿਚੁਏਸ਼ਨ ਵੈਨ ਯੂ ਹੈਲਪਡ ਸਮਵਨ। ਆਪਾਂ ਅੱਜ 11th ਕਿਊ ਕਾਰਡ ਕਰਨਾ ਹੈ। ਡਿਸਕ੍ਰਾਈਬ ਅ ਸਿਚੁਏਸ਼ਨ ਵੈਨ ਯੂ ਹੈਲਪਡ ਸਮਵਨ। ਇੱਕ ਸਿਚੁਏਸ਼ਨ ਦੱਸਣੀ ਹੈ ਜਦੋਂ ਤੁਸੀਂ ਕਿਸੇ ਬੰਦੇ ਦੀ ਹੈਲਪ ਕੀਤੀ ਸੀ। ਹੁਣ ਹੈਲਪ ਕਰਨ ਲਈ ਇੱਕ ਕਿਊ ਕਾਰਡ ਪੁਰਾਣਾ ਕੀ ਸੀਗਾ? ਡਿਸਕ੍ਰਾਈਬ ਅ ਟਾਈਮ ਵੈਨ ਯੂ ਹੈਲਪਡ ਅ ਚਾਈਲਡ। ਇੱਕ ਟਾਈਮ ਜਦੋਂ ਤੁਸੀਂ ਇੱਕ ਬੱਚੇ ਦੀ ਹੈਲਪ ਕੀਤੀ ਹੋਵੇ। ਸੇਮ ਕਿਊ ਕਾਰਡ ਹੋ ਸਕਦਾ ਇਹਦੇ ਵਿੱਚ ਕਾਪੀ ਪੇਸਟ, ਬਟ ਜੇ ਤੁਸੀਂ ਕੀਤਾ ਹੋਵੇ। ਕਿਊ ਕਾਰਡ ਇੱਕ ਸੀਗਾ ਡਿਸਕ੍ਰਾਈਬ ਅ ਟਾਈਮ ਵੈਨ ਯੂ ਸਪੈਂਡ ਟਾਈਮ ਵਿਦ ਅ ਚਾਈਲਡ। ਇੱਕ ਬੱਚੇ ਨਾਲ ਟਾਈਮ ਸਪੈਂਡ ਕਰਿਆ ਸੀ, ਉਹਦੇ ਵਿੱਚ ਆਪਾਂ ਨੇ ਕਿਹਾ ਸੀ ਵੀ ਉਹਦੀ ਮੰਮੀ ਮੇਰੇ ਘਰੇ ਉਹਨੂੰ ਛੱਡ ਗਈ ਸੀ। ਉਹ ਵੀ ਬਣ ਸਕਦੀ ਆ ਸਟੋਰੀ। ਠੀਕ ਹੈ ਜੀ। ਯੈਸ ਮੈਮ। ਯੈਸ ਮੈਮ। ਹੁਣ ਪਹਿਲਾ ਕੀ ਉਹ what the situation was। ਸਿਚੁਏਸ਼ਨ ਕੀ ਸੀਗੀ? who the person was। ਪਰਸਨ ਕੌਣ ਸੀਗਾ? how you helped them। ਤੁਸੀਂ ਉਹਨਾਂ ਦੀ ਹੈਲਪ ਕਿਵੇਂ ਕੀਤੀ? and how you felt after helping him or her। ਕਿਵੇਂ ਦਾ ਤੁਸੀਂ ਫੀਲ ਕਰਿਆ ਜਿਹੜੀ ਮੇਲ ਸੀ ਜਾਂ ਫੀਮੇਲ ਸੀ ਉਹਦੀ ਹੈਲਪ ਕਰਨ ਤੋਂ ਬਾਅਦ। ਠੀਕ ਹੈ ਜੀ। ਕੀ ਮੈਮ ਇਹਦੇ 'ਚ ਸਿਚੁਏਸ਼ਨ ਆਪਾਂ ਸੀ? ਇਹ ਆਈਡੀਆ ਬੋਲ ਦਈਏ ਕਿ 올ਡ ਇੰਡੀਵਿਜੂਅਲ ਸੀ, ਟੈਕਨੋਲੋਜੀ ਬੂਸਟ ਹੋ ਗਿਆ ਉਹਨੂੰ, ਮਤਲਬ ਮੈਮ ਉਹਦੇ ਹਾਂਜੀ ਬਾਰੇ ਹਾਂਜੀ ਨੌਲੇਜ ਪ੍ਰੋਵਾਈਡ। ਬੋਲ ਸਕਦੇ ਹੋ ਜੀ। ਮੈਮ ਹੁਣ ਓਪਨ ਚਾਈਲਡ ਬਾਰੇ ਵੀ ਵੋਕੈਬਲਰੀ। ਬੋਲ ਸਕਦੇ? ਹਾਂਜੀ ਹਾਂਜੀ ਬੋਲ ਸਕਦੇ ਹੋ। ਠੀਕ ਹੈ। ਕਮੈਂਡੇਬਲ। ਕਮੈਂਡੇਬਲ ਦਾ ਮਤਲਬ? ਕਾਮਨ। ਹਾਂਜੀ। ਅਨਫੋਰਚੂਨੇਟਲੀ। ਮੈਮ ਅਨਲੱਕੀਲੀ। ਅਨਲੱਕੀਲੀ। ਜਿਹੜੀ ਚੀਜ਼ ਨਾ ਚਾਹੁੰਦੇ ਹੋਏ ਹੋਈ ਹੋਵੇ। ਉਸ ਤੋਂ ਬਾਅਦ ਇਜ਼। ਮੈਮ ਈਜ਼ੀ। ਈਜ਼ੀ ਜਾਂ ਐਫਰਟਲੈਸ, ਜਾਂ ਜਿਹਦੇ ਵਿੱਚ ਕੋਈ ਟਰਬਲ ਨਾ ਹੋਵੇ। ਇਮੈਂਸ। ਬਹੁਤ ਜ਼ਿਆਦਾ। ਮੈਮ ਬਹੁਤ ਖੁਸ਼। ਬਹੁਤ ਜ਼ਿਆਦੇ। ਪ੍ਰਾਊਡ ਐਜ਼ ਪੀਕੌਕ। ਮਾਣ ਮੈਮ ਮਹਿਸੂਸ ਹੋਣਾ। ਓਕੇ। ਫ੍ਰੀਕੁਐਂਟ। ਰੈਗੂਲਰ। ਕੰਟੀਨਿਊਸ। ਓਕੇ। ਮਟੀਰੀਅਲਿਸਟਿਕ। ਜ਼ਿਆਦਾ ਚੀਜ਼ਾਂ ਬਾਏ ਕਰਨੀਆਂ। ਓਕੇ। ਬ੍ਰਿਮਿੰਗ ਅਪ। ਬ੍ਰਿਮਿੰਗ ਅਪ ਮਤਲਬ ਫਿਲ ਅਪ ਜਾਂ ਫੁੱਲਫਿਲ ਹੋਣਾ, ਓਵਰਫਲੋ ਹੋਣਾ, ਭਰਿਆ ਹੋਇਆ ਹੋਣਾ ਕਿਸੇ ਚੀਜ਼ ਨਾਲ। ਇਨਸਟਿਲ। ਆਪਾਂ ਦਾ ਆਹੀ ਕੰਮ। ਹਾਂ। ਠੀਕ ਹੈ ਜੀ।
ਯੈਸ ਮੈਮ। ਮੈਮ ਲਾਸਟ ਵਾਲਾ ਦਾ ਮਤਲਬ ਦੱਸਿਓ, ਇਨਸਟਿਲ। ਇਨਕਲੂਡ ਕਰਨਾ ਜੀ। ਮੈਮ ਇੱਕ ਵਾਰ 7 ਦਾ ਦੱਸਿਓ। ਮਟੀਰੀਅਲਿਸਟਿਕ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨਹੀਂ ਕਹਿੰਦੇ, ਮਤਲਬ ਮਸ਼ੀਨੀ ਟੈਕਨੋਲੋਜੀ ਚੀਜ਼ਾਂ ਨੂੰ। ਓਕੇ ਮੈਮ। ਸੋ ਸਟਾਰਟ ਕਰਦੇ ਹਾਂ। ਡਿਵੈਲਪਿੰਗ the habit of helping other is commendable and I have always try to assist those around me to the best of my ability। ਕਹਿੰਦੇ ਕਿਸੇ ਦੀ ਹੈਲਪ ਕਰਨਾ ਵਧੀਆ ਹੈਗਾ, ਵਧੀਆ ਆਦਤ ਹੈ। ਕਹਿੰਦੇ ਮੈਂ ਹਮੇਸ਼ਾ ਟਰਾਈ ਕਰਦਾ ਵੀ ਮੈਂ ਦੂਸਰਿਆਂ ਨੂੰ ਹੈਲਪ ਕਰਾਂ, ਜਿਹੜੇ ਮੇਰੇ ਨੇੜੇ ਨੇ, ਜਿੰਨੀ ਕੁ ਮੇਰੀ ਅਬਿਲਿਟੀ ਆ ਮੈਂ ਉਹ ਤੋਂ ਵੀ ਬੈਸਟ ਉਹਨਾਂ ਦੀ ਕੀ ਕਰਾਂ, ਉਹਨਾਂ ਦੀ ਹੈਲਪ ਕਰਾਂ। ਠੀਕ ਹੈ ਜੀ। I want to share a particular moment। ਇੱਥੇ ਕੀ ਲਿਖੋਗੇ? Here I want to, ਕਿਉਂਕਿ ਹੁਣ ਇੱਥੇ ਮੈਂ ਸ਼ੇਅਰ ਕਰਨਾ ਚਾਹੁੰਦਾ ਇੱਕ particular moment। I left me overjoyed, ਜਦੋਂ ਮੈਂ ਬਹੁਤ ਜ਼ਿਆਦਾ ਖੁਸ਼ ਸੀਗਾ। About 2 months ago, 2 ਮਹੀਨੇ ਪਹਿਲਾਂ ਦੀ ਗੱਲ ਆ। ਮੈਂ ਕੀ ਅਟੈਂਡ ਕਰਿਆ ਸੀ? ਫੇਅਰ। ਫੇਅਰ ਕੀ ਹੁੰਦਾ? ਮੇਲਾ। ਹਾਂਜੀ, ਮੇਲਾ ਅਟੈਂਡ ਕੀਤਾ ਸੀ। ਆਈ ਆਫਰਡ। ਉਸ ਤੋਂ ਬਾਅਦ ਕੀ ਹੋਇਆ ਸੀ? ਜਦੋਂ ਮੈਂ ਬਹੁਤ ਜ਼ਿਆਦਾ ਭਰਿਆ ਹੋਇਆ ਸੀਗਾ। ਕਾਹਦੇ ਨਾਲ ਭਰਿਆ ਹੋਇਆ ਸੀ? ਐਕਸਾਈਟਮੈਂਟ ਨਾਲ ਭਰਿਆ ਹੋਇਆ ਸੀ। ਡਿਊਰਿੰਗ ਦ ਈਵਨਿੰਗ, ਡਿਊਰਿੰਗ ਦ ਈਵਨਿੰਗ ਕਹਿੰਦੇ ਈਵਨਿੰਗ ਦੇ ਦੌਰਾਨ ਕੀ ਚੀਜ਼ ਹੋਈ ਸੀਗੀ? ਇਨਕੁਆਇਰੀ।
Hello, ma'am. ਹਾਂਜੀ ਸਟੂਡੈਂਟਸ, ਸੌਰੀ ਬੱਚੇ। ਦੈਨ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਜੀ, ਕਹਿੰਦੇ ਜਦੋਂ ਮੈਂ ਉੱਥੇ ਗਿਆ ਫੇਅਰ ਦੇ ਵਿੱਚ, ਕਹਿੰਦੇ ਮੇਰੀਆਂ ਕਿ ਮੈਂ ਐਕਸਾਈਟਮੈਂਟ ਨਾ ਭਰ ਗਿਆ ਸੀ। ਡਿਊਰਿੰਗ ਦਾ ਈਵਨਿੰਗ ਅਰਾਊਂਡ 5 PM ਨੀਅਰ ਅ ਸਮਾਲ ਜਵੈਲਰੀ ਸ਼ਾਪ ਆਈ ਨੋਟਿਸਡ ਅ ਚਾਈਲਡ ਇਨ ਟੀਅਰਸ। ਉੱਥੇ ਮੈਂ ਕੀ ਦੇਖਿਆ, ਇੱਕ ਬੱਚਾ ਦੇਖਿਆ ਜਿਹੜਾ ਕੀ ਹੋਇਆ ਸੀ, ਅੱਖਾਂ ਉਹਦੀਆਂ ਪਾਣੀ ਨਾਲ ਭਰੀਆਂ ਹੋਈਆਂ ਸੀ, ਮਤਲਬ ਰੋ ਰਿਹਾ ਸੀ ਉਹ। ਕਦੋਂ ਦੇਖਿਆ ਸੀ? ਸ਼ਾਮ ਨੂੰ 5 ਵਜੇ। ਠੀਕ ਹੈ ਜੀ, ਇੱਥੇ ਦਾ ਕਲੀਅਰ। ਹੁਣ Yes, ਆਪਾਂ ma'am. ਵਟ ਦੇ ਸਿਚੁਏਸ਼ਨ ਤੱਕ ਆ ਗਏ। Approaching him, I discovered he was from another town named Dash। ਕੋਈ ਵੀ ਲੈ ਸਕਦੇ ਹੋ। ਕਹਿੰਦੇ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਉਹ ਕਿਸੇ ਹੋਰ ਟਾਊਨ ਦਾ, ਜਿਹਦਾ ਨਾਮ ਜੋ ਵੀ ਲੈ ਸਕਦੇ ਹੋ। Had come to the fair with his parents। ਤੇ ਆਪਣੇ ਮੰਮੀ ਡੈਡੀ ਨਾਲ ਉਹ ਮੇਲੇ ਚ ਆਇਆ ਸੀ। Unfortunately, he got separated from them and could not recall their whereabouts। ਤੇ ਕਹਿੰਦੇ ਉਹ ਉਹਦੇ ਮਾਪਿਆਂ ਤੋਂ ਗਵਾਚ ਗਿਆ ਅਨਫੋਰਚੂਨੇਟਲੀ, ਤੇ ਉਹਨੂੰ ਪਤਾ ਹੀ ਨਹੀਂ ਸੀ ਵੀ ਮੇਰੇ ਮੰਮੀ ਡੈਡੀ ਕਿੱਥੇ ਨੇਗੇ। ਬਿਫੋਰ ਇਨੀਸ਼ੀਏਟਿੰਗ ਦਾ ਤਾਂ ਉਸ ਤੋਂ ਬਾਅਦ ਕਿ ਬਿਫੋਰ ਇਨੀਸ਼ੀਏਟਿੰਗ ਟੂ ਰਿਸਰਚ ਫॉर ਹਿਸ ਪੇਰੈਂਟਸ, ਕਹਿੰਦੇ ਉਹਦੇ ਘਰਦਿਆਂ ਨੂੰ ਲੱਭਣ ਤੋਂ ਪਹਿਲਾਂ ਮੈਂ ਉਹਨੂੰ ਕੀ ਕਰਿਆ, ਕੁਝ ਕੁ ਸਨੈਕਸ ਖਵਾਏ, ਜਿਵੇਂ ਚਾਕਲੇਟ ਤੇ ਕੈਂਡੀਜ਼ ਖਵਾਤੀਆਂ। ਇਸ ਮਤਲਬ ਘਟਾਉਣਾ, ਉਹਦੇ ਸਟ੍ਰੈਸ ਨੂੰ ਘਟਾਉਣ ਦੇ ਲਈ ਮੈਂ ਕੀ ਕਰਤਾ ਵੀ ਉਹਨੂੰ, ਉਹ ਥੋੜਾ ਜਿਹਾ ਸਹੀ ਹੋ ਜੇ, ਮੈਂ ਉਹਨੂੰ ਕੀ ਕਰਤਾ, ਚਾਕਲੇਟ ਵਗੈਰਾ ਖਵਾਈਆਂ। ਦਾ ਬॉय ਨੇਮਡ ਪੀਟਰ, ਉਹਦਾ ਨਾਮ ਕੀ ਸੀ? ਪੀਟਰ ਸੀਗਾ। ਅਰਾਊਂਡ 10 ਇਅਰਸ 올ਡ, ਜਿਹੜਾ 10 ਸਾਲਾਂ ਦਾ ਸੀ ਲਗਭਗ। ਫਾਊਂਡ ਇਟ ਚੈਲੰਜਿੰਗ ਟੂ ਲੋਕੇਟ ਹਿਸ ਪੇਰੈਂਟਸ, ਜਿਹਨੂੰ ਔਖਿਆਈ ਆ ਰਹੀ ਸੀ ਆਪਣੇ ਘਰਦਿਆਂ ਨੂੰ ਲੱਭਣ ਦੇ ਵਿੱਚ। ਮਾਈ ਫਰੈਂਡ ਐਂਡ ਆਈ ਡਿਸਾਈਡਡ ਟੂ ਹੈਲਪ ਹਿਮ। ਮੈਂ ਤੇ ਮੇਰੇ ਦੋਸਤ ਨੇ ਫਿਰ ਡਿਸਾਈਡ ਕਰਿਆ ਵੀ ਹਾਂਜੀ ਅਸੀਂ ਉਹਦੀ ਕੀ ਕਰਾਂਗੇ, ਹੈਲਪ ਕਰਾਂਗੇ। ਕਲੀਅਰ? Yes, ma'am. ਇਨੀਸ਼ੀਅਲੀ ਕਹਿੰਦੇ ਸ਼ੁਰੂਆਤੀ ਤੌਰ ਤੇ ਕੀ ਕੀਤਾ, ਅਸੀਂ ਅਟੈਂਪਟ ਕਰਿਆ ਵੀ ਉਹਦੇ ਘਰਦਿਆਂ ਦਾ ਨਾਮ ਕੀ ਹੈ, ਬਟ ਡਿਊ ਟੂ ਹਿਸ ਯੰਗ ਏਜ ਹੀ ਕੁਡ ਨਾਟ ਪ੍ਰੋਵਾਈਡ ਦਾ ਇਨਫੋਰਮੇਸ਼ਨ। ਕਹਿੰਦੇ ਉਹ 10 ਸਾਲਾਂ ਦਾ ਬੱਚਾ ਸੀ, ਉਹਨੂੰ ਕੀ ਪਤਾ ਵੀ ਮੇਰੇ ਘਰਦਿਆਂ ਦਾ ਕੀ ਨਾਮ ਹੈ, ਉਹ ਤੋਂ ਸਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਹਾਊਐਵਰ ਹੀ ਹੈਡ ਹਿਸ ਪੇਰੈਂਟਸ ਫੋਨ ਨੰਬਰ ਇਨ ਹਿਸ ਪਾਕਟ। ਤੇ ਕਹਿੰਦੇ ਉਹਦੀ ਜੇਬ ਦੇ ਵਿੱਚ ਉਹਦੇ ਨਾਲ ਘਰਦਿਆਂ ਦਾ ਨੰਬਰ ਸੀਗਾ, ਬਾਈ ਹਿਸ ਗਾਰਡੀਅਨ, ਉਹਦੇ ਘਰਦਿਆਂ ਨੂੰ ਦਿੱਤਾ ਹੋਇਆ ਸੀਗਾ। ਕਹਿੰਦੇ ਫॉर ਸਿਚੁਏਸ਼ਨ ਲਾਈਕ ਦਿਸ, ਐਵੇਂ ਦੀ ਸਿਚੁਏਸ਼ਨ ਦੇ ਲਈ ਉਹਦੇ ਘਰਦਿਆਂ ਨੇ ਉਹਦੀ ਜੇਬ ਦੇ ਵਿੱਚ ਉਹਨੂੰ ਇੱਕ ਮੋਬਾਈਲ ਨੰਬਰ ਉਹਨਾਂ ਦਾ ਆਪਦਾ ਦਿੱਤਾ ਹੋਇਆ ਸੀ। This discovery brought immense joy for us। ਕਹਿੰਦੇ ਫਿਰ ਇਹ ਚੀਜ਼ ਜਿਹੜੀ ਸਾਨੂੰ ਲੱਭੀ, ਉਹਨੇ ਸਾਨੂੰ ਬਹੁਤ ਖੁਸ਼ ਕਰਤਾ ਵੀ ਹਾਂ ਚੱਲ ਹੁਣ ਅਸੀਂ ਇਹਨੂੰ ਇਹਦੇ ਘਰਦਿਆਂ ਕੋਲੋਂ ਭੇਜ ਦੇਵਾਂਗੇ। We dialed his parents' number and they promptly arrived at the location we were। ਅਸੀਂ ਉਹਦੇ ਘਰਦਿਆਂ ਨੂੰ ਫੋਨ ਲਾਇਆ ਤੇ ਉਹ ਸਿਚੁਏਸ਼ਨ ਤੇ ਆ ਗਏ, ਲੋਕੇਸ਼ਨ ਤੇ ਆ ਗਏ, ਸੌਰੀ, ਜਿੱਥੇ ਅਸੀਂ ਸੀਗੇ। Witnessing the child's happiness in and the gratitude from his parents made feel as proud as peacock। ਕਹਿੰਦੇ ਫਿਰ ਜਦੋਂ ਉਹਦੇ ਬੱਚਾ ਆਪਦੇ ਘਰਦਿਆਂ ਨੂੰ ਮਿਲਿਆ ਤੇ ਉਹ ਕਿੰਨਾ ਖੁਸ਼ ਹੋਇਆ, ਉਹਨੇ ਸਾਨੂੰ ਐਵੇਂ ਦੀ ਫੀਲਿੰਗ ਕਰਾਈ ਹੈ, proud as a peacock। To further ਗ੍ਰੈਜੂਏਟ delight, ਦਾ ਮੀਨਿੰਗ ਕੀ ਦੱਸਿਆ? ਗ੍ਰੈਜੂਏਟ ਨਾ ਮਤਲਬ ਆਪਾਂ ਨੇ ਇੱਕ ਫੀਲਿੰਗ ਨੂੰ ਐਕਸਪ੍ਰੈਸ ਕਰਨ ਦੇ ਲਈ ਵਰਡ ਕਹਿੰਦੇ ਹੁੰਦੇ, ਮੈਂ ਪੰਜਾਬੀ ਚ ਤੁਹਾਨੂੰ ਦੱਸ ਦਿੰਦੀ ਹਾਂ ਉਹਨੂੰ ਕੀ ਕਹਿੰਦੇ ਆਪਾਂ। ਇੱਕ ਸਟਰੋਂਗ ਫੀਲਿੰਗ ਜਦੋਂ ਆਪਾਂ ਕਿਸੇ ਬੰਦੇ ਨੂੰ ਐਪਰੀਸ਼ੀਏਟ ਕਰਦੇ ਹਾਂ। ਓਕੇ, ਠੀਕ ਹੈ। ਯੈਸ ਮੈਮ। ਟੂ ਫਰਦਰ ਡਿਲਾਈਟ ਪੀਟਰ, ਕਹਿੰਦੇ ਆਈ ਗਿਵ ਹਿਮ 2 more chocolate। ਕਹਿੰਦੇ ਫਿਰ ਮੈਂ ਉਹਨੂੰ ਹੋਰ ਚਾਕਲੇਟਾਂ ਦੇ ਦਿੱਤੀਆਂ 2। ਦਿਸ ਐਕਸਪੀਰੀਅੰਸ ਐਟ ਦਾ ਫੇਅਰ ਇਨ ਦਾ ਮਾਈ ਵਿਲੇਜ ਹਾਈਲਾਈਟਡ ਦਾ ਫੁਲਫਿਲ
ਇੰਪੈਕਟ ਆਫ ਹੈਲਪਿੰਗ ਅਦਰ ਸਪੈਸ਼ਲੀ ਅ ਯੰਗ ਚਾਈਲਡ ਨੀਡ। ਕਹਿੰਦੇ ਫਿਰ ਇਸ ਚੀਜ਼ ਨੇ ਕੀ ਕਰਿਆ, ਸਾਡੀ ਇੰਪੈਕਟ ਪਾਇਆ ਦੂਸਰਿਆਂ ਦੀ ਹੈਲਪ ਕਰਨ ਦਾ, ਤੇ ਸਪੈਸ਼ਲੀ ਜਿਹੜੇ ਯੰਗ ਬੱਚੇ ਨੂੰ ਲੋੜ ਸੀਗੀ। ਠੀਕ ਹੈ ਜੀ। ਬਸ ਕਹਾਣੀ ਕੀ, ਮੇਲੇ ਚ ਗਏ ਸੀ, ਜਵਾਕ ਗਵਾਚ ਗਿਆ, ਜਵਾਕ ਗਵਾਚ ਕੇ ਵੀ ਫਿਰ ਉਹ ਲੱਭ ਗਿਆ, ਫਿਰ ਉਹਦੇ ਘਰਦਿਆਂ ਦਾ ਫੋਨ ਨੰਬਰ ਲੱਭਿਆ, ਉਹਨੂੰ ਚਾਕਲੇਟ ਦਿੱਤੇ। ਠੀਕ ਹੈ ਜੀ, ਆਹੀ ਗੱਲ ਸੀ। ਯੈਸ ਮੈਮ। ਕਲੀਅਰ Yes, ਸਾਰਿਆਂ ਨੂੰ? ma'am. ਰੀਡ ਕਰ ਲਓ Yes, ਬੱਚੇ ma'am. ਜੀ। Yes, ma'am. ਹਾਂਜੀ ਬੱਚੇ, ਹੁਣ ਉਹਨੇ ਫਾਲੋਅਪ ਦੇ ਉੱਤੇ, ਫਾਲੋਅਪ ਚ ਕੀ ਪ੍ਰੋਬਲਮ ਆਉਂਦੀ ਹੈ ਬੱਚੇ? ਜਸਪ੍ਰੀਤ ਦੱਸੋ। ਮੈਮ ਲੈਂਥ ਘਟ ਜਾਂਦੀ ਹੈ। ਲੈਂਥ ਘਟ ਜਾਂਦੀ ਆ। ਯੈਸ ਮੈਮ, ਸੇਮ ਪ੍ਰੋਬਲਮ ਹੈ, ਲੈਂਥ ਘਟ ਜਾਂਦੀ ਹੈ। ਓਕੇ, ਕਿਸੇ ਹੋਰ ਨੂੰ ਕੋਈ ਪ੍ਰੋਬਲਮ? ਐਗਜ਼ੈਕਟ ਕਨੈਕਟਰਸ ਮੈਮ ਸਟਾਰਟਿੰਗ ਚ ਕਿਹੜੇ ਲੱਗਦੇ ਨੇ? ਓਕੇ, ਹੁਣ ਕੋਈ ਵੀ ਫਾਲੋਅਪ ਆ ਮੈਂ ਇਹਦੇ ਵਿੱਚੋਂ ਨਹੀਂ ਸੁਣਾਉਂਗੀ। ਠੀਕ ਹੈ। ਕਹਿੰਦੇ ਡੂ ਯੂ ਲਾਈਕ ਹੈਲਪਿੰਗ ਅਦਰਸ। ਹੁਣ ਲੋਕਾਂ ਦੀ ਹੈਲਪ ਕਰਨਾ ਤੁਹਾਨੂੰ ਪਸੰਦ ਹੈ? ਕਹਿੰਦੇ ਹਾਮੀ ਭਰਾਂਗੇ ਜਦੋਂ ਆਪਾਂ ਕੀ ਕਹਾਂਗੇ, ਐਬਸੋਲਿਊਟਲੀ, ਡੈਫੀਨੇਟਲੀ, ਬਿਨਾਂ ਕਿਸੇ ਸ਼ੱਕ ਤੋਂ ਵੀ ਹਾਂ ਬਈ ਮੈਨੂੰ ਪਸੰਦ ਹੈ। ਯੈਸ ਆਫ ਕੋਰਸ, I am a sort of person who usually help people and I like it a lot because it provides me internal satisfaction. There is no doubt helping others is a good thing, but whenever we help anybody, then we also get internal satisfaction that we did a good work. For instance, last month I helped a child, as I mentioned you in the cue card. So at that moment I like it a lot that I did a good work and I felt over the moon after doing that thing. So that is why I like helping others. ਹੁਣ ਮੈਂ ਜਮਾ ਸਿੰਪਲ ਸੁਣਾਇਆ, ਇੱਕ ਈਡੀਅਮ ਲਾਇਆ, ਇੱਕ ਐਗਜ਼ਾਮਪਲ ਲਾਇਆ। ਹੁਣ ਇਹਦੇ ਵਿੱਚ ਲੈਂਥ ਘਟੀ? ਨੋ ਮੈਮ। No, ma'am. ਸੁਣਾਉਣ ਦਾ ਤਰੀਕਾ ਹੋਏ। ਹੁਣ ਮੈਡਮ ਵਾਲੇ ਮੈਂ ਇਹ ਨਹੀਂ ਕਹਿੰਦੀ ਰੱਟਾ ਮਾਰ ਲਓ, ਪੜ੍ਹ ਲਓ। ਕਹਿੰਦੇ ਐਬਸੋਲੂਟਲੀ ਹਾਂ ਮੈਂ ਹੈਲਪ ਕਰਦਾ ਜੈਨੂਇਨਲੀ। ਹੁਣ ਕਹਿੰਦੇ ਟੂ ਬੀ ਵੈਰੀ ਓਨੈਸਟ, ਯੈਸ ਆਫ ਕੋਰਸ ਆਈ ਇੰਜੋਏ ਹੈਲਪਿੰਗ ਅਦਰਸ, ਪ੍ਰੋਵਾਈਡਿੰਗ ਅਸਿਸਟੈਂਸ ਟੂ ਦੋਜ਼ ਜਾਂ ਪ੍ਰੋਵਾਈਡਿੰਗ ਹੈਲਪ ਟੂ ਨੀਡੀ ਪੀਪਲ brings me true happiness, ਜਿਸ ਨਾਲ ਮੈਨੂੰ ਵਧੀਆ ਖੁਸ਼ੀ ਮਿਲਦੀ ਆ। I consistently find myself on cloud 9, ਮੈਂ ਆਪਦੇ ਆਪ ਨੂੰ cloud 9 ਤੇ ਫੀਲ ਕਰਦਾ after helping numerous individuals, ਬਹੁਤ ਸਾਰੇ ਲੋਕਾਂ ਦੀ ਮਦਦ ਕਰਨ ਤੋਂ ਬਾਅਦ। For instance, just yesterday ਮੈਂ ਹੈਲਪ ਕੀਤਾ ਬਸ ਇੱਕ ਅੰਕਲ ਦੀ, ਕਾਦੇ ਵਾਸਤੇ? ਗੇਨਿੰਗ ਨੌਲੇਜ ਅਬਾਊਟ ਟੈਕਨੀਕਲ ਗੈਜਟਸ। ਮੁਝੇ ਫॉर ਆਪਣਾ ਦਿਮਾਗ ਨਾਲ ਅਟੈਂਪਟ ਕਰਨਾ ਪਊ। ਪਹਿਲਾਂ ਪਤੇ ਦੀ ਗੱਲ ਕਰੋ, ਫਿਰ ਐਡੀਸ਼ਨਲ ਇਨਫੋਰਮੇਸ਼ਨ ਐਡ ਕਰੋ। ਜਦੋਂ 3-4 ਲਾਈਨਾਂ ਹੋ ਗਈਆਂ ਬਹੁਤ ਹੈ, ਬਾਲਾ ਵੱਡਾ ਵੀ ਨਹੀਂ ਖਿੱਚੀਦਾ ਹੁੰਦਾ। ਠੀਕ ਹੈ ਜੀ। Yes, ma'am. In your view, should children be taught to help others? ਕਹਿੰਦੇ ਤੁਹਾਡੇ ਵਿਊ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਹੈਲਪ ਕਰਨਾ? Of course, it is an interesting question. ਜਾਂ according to me, it is very interesting question. In my opinion, it is crucial to teach children to help others. ਇਹ ਜ਼ਰੂਰੀ ਹੈ ਬੱਚਿਆਂ ਨੂੰ ਸਿਖਾਉਣਾ, ਦੂਸਰਿਆਂ ਦੀ ਹੈਲਪ ਕਰਨਾ। Encouraging children and
assist those around from the young ages in despair. ਕੀ ਕਹਿ ਸਕਦੇ? Well, there is no doubt children are like clay and they can mold easily. If we taught them in their early age to help others, then they will follow it in their further life, which will be beneficial for them. They can learn moral values, ethics, and how to help others which need their help. ਠੀਕ ਹੈ ਜੀ? Yes, ma'am. ਕਹਿੰਦੇ ਹਾਊ ਕੈਨ ਵੀ ਇਨਕਰੇਜ, ਕਿਵੇਂ ਹੁਣ ਉਹਨਾਂ ਨੂੰ ਇਨਕਰੇਜ ਕਰਾਂਗੇ? there are several factors to encourage. There are several ways in which we can encourage a child to help others. Firstly, we should set example in front of them. We should tell stories to them about whenever we helped anybody. ਠੀਕ ਹੈ? also ਉਹਨਾਂ ਨੂੰ ਕੀ ਕਰਨਾ ਚਾਹੀਦਾ? also influence ਕਰਨਾ ਚਾਹੀਦਾ ਉਹਨਾਂ ਨੂੰ as much they can provide help. ਸਟਾਰਟਿੰਗ ਫਰੋਮ ਲਿਟਲ ਸਟੈਪਸ ਕਰਨਾ ਚਾਹੀਦਾ, ਸ਼ੁਰੂਆਤੀ ਛੋਟੇ ਛੋਟੇ ਸਟੈਪਸ ਤੋਂ ਉਹਨਾਂ ਨੂੰ ਹੈਲਪ ਲਈ ਇਨਕਰੇਜ ਕਰਨਾ ਚਾਹੀਦਾ। ਠੀਕ ਹੈ ਜੀ? Yes, ਕਹਿੰਦੇ ma'am. ਡੂ ਯੂ ਥਿੰਕ ਪੀਪਲ ਆਰ ਲੈਸ ਵਿਲਿੰਗ ਟੂ ਹੈਲਪ ਅਦਰਸ these days as compared to past? ਕਹਿੰਦੇ ਕੀ ਤੁਹਾਨੂੰ ਲੱਗਦਾ ਪਾਸਟ ਦੇ ਵਿੱਚ ਵੀ ਲੋਕ ਵੱਧ ਹੈਲਪ ਕਰਦੇ ਸੀ, ਹੁਣ ਘੱਟ ਕਰਦੇ ਨੇ? ਲੈਸ ਵਿਲਿੰਗ ਨੇ ਮਤਲਬ ਉਹਨਾਂ ਯੋਗ ਹੈ ਨਹੀਂਗੇ। Yes, ma'am. Yes, of course. Hectic schedule ਕਰਕੇ ਕੀ ਨੇ ਲੋਕ? Well, there is no doubt number of changes are witnessed in this modern era as compared to the past. Nowadays, people have hectic schedule by which they cannot have time, by which they do not have extra time to Lack give of time to help other others. people. ਥੋੜਾ ਜਿਹਾ ਮੈਮ ਪਾਸ ਨੂੰ ਵੀ ਕਰਨਾ ਹੈ ਸ਼ੋਅ ਇਹਦੇ ਵਿੱਚ। ਪਾਸਟ ਵਿੱਚ ਘੱਟ ਕਰਦੇ ਸੀ, ਵੱਧ ਕਰਦੇ ਸੀਗੇ ਹੈਲਪ, ਖੁਸ਼ੀ ਮਿਲਦੀ ਸੀ ਉਹਨਾਂ ਨੂੰ ਦੇਖ ਕੇ। ਸੋ ਦੈਟ ਇਜ਼ ਵਾਈ ਉਹ ਘੱਟ ਹੈਲਪ ਕਰਦੇ ਨੇ ਲੋਕਾਂ ਦੀ ਵਰਕਲੋਡ ਕਰਕੇ। ਉਹਨਾਂ ਕੋਲ ਖੁਦ ਦੇ ਲਈ ਟਾਈਮ ਨਹੀਂ, ਲੋਕਾਂ ਵਾਸਤੇ ਕਿਵੇਂ ਕੱਢਣਗੇ? ਠੀਕ ਹੈ ਜੀ? Do people trust others as much they used to past? ਕਹਿੰਦੇ ਹੁਣ ਲੋਕ ਵੱਧ ਟਰਸਟ ਕਰਦੇ ਨੇ ਨਾ? No. Nowadays people have more trust issues as compared to past days. In previous days people have blind trust on each other because they have that sort of nature in which they cooperate, coordinate with each other and share their thick and thin situations. But nowadays people like to live alone. They like to live in their private life. That is why they don't not like to share their personal things, which result in lack of trust. ठीक है जी? Among them. Clear? Yes, Yes, ma'am. ma'am. Yes, Ma'am. ma'am. ਕਹਿੰਦੇ how do people in your community help one another? ਤੁਹਾਡੀ community ਦੇ ਵਿੱਚ ਲੋਕ ਕਿਵੇਂ help ਕਰਦੇ ਨੇ? In my community ਮੈਂ observed ਕੀਤਾ ਹੈ, ਜਿਹੜੇ ਮੈਂਬਰ ਨੇ ਉਹ assist ਕਰਦੇ ਨੇ ਇੱਕ ਦੂਸਰੇ ਨੂੰ financial matters ਦੇ ਵਿੱਚ, ਮਤਲਬ ਪੈਸੇ ਦੇ ਤੌਰ ਤੇ help ਕਰਦੇ ਨੇ। ਟੂਡੇ ਵਰਡ ਦੇ ਵਿੱਚ ਕਹਿੰਦੇ ਮਨੀ ਬਹੁਤ ਜ਼ਿਆਦਾ ਮਹੱਤਵਪੂਰਨ ਰੋਲ ਪਲੇ ਕਰਦੀ ਹੈ। People often extend helping by providing financial support during difficult times, while offering suggestions is only a way aid someone in my neighborhood. Nowadays ਕਹਿੰਦੇ ਲੋਕ mainly money ਨਾਲ help ਕਰਦੇ ਨੇ, but in my community people usually exchange things with each other in order to help them. For example, if my neighbor need anything,
like food, sugar, anything, then without any hesitation, I like to give him or her for helping, because it is the rule of my community to stand by anybody if whenever they need. ठीक है जी? यस यस मैम सौखे ही Yes, फॉलो ma'am. अपने देख लो ਮੈਮ जी एक ਮੱਕਰ बारी ਵਾਲੇ ਵੀ ਕਰਾ ਦਿਓ ਥੋੜੇ ਜਿਹੇ। ਕਿਹੜੇ ਬੱਚੇ ਮੈਮ ਉਹਨਾਂ 'ਚ ਡਿਫਿਕਲਟੀ ਆਉਂਦੀ ਹੈ ਕਈ ਵਾਰ। ਕਿਹੜਿਆਂ ਚ ਮੈਮ ਬੱਚੇ should people be very kind when they help others? ਇਹ ਕਿੱਥੋਂ ਕਿਹੜੇ ਕੋ ਫॉलो ਪੜੀ ਜਾਂਦੇ ਹੋ? ਮੈਮ ਮੱਕਰ ਵਾਲੇ ਉਸ 'ਚ ਮੈਮ ਟੋਟਲ 11 ਨੇ। ਕੁਝ 11 ਨੇ? ਹਾਂਜੀ ਇੱਕ ਮਿੰਟ 12 ਮੈਮ। ਕਰਾਉਣੀ ਹੈ ਬੱਚੇ ਜੀ, ਮੈਂ ਪੀਡੀਐਫ ਓਪਨ ਕਰ ਲਾਂ। ਕਿੰਨਵਾਂ ਕਿਊ ਕਾਰਡ ਆ ਉਹਦੇ ਵਿੱਚ ਜੀ ਇਹ? ਮੈਮ 11th ਹੀ ਆ। Okay. ਕਹਿੰਦੇ should people be very kind when they help others? Yes, some people are very kind when they help others, but some are not. क्यों? Some people usually show their kindness towards each other whenever they help them. They usually expect them from same in a return. ठीक है जी? मैम स्क्रीन सही कर रही हो, पूरी शो नहीं हो रही। ठीक है? यस So should children be taught to be kind to others? कि बच्चों ਨੂੰ ਸਿਖਾਉਣਾ ਚਾਹੀਦਾ? Yes, definitely. Children should taught to kind others because it will help them in their further life, and they should learn how to respect others, older, sorry, and give love to the younger ones. Should parents help their kids with their homework? Whenever children are not able to complete their work, their parents should help them. But if children is able to do it, then parents can only guide them, but not fully help them, just totally help them. ठीक है जी? Yes मैम। What kind of advice should parents give to their children? Parents give number of advices to their children. Firstly, they tell them how to, sorry, they tell them to ਚੂਜ਼ ਰਾਈਟ ਪਾਥ ਇਨ देयर ਲਾਈਫ। ਪਹਿਲਾਂ ਤਾਂ ਉਹਨਾਂ ਨੂੰ ਕੀ ਕਹਿੰਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਕੀ ਕਰੋ, ਚੰਗਾ ਰਾਹ ਕਰੋ। ਦੈਨ ਅਗਲਾ ਕੀ ਹੈ, ਟਰਾਈ ਟੂ ਅਵੋਇਡ ਕਿਹੜੀ ਚੀਜ਼ ਨੂੰ, Bad ਲਾਇਜ਼ habit। ਨੂੰ, ਬੈਡ ਹੈਬਿਟਸ ਨੂੰ ਅਵੋਇਡ ਕਰਨਾ। ਦੈਨ ਥਰਡ ਚੀਜ਼ ਕੀ ਦੱਸਦੇ ਨੇ, ਰਿਸਪੈਕਟ ਕਰਨੀ 올ਡਰ ਵਨਸ ਦੀ ਤੇ ਯੰਗਰ ਵਨਸ ਦੇ ਲਵ ਕਰਨਾ। ਐਡਵਾਈਸ ਮੈਮ ਕੋਈ ਵੀ ਟਾਈਪ ਦੀ ਹੋ ਸਕਦੀ ਹੈ ਚਿਲਡਰਨਸ ਹਾਂਜੀ, ਲਈ। ਕੋਈ ਵੀ ਹੋ ਸਕਦੀ ਹੈ। ਟਾਈਮ ਨੂੰ ਮੈਨੇਜ ਕਰਨਾ, ਹੈਲਪ ਹਾਂਜੀ ਕਰਨੀ ਐਲਡਰਸ। ਹਾਂਜੀ ਹਾਂਜੀ। ਦੈਨ should parents give advice? Yes, ਆਪਣੇ ਬੱਚਿਆਂ ਨੂੰ ਗਾਈਡ ਕਰਨ ਦੇ ਲਈ ਪੇਰੈਂਟਸ ਨੂੰ ਡੈਫੀਨੇਟਲੀ ਉਹਨਾਂ ਨੂੰ ਐਡਵਾਈਸ ਦੇਣੀ ਚਾਹੀਦੀ ਹੈ, ਕਿਉਂਕਿ ਚਿਲਡਰਨ ਏਬਲ ਨਹੀਂ ਹੁੰਦੇ ਵੀ ਡਿਫਰੈਂਸ ਸਮਝ ਲੈਣ ਵਟ ਇਜ਼ ਰਾਈਟ ਐਂਡ ਰੋਂਗ। ਦੈਟਸ ਵਾਈ ਮੈਂ ਸੋਚਦਾ ਕਿਉਂਕਿ ਪੇਰੈਂਟਸ ਹੈਵ ਗ੍ਰੇਟ ਐਕਸਪੀਰੀਅੰਸ, that is why they should give advice them. Can kids provide any help to parents? This is definitely. Children can provide numerous kind of help to their parents. Firstly, some parents are not familiar with the technology. Children can tell them how to access it. Apart from this, can kids ਹੋਰ ਕੀ ਕਰ ਸਕਦੇ ਨੇ? ਇਨ ਹਾਊਸਹੋਲਡ ਚੋਰਸ ਬੱਚੇ ਕੀ ਕਰ ਸਕਦੇ ਨੇ, ਹੈਲਪ ਕਰ ਸਕਦੇ ਨੇ ਆਪਣੀ ਮਦਰਸ ਇਨ ਕੁਕਿੰਗ ਔਰ ਕਲੀਨਿੰਗ। ਯੈਸ ਮੈਮ। then do you liking helping others? ਹੋ ਗਿਆ in your ਯੈਸ viewpoint ਮੈਮ। children should be taught to help ਬਾਕੀ ਸਾਰੇ ਮੈਮ ਉਹੀ ਨੇ ਜਿਹੜੇ ਆਪਾਂ ਕੀਤੇ ਨੇ ਹੁਣ। ਠੀਕ ਹੈ ਜੀ, ਹਾਂ। ਕਲੀਅਰ ਸਾਰੇ? ਯੈਸ ਮੈਮ। यस Yes, मैम ma'am. यस
ਸੋ ਇੱਕ ਵਾਰੀ ਘਰੇ ਰਿਵਾਈਜ਼ ਕਰ ਲਿਆ ਕਰੋ। ਮੈਂ ਦੇਖੋ ਮੈਂ ਇੱਕ ਗਾਈਡ ਦੇ ਸਕਦੀ ਹਾਂ, ਮੇਰੇ ਕਰਾਉਣ ਤੋਂ ਬਾਅਦ ਇੱਕ ਵਾਰੀ ਖੁਦ ਰੀਡ ਕਰ ਲਿਆ। ਜੇ ਫਿਰ ਵੀ ਜ਼ਿੰਦਗੀ 'ਚ 5-10 ਮਿੰਟ ਹੈਗੇ ਤਾਂ ਵੀਡੀਓ ਜ਼ਰੂਰ ਦੇਖਿਆ ਕਰੋ। ਠੀਕ ਹੈ ਜੀ। ਮੈਮ ਹੁਣ ਵੀਡੀਓ ਨਹੀਂ ਆਈ ਮੈਮ ਦੀ ਹੋਰ ਕਿਉਂ ਕਰਤੇ? ਆਉਣਗੀਆਂ ਬੱਚੇ ਜੀ, ਉਹ ਹੌਲੀ ਹੌਲੀ ਬਣ ਰਹੀਆਂ ਨੇ ਨਾ, ਬੁੱਕਸ ਕਰਕੇ ਬਾਹਲਾ ਹੋ ਰਿਹਾ। ਹੁਣ ਜਦੋਂ ਤੁਹਾਡੇ ਆਰਡਰ ਆਉਂਦੇ ਨੇ ਇੱਕ ਬੁੱਕਸ ਦੇ, ਬਹੁਤ ਵਧੀਆ ਤੁਹਾਡਾ ਰਿਸਪੌਂਸ ਆ ਰਿਹਾ ਗਾ, ਜਿੰਨਿਆਂ ਨੇ ਵੀ ਕੀਤੇ ਨੇ, ਫਿਰ ਉਹ ਆਰਡਰ ਵੀ ਪ੍ਰਿਪੇਅਰ ਕਰਨਾ, ਉਹ ਕਾਫੀ ਚੀਜ਼ਾਂ ਦੇ ਵਿੱਚ ਉਲਝ ਰਹੇ ਜਿਹੜਾ ਹੈਗੇ। ਰੀਡਿੰਗ ਦਾ ਪੀਡੀਐਫ ਹੈ 399 ਦਾ, ਉਹ ਮੈਮ ਬੁੱਕ ਬਣੀ ਬਣਾਈ ਆਉਂਦੀ ਹੈ ਕਿ ਪੀਡੀਐਫ ਕਿਵੇਂ ਹੁੰਦਾ ਮੈਮ ਉਹ? ਕੱਲਾ ਬੱਚੇ ਉਹ ਫੋਨ ਤੇ ਆਊਗਾ ਪੀਡੀਐਫ। ਹੁਣ ਐਡੀ ਵੱਡੀ ਬੁੱਕ ਫੋਨ ਤੇ ਪੀਡੀਐਫ ਮੈਂ ਪ੍ਰੈਫਰ ਕਰੂੰਗੀ ਤੁਸੀਂ ਬੁੱਕ ਹੀ ਬਾਏ ਕਰ ਲਓ, ਹਾਰਡ ਕਾਪੀ। ਬੁੱਕ ਮੈਮ ਕਿੰਨੇ ਦੀ ਹੁੰਦੀ ਆ? ਪੀਡੀਐਫ 399 ਦਾ। ਬੁੱਕ ਬੱਚੇ Amazon ਤੇ ਚੈੱਕ ਕਰ ਲਿਓ, ਕਿਉਂਕਿ ਪ੍ਰਾਈਸਿਸ ਮੈਨੂੰ ਵੀ ਕਲੀਅਰ ਨਹੀਂ ਹੈਗੇ। ਓਕੇ ਮੈਮ। ਠੀਕ ਹੈ। ਓਕੇ। ਜਿਨ੍ਹਾਂ ਨੇ ਪੇਪਰ ਦੇਣਾ ਉਹਨਾਂ ਨੇ ਤਾਂ ਬਾਏ ਕਰ ਹੀ ਲਈ ਹੋਊਗੀ। ਗਗਨ ਕਰ ਲਈ? नो मैम हजे मैम पापा की सैलरी नहीं आई मैम, थोड़े दिनों से ਕਿਉਂ आऊंगी मैम फिर करूंगी। ਕਿਉਂ ਟਲ ਰਹੇ ਹੋ ਜੀ? नो मैम कर लेनी बाय मैम 1-2 दिन से। ਜਿਨ੍ਹਾਂ ਨੇ ਪੇਪਰ ਦੇਣਾ ਬੱਚੇ ਉਹ ਤਾਂ ਥੋੜਾ ਜਿਹਾ ਛੇਤੀ ਕਰੋ ਨਾ, ਕਿਉਂਕਿ ਉਹਨੂੰ ਪੜੋਗੇ ਵੀ ਇੰਨੀ ਛੇਤੀ ਤਾਂ ਉਹ ਵੀ ਰੀਡ ਨਹੀਂ ਹੋਣੀ। ਮੈਮ ਡਿਲੀਵਰੀ ਨੂੰ ਕਿੰਨੇ ਦਿਨ ਲੱਗ ਜਾਂਦੇ ਨੇ? ਮੈਮ ਲੱਗ ਰਾਈਟਿੰਗ ਦੀ ਜਾਂਦੇ ਬੁੱਕ ਹੋ। ਆਪਾਂ ਉਹਨਾਂ ਨੂੰ ਪੁੱਛਦੇ ਆ, ਤੁਹਾਨੂੰ ਮਿਲ ਗਈ? ਆਪਣਾ ਕੀ ਨਾਮ ਆ? ਸਤਪ੍ਰੀਤ ਕੀ ਤੁਹਾਨੂੰ ਮਿਲ ਗਈ ਬੱਚੇ? ਅੰਮ੍ਰਿਤਪਾਲ? नो मैम। ਹਾਲੇ ਤੱਕ ਹੋਈ ਨਹੀਂ? ਕਿੱਥੇ ਦਿਖਾ ਰਹੇ ਨੇ ਡਿਲੀਵਰੀ? मैम फ्राइडे। ਹੈਲੋ ਫਰਾਈਡੇ ਮੈਮ। ਨੂੰ ਦਿਖਾ ਰਹੇ ਨੇ? ਫਰਾਈਡੇ हाँ ਤੋਂ जी ਵੈਸੇ मैम ਤਾਂ ਪਹਿਲਾਂ ਹੀ ਮਿਲ ਜੂਗੀ, 6-7 ਦਿਨਾਂ ਦੇ ਵਿੱਚ ਆ ਹੀ ਜਾਂਦੀ ਹੈ ਡਿਲੀਵਰੀ। ਹੈਲੋ हाँ ਮੈਮ। जी। ਹਾਂਜੀ। ਲੱਗ ਜਾਂਦਾ ਹੈ ਮੈਮ। ਰਾਈਟਿੰਗ ਦੇ ਵਿੱਚ ਮਤਲਬ ਜਿਹੜੇ ਰਾਈਟਿੰਗ ਆ ਉਹ ਮਤਲਬ ਉਹਦੇ ਟੌਪਿਕ ਵਗੈਰਾ ਕਲੀਅਰ ਬੁੱਕ 'ਚ? ਟੌਪਿਕ, ਸੈਂਪਲ, ਵੋਕੈਬ, ਸਟਰਕਚਰਸ, ਟਾਸਕ 1 ਦੀਆਂ ਸਟਰਕਚਰਸ, ਟਾਸਕ 2 ਦੇ ਸਟਰਕਚਰਸ, ਸੈਂਪਲ, ਸਾਰਾ ਕੁਝ ਹੈ ਬੱਚੇ। ਮੈਂ ਤੁਹਾਨੂੰ ਤਾਈਓ ਤਾਂ ਕਿਹਾ ਵੀ ਵਰਥ ਹੈ। ਮੈਂ ਇਹ ਨਹੀਂ ਕਹਿ ਰਹੀ ਵੀ ਤੁਹਾਡਾ ਪੈਸਾ ਖਰਾਬ ਜਾਊਗਾ। ਠੀਕ ਹੈ ਮੈਮ। ਓਕੇ, ਸੋ ਲਿਸਨਿੰਗ ਦੇਖ ਲਓ ਜੀ। ਹੈਲੋ ਮੈਮ। ਹਾਂਜੀ। ਮੈਮ ਇੱਕ ਨਾ ਲਿਸਨਿੰਗ ਦੇ ਵਿੱਚ ਪ੍ਰੋਬਲਮ ਆ, ਮਤਲਬ ਵੀ ਉਹ ਨਾ ਜਦੋਂ ਕੋਈ ਪੁੱਛਦੇ ਨੇ ਨੇਮ ਵਗੈਰਾ, ਉਹਦੇ ਵਿੱਚ ਬੀ ਦਾ ਨਹੀਂ ਪਤਾ ਲੱਗਦਾ ਕਿ ਉਹ ਕਿਹੜੀ ਕਹਿੰਦੇ ਨੇਗੇ। ਬੱਚੇ ਉਹਨਾਂ ਦੀ ਪ੍ਰੋਨਾਂਸੀਏਸ਼ਨ ਸੁਣਿਆ ਕਰੋ ਨਾ। ਓਕੇ ਮੈਮ। ਹੁਣ ਜਿਵੇਂ ਮੈਂ ਕਹਾ ਵੈਨ, ਉਹ ਵੀ ਵਾਲੀ ਹੋ, ਬੈਨ, ਬੈਨ ਲਾ ਦੇਣਾ ਕਿਸੇ ਚੀਜ਼ ਤੇ। ਓਕੇ ਠੀਕ ਮੈਮ। ਹੈ। ਠੀਕ ਹੈ ਮੈਮ। ਸੋ ਲਿਸਨਿੰਗ ਪਹਿਲਾ ਟੈਸਟ ਕੀ ਆ? ਨੰਬਰ ਆਫ ਪੀਪਲ ਹੂ ਕੈਨ ਸਿਟ ਡਾਊਨ ਟੂ ਈਟ, ਕਿੰਨੇ ਨੰਬਰ ਪੀਪਲ ਕਰ ਸਕਦੇ ਨੇ। ਉਸ ਤੋਂ ਬਾਅਦ ਬੱਚੇ ਵੈਬਸਾਈਟ ਤੇ ਪੀਡੀਐਫ ਸ਼ੋ ਹੁੰਦਾ, Amazon ਦੇ ਉੱਤੇ ਬੁੱਕ ਹਾਰਡ ਕਾਪੀ ਪ੍ਰੋਵਾਈਡ ਹੈਗੀ ਹੈ ਜੀ। Amazon ਤੋਂ ਮਿਲੂਗੀ ਹਾਰਡ ਕਾਪੀ। ਅਗਲਾ ਹੈਗਾ ਕੈਨ ਗੋ ਆਊਟ ਟੂ ਸੀ ਦਾ ਡੈਸ਼, ਕਿਹਨੂੰ ਦੇਖਣ? ਟੈਰਿਸ ਐਜ਼ ਅ ਵਿਊ ਆਫ ਗਰੁੱਪ ਆਫ ਡੈਸ਼, ਗਰੁੱਪ ਆਫ ਕਿੰਨਾ ਦਾ ਵਿਊ? ਹੈਜ਼ ਅ ਡੈਸ਼, ਉਹ ਦੱਸਣਾ। ਗਿਵ ਅ ਡੈਸ਼, ਵਿਲ ਪ੍ਰੋਵਾਈਡ ਡੈਸ਼। ਮਤਲਬ ਡਾਇਰੈਕਟ ਕੁਐਸਚਨ ਪੁੱਛੇ ਗਏ ਨੇ, 1 ਵਰਡ ਔਰ ਅ ਨੰਬਰ ਹੈ। ਠੀਕ ਹੈ ਜੀ। ਮਿਊਟ ਕਰ ਲਓ ਸਾਰੇ ਆਪਣੇ ਆਪ ਨੂੰ। ਸਟਾਰਟ। Section 1. You will hear a woman phoning a hotel about holding a party there. First, you have some time to look at questions 1 to 7. You will see that there is an example that has been done for you. On this occasion only, the conversation relating to this will be played first. Good morning, Clare House Hotel. Andrew speaking. I'm the events manager. Andrew is the events manager.
so events has been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 7. Good morning, Clare House Hotel. Andrew speaking. I'm the events manager. Good morning, Andrew. My name's Samantha. I'm arranging a party for my parents' 50th wedding anniversary, and I'm ringing to ask about hiring a room sometime next September. Also, my parents and several of the guests will need accommodation. Okay, I'm sure we can help you with that. Will you be having a sit-down meal or a buffet? Probably a sit-down. And do you know how many people there'll be? Around 80, I think. Well, we have 2 rooms that can hold that number. One is the Adelphi room. That can seat 85, or hold over 100 if people are standing for a buffet. Right. If you have live music, there's room for 4 or 5 musicians in the gallery, overlooking the room. Our guests usually appreciate the fact that the music can be loud enough for dancing, but not too loud for conversation. Yes, I really don't like it when you can't talk. Exactly. Now, the Adelphi room is at the back of the hotel, and there are French windows leading out onto the terrace. This has a beautiful display of pots of roses at that time of the year. Which direction does it face? Southwest. So that side of the hotel gets the sun in the afternoon and early evening. Very nice. From the terrace, you can see the area of trees within the grounds of the hotel, or you can stroll through there to the river. That's on the far side, so it isn't visible from the hotel. Okay. Then another option is the Carlton room. This is a bit bigger. It can hold up to 110 people, and it has the advantage of a stage, which is useful if you have any entertainment, or indeed a small band can fit onto it. And can you go outside from the room? No, the Carlton room is on the first floor, but on one side the windows look out onto the lake. Lovely. I think either of those rooms would be suitable. Can I tell you about some of the options we offer in addition? Please do. As well as a meal, you can have an MC, a master of ceremonies, who'll be with you throughout the party. What exactly is the MC's function? I suppose they make a speech during the meal, if we need one, do they? That's right. All our MCs are trained as public speakers, so they can easily get people's attention. Many guests are glad to have someone who can make themselves heard above the chatter. And they're also your support. If anything goes wrong, the MC will deal with it, so you can relax. Great. I'll need to ask you about food, but something else that's important is accommodation. You obviously have rooms in the hotel, but do you also have any other accommodation? Like cabins, for example? Yes, there are 5 in the grounds, all self-contained. They each sleep 2 to 4 people and have their own living room, bathroom and small kitchen. That sounds perfect for what we'll need. Before you hear the rest of the conversation, you have some time to look at questions 8 to 10. Now listen and answer questions 8 to 10. Now, you have various facilities, don't you? Are they all included in the price of hiring the room? The pool, for instance? Normally you'd be able to use it, but it'll be closed throughout September for refurbishment, I'm afraid. The gym will be available, though, at no extra charge.
That's open all day from 6 in the morning until midnight. Right. And the tennis courts, but there is a small additional payment for those. We have 4 courts, and it's worth booking in advance, if you possibly can, as there can be quite a long waiting list for them. Right. Now, could we discuss the food? This would be dinner around 7 o'clock. That is the end of section 1. You now have half a minute to check your answers. Next question, ma'am. ਅੱਗੇ scroll ਕਰ ਦੋ ma'am. Now turn to section 2. Section 2. You will hear a holiday. Section 2 ਬੱਚੇ ਮੈਚ ਦਾ ਇਨਫੋਰਮੇਸ਼ਨ ਆ then 17 to 18 ਆਪਾਂ 2 ਚੂਜ਼ ਕਰਨੇ ਆ ਇੱਧਰ ਆਰਡਰ ਹੋ ਸਕਦੇ ਨੇ ਠੀਕ ਹੈ ਜੀ Holiday company representative talking to a group of tourists in a large hotel about things they can do during their holiday. First, you have some time to look at questions 11 to 16. Now listen carefully and answer questions 11 to 16. Hello everyone. I'm Jake Stevens and I'm your rep here at the hotel. I'm sure you'll all have a great time here. So, let me tell you a bit about what's on offer. I'll start by telling you about some of the excursions that are available for guests. One thing you have to do while you're here is go dolphin watching. On our boat trips, we pretty well guarantee you'll see dolphins. If you don't, you can repeat the trip free of charge. We organise daily trips for just €35. Unfortunately, there aren't any places left for this afternoon's trip, but come and see me to book for later in the week. If you're energetic, I'd recommend our forest walk. It's a guided walk of about 7 kilometres. There'll be a stop halfway, and you'll be provided with a drink and sandwiches. There's some fairly steep climbs up the hills, so you need to be reasonably fit for this one, with good shoes. Oh, and bring a waterproof in case it rains. It's just €25, all-inclusive, and it's every Wednesday. Then on Thursdays, we organise a cycle trip, which will give you all the fun of biking without the effort. We'll take you and your bike up to the top of Mount Lana and leave you to bike back. It's a 700-metre drop in just 20 kilometres, so this isn't really for inexperienced cyclists, as you'll be going pretty fast. And if it's a clear day, you'll have fantastic views. On our local craft tour, you can find out about the traditional activities in the island. And the best thing about this trip is that it's completely free. You'll be taken to a factory where jewellery is made, and also a ceramics centre. If you want, you can buy some of the products, but that's entirely up to you. The trip starts after lunch on Thursday, and you'll return by 6 p.m. If you're interested in astronomy, you may already know that the island's one of the best places in the world to observe the night sky. We can offer trips to the observatory on Friday for those who are interested.
They cost €90 per person, and you'll be shown the huge telescopes and have a talk from an expert who will explain all about how they work. Afterwards, we'll head down to Sunset Beach, where you can have a dip in the ocean if you want, before we head off back to the hotel. Finally, there's horse riding. This is organised by the Equestrian Centre over near Playa Cortino, and it's a great experience if you're a keen horseback rider, or even if you've never been on a horse before. They take you down to the beach, and you can canter along the sand and through the waves. It costs €35, and it's available every day. Before you hear the rest of the talk, you have some time to look at questions 17 to 20. Now listen and answer questions 17 to 20. So, there's plenty to do in the daytime, but what about nightlife? Well, the #1 attraction's called Musical Favourites. Guests enjoy a 3-course meal and unlimited free drinks, and watch a fantastic show, starting with musicals set in Paris, and then crossing the Atlantic to Las Vegas, and finally Copacabana. At the end, the cast members come down from the stage, still in their stunning costumes, and you'll have a chance to chat with them. It's hugely popular, so let me know now if you're interested, because it's no good leaving it until the last minute. It's on Friday night. Tickets are just €50 each, but for an extra €10, you can have a table right by the stage. If you'd like to go back in time, there's the Castle Feast on Saturday evening. It's held in a 12th century castle, and you eat in the great courtyard, with ladies in long gowns serving your food. You're given a whole chicken each, which you eat in the medieval way, using your hands instead of cutlery. And you're entertained by competitions where the horseback riders attempt to knock one another off their horses. Then you can watch the dancers in the ballroom and join in as well if you want. OK, so now if anyone has... That is the end of section 2. You now have half a minute to check your answers. Section 3. You will hear Stephanie, who is thinking about taking a 1-year course in children's literature, talking to Trevor, who is currently taking the course. First, you have some time to look at questions 21 to 25. Now listen carefully and answer questions 21 to 25. Hello, Trevor. Hello, Stephanie. You said you wanted to talk about the course I'm taking on literature for children. That's right. I'm thinking of doing it next year, but I'd like to find out more about it first. OK, well, as you probably know, it's a 1-year course. It's divided into 6 modules, and you have to take all of them. One of the most interesting ones, for me at least, was about the purpose of children's literature. You mean whether it should just entertain children or should be educational as well?
Right, and whether the teaching should be factual, giving them information about the world, or ethical, teaching them values. What's fascinating is that the writer isn't necessarily conscious of the message they're conveying. For instance, a story might show a child who has a problem as a result of not doing what an adult has told them to do, implying that children should always obey adults. Oh, I see what you mean. That module made me realise how important stories are. They can have a significant effect on children as they grow up. Actually, it inspired me to have a go at it myself, just for my own interest. I know I can't compete with the really popular stories, like the Harry Potter books. They're very good. And even young kids like my 7-year-old niece love reading them. I'm very interested in illustrations in stories. Is that covered in the course? Yes, there's a module on pictures and how they're sometimes central to the story. That's good. I remember some frightening ones I saw as a child, and I can still see them vividly in my mind years later. Pictures can be so powerful, just as powerful as words. I've always enjoyed drawing, so that's the field I want to go into when I finish the course. I bet that module will be really helpful. I'm sure it will. We also studied comics in that module, but I'm not convinced of their value, not compared with books. One of the great things about words is that you use your imagination, but with a comic you don't have to. But children are so used to visual input on TV, video games and so on. There are plenty of kids who wouldn't even try to read a book, so I think comics can serve a really useful purpose. You mean it's better to read a comic than not to read at all? Yes, I suppose you're right. I just think it's sad when children don't read books. What about books for girls and books for boys? Does the course go into that? Yes, there's a module on it. For years, lots of stories, in English at least, assumed that boys went out and did adventurous things, and girls stayed at home and played with dolls. I was amazed how many books were targeted at just one sex or the other. Of course, this reflects... Have a really useful purpose. You mean it's better to read a comic than not to read at all? Yes, I suppose you're right. I just think it's sad when children don't read books. What about books for girls and books for boys? Does the course go into that? Yes, there's a module on it. For years, lots of stories, in English at least, assumed that boys went out and did adventurous things, and girls stayed at home and played with dolls. I was amazed how many books were targeted at just one sex or the other. Of course, this reflects society as it is when the books are written. That's true. So it sounds as though you think it's a good course. Definitely. Before you hear the rest of the discussion, you have some time to look at questions 26 to 30. Now listen and answer questions 26 to 30. Have you been reading lots of children's stories to help you decide whether to take the course? Yeah, I've gone as far back as the late 17th century, though I know there were earlier children's stories. So does that mean you've read Perrault's fairy tales, Cinderella, the Sleeping Beauty, and so on? Yes, they must be important because no stories of that type had been written before. These were the first. Then there's the Swiss Family Robinson. I haven't read that. The English name makes it sound as though Robinson is the family's surname, but a more accurate translation would be the Swiss Robinsons because it's about a Swiss family who are shipwrecked, like Robinson Crusoe in the novel of a century earlier. Well, I never knew that. Have you read Hoffmann's The Nutcracker and the Mouse King? Wasn't that the basis for Tchaikovsky's ballet, The Nutcracker? That's right.
It has some quite bizarre elements. I hope you've read Oscar Wilde's The Happy Prince. It's probably my favourite children's story of all time. Oh, mine too. And it's so surprising because Wilde is best known for his plays, and most of them are very witty, but The Happy Prince is really moving. I struggled with Tolkien's The Lord of the Rings. 3 long books, and I gave up after 1. It's extremely popular, though. Yeah, but whereas something like The Happy Prince just carried me along with it, The Lord of the Rings took more effort than I was prepared to give it. I didn't find that. I love it. Another one I've read is Warhorse. Oh, yes, it's about the First World War, isn't it? Hardly what you'd expect for a children's story. Exactly, but it's been very successful. Have you read any... That is the end of section 3. Section 4. You will hear part of a lecture about a branch of archaeology called marine archaeology. First, you have some time to look at questions 31 to 40. Now listen carefully and answer questions 31 to 40. In today's class, I'm going to talk about marine archaeology, the branch of archaeology focusing on human interaction with the sea, lakes and rivers. It's the study of ships, cargoes, shipping facilities and other physical remains. I'll give you an example, then go on to show how this type of research is being transformed by the use of the latest technology. Atlit Yam was a village on the coast of the eastern Mediterranean, which seems to have been thriving until around 7000 BC. The residents kept cattle, caught fish, and stored grain. They had wells for fresh water. Many of their houses were built around a courtyard and were constructed of stone. The village contained an impressive monument, 7 half-ton stones standing in a semicircle around a spring that might have been used for ceremonial purposes. Atlit Yam may have been destroyed swiftly by a tsunami, or climate change may have caused glaciers to melt and sea levels to rise, flooding the village gradually. Whatever the cause, it now lies 10 metres below the surface of the Mediterranean, buried under sand at the bottom of the sea. It's been described as the largest and best preserved prehistoric settlement ever found on the seabed. For marine archaeologists, Atlit Yam is a treasure trove. Research on the buildings, tools, and the human remains has revealed how the bustling village once functioned, and even what diseases some of its residents suffered from. But of course, this is only one small village, one window into a lost world. For a fuller picture, researchers need more sunken settlements, but the hard part is finding them. Underwater research used to require divers to find shipwrecks or artifacts, but in the second half of the 20th century, various types of underwater vehicles were developed, some controlled from a ship on the surface,
and some of them autonomous, which means they don't need to be operated by a person. Autonomous underwater vehicles, or AUVs, are used in the oil industry, for instance, to create maps of the seabed before rigs and pipelines are installed. To navigate, they use sensors, such as compasses and sonar. Until relatively recently, they were very expensive and so heavy that they had to be launched from a large vessel with a winch. But the latest AUVs are much easier to manoeuvre. They can be launched from the shore or a small ship, and they're much cheaper, which makes them more accessible to research teams. They are also very sophisticated. They can communicate with each other and, for example, work out the most efficient way to survey a site or to find particular objects on the seabed. Field tests show the approach can work. For example, in a trial in 2015, 3 AUVs searched for wrecks at Marzimmemi, off the coast of Sicily. The site is the final resting place of an ancient Roman ship, which sank in the 6th century AD, while ferrying prefabricated marble elements for the construction of an early church. The AUVs mapped the area in detail, finding other ships carrying columns of the same material. Creating an internet in the sea for AUVs to communicate is no easy matter. Wi-Fi networks on land use electromagnetic waves, but in water these will only travel a few centimetres. Instead, a more complex mix of technologies is required. For short distances, AUVs can share data using light, while acoustic waves are used to communicate over long distances. But more creative solutions are also being developed, where an AUV working on the seabed offloads data to a second AUV, which then surfaces and beams the data home to the research team using a satellite. There's also a system that enables AUVs to share information from seabed scans and other data. So, if an AUV surveying the seabed finds an intriguing object, it can share the coordinates of the object, that is, its position, with a nearby AUV that carries superior cameras, and arrange for that AUV to make a closer inspection of the object. Marine archaeologists are excited about the huge potential of these AUVs for their discipline. One site where they're going to be deployed is the Gulf of Baratti off the Italian coast. In 1974, a 2,000-year-old Roman vessel was discovered here in 18 metres of water. When it sank, it was carrying medical goods in wooden or tin receptacles. Its cargo gives us insight into the treatments available all those years ago, including tablets that are thought to have been dissolved to form a cleansing liquid for the eyes. Other Roman ships went down nearby, taking their cargoes with them. Some held huge pots made of terracotta. Some were used for transporting cargoes of olive oil, and others held wine. In many cases, it's only these containers that remain, while the wooden ships have been buried under silt on the seabed. Another project that's about to be... That is the end of section 4. You now have half a minute to check your answers. Check answers, guys.
That is the end of the listening test. In the IELTS test, you would now have 10 minutes to transfer your answers to the answer sheet. Inquiry about booking hotel room for event नाम है जी मैं तो ठीक है जी Yes, ma'am. ਸੋ ਜੀਟੀ ਵਾਲੇ ਬੱਚੇ ਲੀਵ ਕਰ ਸਕਦੇ ਹੋ ਮੀਟਿੰਗ ਜੇ ਕੋਈ ਡਾਊਟ ਆ ਤਾਂ ਪੁੱਛ ਲਓ ਜੀ ਹਾਂਜੀ ਅਮਨਦੀਪ ਥੈਂਕ ਯੂ ਬੱਚਾ ਜੀ ਥੈਂਕ ਯੂ ਜੀਟੀ ਵਾਲੇ ਸਟੂਡੈਂਟਸ ਲੀਵ ਕਰ ਸਕਦੇ ਹੋ ਮੀਟਿੰਗ ਮੈਮ ਐਗਜ਼ਾਮ ਦੇ ਵਿੱਚ ਮੈਥਸ ਆਉਂਦੇ ਆ ਲਿਸਨਿੰਗ ਚ ਕਿਸੇ ਕਿਸੇ ਦੇ ਵਿੱਚ ਠੀਕ ਮਤਲਬ ਰੇਅਰ ਹੀ ਹੈ ਰੇਅਰ ਆਊਗਾ ਮਤਲਬ ਇੰਨਾ ਪੱਕਾ ਨਹੀਂ ਹੁੰਦਾ ਵੀ ਇਹ ਆਊਗਾ ਹੀ ਆਊਗਾ ਠੀਕ ਹੈ ਸੋ ਹੁਣ ਮੈਂ ਟਾਸਕ 1 ਦੀ ਸਕਰੀਨ ਸ਼ੇਅਰ ਕਰੂੰਗੀ ਵੇਟ ਫॉर 1 ਮਿੰਟ
ਹਾਂਜੀ ਬੱਚੇ, ਸੋ ਇਸ ਵੀਕ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਬਾਰ ਤੇ ਐਨਾਲਾਈਜ਼ ਕਰੋ ਜੀ ਬਾਰ ਕੀ ਦਿੱਤਾ ਹੋਇਆ। ਮੈਂ ਤੁਹਾਡੇ ਤੋਂ ਪੁੱਛਣਾ ਵੀ ਬਾਰ ਚਾਰਟ ਦੱਸ ਕੀ ਰਿਹਾ, ਵੀ ਤੁਹਾਨੂੰ ਕਿੰਨੀ ਕੁ ਸਮਝ ਆਉਂਦੀ ਹੈ। ਸਾਰੇ ਰੀਡ ਕਰੋ, ਮੈਂ ਕਿਸੇ ਨੂੰ ਵੀ ਪੁੱਛ ਸਕਦੀ ਹਾਂ, ਠੀਕ ਹੈ। ਅਸ਼ਨਪ੍ਰੀਤ, ਕੀ ਸਮਝ ਆਇਆ ਟਾਸਕ ਚੋਂ? ਮੈਮ ਇਹਦੇ ਚ ਬਾਰ ਗ੍ਰਾਫ ਜਿਹੜਾ ਦਿੱਤਾ ਹੋਇਆ ਉਹਦੇ ਚ ਐਂ ਸ਼ੋ ਕੀਤਾ ਹੋਇਆ ਕਿ ਵੀ ਜਿਹੜਾ ਡਿਪਾਰਟਮੈਂਟ ਆ ਹਨਾ, ਕਿ ਵੀ ਉੱਥੇ ਜਿਹੜੇ ਵਰਕਰਸ ਨੇ ਹਨਾ ਉਹਨਾਂ ਦੀ ਹਨਾ ਜਿਹੜੀ ਪਰਫੋਰਮੈਂਸ ਆ ਉਹ ਡਿਫਰੈਂਟ ਫੈਕਟਰਸ ਜਿਹੜੇ ਦਿੱਤੇ ਹੋਏ ਆ ਉਹ ਉਹਨਾਂ ਨਾਲ ਕਿਵੇਂ ਅਫੈਕਟ ਕਰਦੀ ਆ ਤੇ ਡਿਫਰੈਂਟ ਏਜ ਗਰੁੱਪ ਦਿੱਤੇ ਹੋਏ ਨੇ। ਓਕੇ, ਵੀ ਜਿਹੜੇ 18 ਤੋਂ ਲੈ ਕੇ 30 ਤੱਕ ਆ ਉਹਨਾਂ ਨੂੰ ਟੀਮ ਸਪਿਰਿਟ ਕਿੰਨਾ ਅਫੈਕਟ ਕਰ ਰਹੀ ਆ, ਜਿਹੜੇ ਮਤਲਬ ਕਿਹੜੀ ਚੀਜ਼ ਉਹਨਾਂ ਨੂੰ ਕਿੰਨਾ ਅਫੈਕਟ ਕਰ ਰਹੀ ਆ। ਸਮਝ ਆ ਗਏ? ਕਹਿੰਦੇ the bar graph below shows the result of a survey conducted by a personal department as a major company. The survey was carried out on two groups of workers. ਦੋ ਤੇ ਕੀਤਾ ਗਿਆ ਸੀ, ਜਿਹੜੇ ਇੱਕ ਸੀਗੇ 18 ਤੋਂ 30, ਦੂਸਰੇ ਸੀਗੇ 40 45 ਤੋਂ 60 and shows factor affecting their work performance. ਵੀ ਟੀਮ ਸਪਿਰਿਟ ਉਹਨਾਂ ਦੀ ਵਰਕ ਪਰਫਾਰਮੈਂਸ ਨੂੰ ਕਿੰਨਾ ਅਫੈਕਟ ਕਰ ਰਹੀ ਹੈ, ਚਾਂਸ ਫॉर ਪਰਸਨਲ ਡਿਵੈਲਪਮੈਂਟ ਕਿੰਨਾ ਅਫੈਕਟ ਕਰ ਰਿਹਾ ਹੈ, ਰਿਲੈਕਸਡ ਵਰਕਿੰਗ এনवायरमेंट ਕਿੰਨਾ ਉਹਨਾਂ ਨੂੰ ਅਫੈਕਟ ਕਰ ਰਿਹਾ। ਠੀਕ ਹੈ ਜੀ, ਕਲੀਅਰ ਹੋ ਗਿਆ?
ਯੈਸ ਮੈਮ। ਯੈਸ ਮੈਮ। ਟਾਸਕ ਦੀ ਪਹਿਲਾਂ ਆਪਾਂ ਦਿੰਨੇ ਹੁੰਨੇ ਆ ਇੰਟਰੋ ਇਹਦੀ ਕੀ ਬਣਾਵਾਂਗੇ ਦੇਖੋ ਜੀ। ਕਹਿੰਦੇ the information regarding the factors that had ਸਰਵੇ ਸੀ ਮਤਲਬ past ਸੀ ਤਾਂ pastly had use ਕਰਾਂਗੇ impact on working fulfillment among two groups of workers age groups ਕਿਹੜੇ ਨੇ 18 to 30 and 45 to 60 has been depicted by the assigned bar graph ਕਿਹਦੇ ਦੁਆਰਾ ਦਿਖਾਇਆ ਗਿਆ ਦਿੱਤੇ ਹੋਏ ਬਾਰ ਗ੍ਰਾਫ ਦੇ ਦੁਆਰਾ ਕੀ ਦਿਖਾਇਆ ਜਾ ਰਿਹਾ ਜਿਹੜੇ ਫੈਕਟਰਸ ਨੇ ਉਹ ਇੰਪੈਕਟ ਪਾ ਰਹੇ ਨੇ ਬੰਦਿਆਂ ਦੀ ਕੰਮ ਕਰਨ ਦੀ ਫੁਲਫਿਲਮੈਂਟ ਮਤਲਬ ਪ੍ਰੋਡਕਟਿਵਿਟੀ ਦੇ ਉੱਪਰ ਠੀਕ ਹੈ ਜੀ ਯੈਸ ਮੈਮ। ਮੈਮ ਓਵਰਆਲ ਦੱਸਾਂਗੇ ਮੈਕਸਿਮਮ ਤੇ ਮਿਨੀਮਮ ਮੈਕਸਿਮਮ ਕੀ ਹੈ ਸਭ ਤੋਂ ਜ਼ਿਆਦਾ ਮੈਮ ਚਾਂਸ ਫॉर ਪਰਸਨਲ ਡਿਵੈਲਪਮੈਂਟ ਤੇ ਸਭ ਤੋਂ ਜ਼ਿਆਦਾ ਇਫੈਕਟ ਕੌਣ ਹੋ ਰਹੇ ਨੇ 18 to 13 ਏਜ ਗਰੁੱਪ ਵਾਲੇ ਤੇ ਸਭ ਤੋਂ ਘੱਟ ਕੌਣ ਹੋ ਰਹੇ ਨੇ 45 to 60 ਏਜ ਫਿਰ ਕੀ ਬਣ ਜਾਊਗਾ overall it is viewed that maximum performance ਹੁਣ ਇਹਨੂੰ ਲਿਖਣ ਦੇ ਦੋ ਤਰੀਕੇ ਨੇ ਜਾਂ ਤਾਂ ਲਿਖੋਗੇ overall the factors affect most the people ਜਿਹੜੇ ਕਿਹੜੇ ਏਜ ਗਰੁੱਪ ਤੋਂ ਆਉਂਦੇ ਨੇ ਯੰਗ ਏਜ ਗਰੁੱਪ ਤੋਂ ਤੇ ਲੀਸਟ ਕਿਹਨੂੰ ਕਰਦੇ ਨੇ 올ਡਰ ਨੂੰ ਇੱਥੇ ਕੀ ਬਣਾਤੀ ਵੀ ਜ਼ਿਆਦਾਤਰ ਲੋਕ ਕਾਦੇ ਦੁਆਰਾ ਅਫੈਕਟ ਹੁੰਦੇ ਨੇ ਮਨੀ ਦੁਆਰਾ ਤੇ ਲੀਸਟ ਕਾਦੇ ਦੁਆਰਾ ਹੁੰਦੇ ਨੇ ਵਰਕਿੰਗ ਇਨਵਾਇਰਨਮੈਂਟ ਦੇ ਦੁਆਰਾ ਦੇਖੋ ਜੀ ਮਨੀ ਕਿੱਥੇ ਆ ਮਨੀ ਦੁਆਰਾ ਸਭ ਤੋਂ ਜ਼ਿਆਦਾ ਹੋ ਰਹੇ ਨੇ ਨਾ ਦੋਨੇ ਤੇ ਲੀਸਟ ਕਿਹਦੇ ਦੁਆਰਾ ਹੋ ਰਹੇ ਨੇ ਵਰਕਿੰਗ ਇਨਵਾਇਰਨਮੈਂਟ ਦੇ ਦੁਆਰਾ ਮੈਮ ਇੱਥੇ ਪਰਸੈਂਟੇਜ ਕਿੱਥੇ ਸ਼ੋ ਕਰਿਆ ਹੋਇਆ ਮੈਮ ਤੁਸੀਂ ਲਿਖਿਆ ਹੋਇਆ ਨਾ ਪਰਸੈਂਟੇਜ ਨਹੀਂ ਦਿੱਤੀ ਹੋਈ ਬੱਚੇ ਮੈਮ ਨੰਬਰ 'ਚ ਆਣਾ ਡਾਟਾ ਬੱਚੇ ਇੱਥੇ ਨਾ ਲਿਖਣਾ ਭੁੱਲ ਗਏ ਉਰੇ ਪਰਸੈਂਟੇਜ ਆਉਣੀ ਸੀ ਡਾਟਾ ਪਰਸੈਂਟੇਜ ਚ ਆ ਓਕੇ ਮੈਮ ਠੀਕ ਹੈ ਇੱਥੇ ਲਿਖਿਆ ਹੋਇਆ ਉੱਥੇ ਮਿਸ ਆਊਟ ਹੋ ਗਿਆ ਲਿਖਿਆ ਹੋਇਆ ਸੋ ਹੁਣ ਅਗਲੀਆਂ ਸੈਂਟੈਂਸ ਯਾਦ ਕਰੋ ਦੱਸੋ ਜੀ ਕਿਵੇਂ ਬਣਨਗੇ ਕਿਹੜੀ ਕਿਹੜੀ ਸਟਰਕਚਰ ਲੱਗੂਗੀ ਮੈਮ ਟੀਮ ਸਪਿਰਿਟ ਵਾਲੀ ਤੇ ਸਿਮਿਲਰ ਵਾਲੀ ਲੱਗੂਗੀ ਮਿਲਰ ਮੈਮ ਚਾਂਸ ਵਾਲੀ ਤੇ ਮੈਮ ਫॉर नो twice as much ਮੈਮ ਇਹਦੇ ਵਿੱਚ ਏਜ ਗਰੁੱਪ ਦੇ ਰਿਕਾਰਡਿੰਗ ਪੜਨਗੇ ਬੀਬੀ ਹੁਣ ਦੇਖੋ ਜੀ ਦੋ ਚ ਆਪਾਂ ਸਿਮਿਲਰ ਵਾਲੀ ਲਾ ਸਕਦੇ ਹਾਂ ਵਰਕਿੰਗ ਇਨਵਾਇਰਨਮੈਂਟ ਤੇ ਟੀਮ ਸਪਿਰਿਟ ਦੇ ਵਿੱਚ ਇੱਕ ਥਾਵੇਂ ਡਿਫਰੈਂਸ ਵਾਲੀ ਲਾ ਦਾਂਗੇ ਇੱਕ ਥਾਵੇਂ ਸਟੂਡੈਂਟ ਵਾਲੀ ਲੱਗ ਜੂਗੀ ਠੀਕ ਹੈ ਮੈਮ ਟਵਾਈਸ ਐਜ਼ ਵਾਲੀ ਵੀ ਲੱਗ ਜੂਗੀ ਟਵਾਈਸ ਐਜ਼ ਮੱਚ ਵਾਲੀ ਵੀ ਲੱਗ ਜੂਗੀ ਦੇਖੋ ਇਹਦੇ ਵਿੱਚ 20 ਇਹਦੇ ਵਿੱਚ 40 ਮਤਲਬ ਦੁੱਗਣਾ ਹੋ ਗਿਆ ਦੁੱਗਣੇ ਨੂੰ ਕੀ ਕਹਿੰਦੇ ਹੁੰਦੇ ਆ ਟਵਾਈਸ ਐਜ਼ ਮੱਚ ਕਹਿ ਦਿੰਦੇ ਹੁੰਦੇ ਆ ਠੀਕ ਹੈ ਜੀ ਨੈਗਲੀਜੇਬਲ ਡਿਫਰੈਂਸ ਵੀ ਦੱਸ ਦਵਾਂਗੇ ਮੈਮ ਰਿਸਪੈਕਟੇਸ਼ਨ ਵਾਲੀ ਤੇ ਫॉलोड ਵਾਲੀ ਹਾਂਜੀ ਸੋ ਮੈਂ ਨਾਲ ਹੀ ਲਿਖਾਉਂਗੀ ਦੇਖੋ ਜੀ ਟੂ ਬਿਗਨ ਵਿਦ ਪਾ ਕੇ ਪਰਫਾਰਮੈਂਸ ਆਫ ਬੋਥ ਏਜ ਗਰੁੱਪ ਜਿਹੜੀ ਪਰਫਾਰਮੈਂਸ ਸੀਗੀ ਦੋਨਾਂ ਏਜ ਗਰੁੱਪ ਦੀ ਵਾਸ ਅਫੈਕਟਡ ਸਿਮਿਲਰਲੀ ਬਾਈ ਟੀਮ ਸਪਿਰਿਟ ਅਕਾਊਂਟਡ ਐਸ ਕਿੰਨਾ ਸੀ 60 ਈਚ ਮਤਲਬ ਪਹਿਲੇ ਏਜ ਗਰੁੱਪ ਨੂੰ ਵੀ 60% ਦੂਸਰੇ ਨੂੰ ਵੀ 60% ਸਿਮਿਲੈਰਿਟੀ ਕਿਹਦੇ ਵਿੱਚ ਸੀ ਟੀਮ ਸਪਿਰਿਟ ਦੇ ਵਿੱਚ ਕਿਵੇਂ ਲਾਈਨ ਬਣਾਈ ਪਰਫਾਰਮੈਂਸ ਆਫ ਬੋਥ ਏਜ ਗਰੁੱਪ was affected past ਦੀ ਗੱਲ ਸੀ had ਦੀ ਗੱਲ ਸੀਗੀ ਸਰਵੇ ਦੀ ਗੱਲ ਸੀ affected by similarly by team spirit ਕਿੰਨਾ ਸੀਗਾ ਉਹ 60 ਸੀਗਾ each ਦੇ ਲਈ
ਪਹਿਲੀ ਸਟਰਕਚਰ ਕੋਈ ਡਾਊਟ? No, ma'am. No, ma'am. ਮੈਮ ਜੇ ਹੁਣ ਆਪਾਂ ਐਵੇਂ ਲਿਖਣੀ ਹੋਵੇ ਵੀ ਜਿਹੜੀ ਵਰਕ এনवायरमेंट ਆ ਵੀ ਉਹ ਵੀ ਤੁਹਾਨੂੰ ਹਾਂਜੀ ਸਿਮਿਲਰ ਹੈ ਸੇਮ ਤੇ ਟੀਮ ਵੀ ਮੈਮ ਸਿਮਿਲਰ ਕਿੱਥੇ ਹੈ। ਵੀ ਲਿਖ ਸਕਦੇ ਪਹਿਲੇ ਚ ਕੋਈ ਡਾਊਟ? No, ma'am. ਰੱਖਿਆ ਨਹੀਂ। Hello, ma'am. Hello, ma'am. ਹੁਣ ਉਸ ਤੋਂ ਬਾਅਦ ਵਿੱਚ ਸੌਰੀ ਜਿਹੜੀ ਇੰਟਰਪਸ਼ਨ ਹੋ ਰਹੀ ਹੈ, ਅਗਲਾ ਹੈਗਾ the work accomplishment of workers aged between 18 to 30 ਕੀ ਸੀਗੀ influenced by chance for personal development was significantly। ਹੁਣ by chance ਕਿੰਨੀ ਇਫੈਕਟ ਹੋਈ ਆ, ਉਹ ਕਿੰਨੀ ਸੀਗੀ ਪਹਿਲੇ ਏਜ ਗਰੁੱਪ ਦੇ ਵਿੱਚ, ਕਿੰਨੀ ਸੀਗੀ ਨੀਅਰ ਅਬਾਊਟ 98 ਮੈਮ। ਸਿਗਨੀਫੀਕੈਂਟਲੀ ਮੋਰ ਸੀ। ਹੁਣ ਆਪਾਂ ਪਰਸੈਂਟੇਜ ਨਹੀਂ ਦੱਸੀ, ਕਹਿੰਦੇ ਸਿਗਨੀਫੀਕੈਂਟਲੀ ਮੋਰ ਸੀਗੀ, ਕਿੰਨੀ ਸੀ ਲਗਭਗ ਕਿੰਨੀ ਸੀ 98% ਸੀਗੀ। ਬਾਏ ਕਿਹਦੇ ਦੇ ਦੁਆਰਾ ਏਜ ਆਫ 18. 80 to 30. 80 to 30 ਠੀਕ ਹੈ ਜੀ। Yes, ma'am. Ma'am आप एक अद्धा Ma'am, repeat skip करियो। कर सकते हो ना? ਹਾਂਜੀ मैम आप skip दोबारा कर दस्यो। सकते हो वीडियो? ਇੱਕ ਮਿੰਟ ਰਜੇ ਵੇਟ। ਹੁਣ ਕਿੱਥੇ ਚਲ ਜਾਂਦੇ ਹੋ ਬਾਰ-ਬਾਰ?
ਐਕਚੁਅਲੀ ਪਤਾ ਕੀ ਹੈ, ਅੱਜ ਮੈਮ ਹੋਰੇ ਬਾਹਰ ਨੇ ਤਾਂ ਕਰਕੇ ਨਾਲ ਇਨਕੁਆਇਰੀ ਆ ਜਾਂਦੀ ਹੈ, ਤਾਂ ਕਰਕੇ ਸੌਰੀ ਬੱਚੇ, ਨਾਲ ਹੀ ਇਨਕੁਆਇਰੀ ਦੇਣੀ ਪੈਂਦੀ ਹੈ, ਦੈਟ ਇਜ਼ ਵਾਈ ਕਿਤੇ ਨਹੀਂ ਜਾਂਦੀ ਹੁੰਦੀ, ਸੁਣੀ ਜਾਂਦੀ ਹੁੰਦੀ ਆ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਜੀ, ਹੋਪਫੁਲੀ ਹੁਣ ਕੋਈ ਇੰਟਰਪਸ਼ਨ ਨਾ ਹੋਵੇ। ਸੋ ਆਪਾਂ ਕਰਦੇ ਹਾਂ ਜੀ, ਪਹਿਲੇ ਦੁਬਾਰਾ ਤੋਂ ਹੀ ਰਿਪੀਟ ਕਰ ਦਿੰਨੀ ਹੁੰਨੀ ਆ। ਪਹਿਲਾਂ ਕੀ ਕੀਤਾ ਹੋਇਆ ਜੀ, ਟੂ ਬਿਗਿਨ ਵਿਦ ਨਾਲ ਕਿਹਾ ਕਿ ਜਿਹੜੀ ਦੋਨੇ ਏਜ ਗਰੁੱਪ ਦੀ ਪਰਫਾਰਮੈਂਸ ਹੈ ਉਹ ਕੀ ਹੁੰਦੀ ਹੈਗੀ, ਕਹਿੰਦੇ ਸਿਮਿਲਰ ਪੁਆਇੰਟ ਸੀ। ਸਿਮਿਲਰ ਪੁਆਇੰਟ ਕੀ ਹੁੰਦਾਗਾ, ਜੋ ਸੇਮ ਹੁੰਦਾ ਮੈਮ। ਸੇਮ ਸੇਮ, percentage ਹੋਵੇ। ਠੀਕ ਹੈ। ਦ ਵਰਕ ਫਿਰ ਸਿਮਿਲਰ ਵਾਲੀ ਕਲੀਅਰ ਹੋ ਗਈ। Yes, ma'am. ਮੈਨੂੰ ਵਰਕ ਮੈਮ ਵਰਕ ਹਾਂਜੀ এনवायरमेंट ਵਾਲੇ ਦਾ ਨਾਲ ਲਿਖ ਹਾਂਜੀ ਸਕਦੇ ਮੈਮ। ਆ। work environment, हाँ similarly happened in work environment, ਜਿਹੜਾ ਕਿੰਨੇ ਤੇ ਸੀਗਾ, accounted as nearly 25, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆ ਲਿਖਿਆ ਹੋਇਆ VIS VIS ਦਾ ਮਤਲਬ ਕੀ ਹੁੰਦਾ, ਬਾਈ ਮੈਮ। ਜਦੋਂ ਆਪਾਂ ਕੰਪੇਅਰਡ ਲਿਖਣਾ ਹੋਵੇ, ਐਸ ਕੰਪੇਅਰਡ ਟੂ ਦੇ ਲਈ ਆ ਵਰਡ ਯੂਜ਼ ਹੁੰਦਾ ਜੀ। ਇਹ ਅੱਜ ਮੈਂ ਨਵੀਂ ਚੀਜ਼ ਸਿਖਾ ਰਹੀ ਹਾਂ, ਐਸ ਕੰਪੇਅਰਡ ਲਈ ਇਹ ਯੂਜ਼ ਕਰਾਂਗੇ ਵੀ ਵਰਕ ਅਕੰਪਲਿਸ਼ਡ ਹੈਗੀ ਹੈ ਜਿਹੜੀ ਵਰਕਰਸ ਦੀ ਏਜ ਬਿਟਵੀਨ 18 to 30 ਇਨਫਲੂਐਂਸਡ ਹੋਈ ਬਾਈ ਚਾਂਸ, ਉਹ ਕਿੰਨੀ ਸੀ, ਸਿਗਨੀਫਿਕੈਂਟਲੀ ਮੋਰ ਸੀਗੀ, ਕਿੰਨੀ ਸੀਗੀ, ਨੀਅਰਲੀ ਅਬਾਊਟ 98 ਸੀਗੀ, as compared to people of age 45 to 60, ਠੀਕ ਹੈ ਜੀ। Yes, ma'am. Yes, ma'am. then ਦੋ clear ਪਹਿਲੇ, Yes, then ਹਾਂਜੀ ਮੈਮ। relaxed working environment, ਕਹਿੰਦੇ ਹੁਣ ਜਿਹੜਾ relaxed working environment ਸੀ ਉਹਨੇ 80% performance workers ਦੀ ਕੀ ਕੀਤੀ ਸੀ, ਅਫੈਕਟ ਕੀਤੀ ਸੀ, as compared to ਕਿੰਨਾ ਦੇ, ਜਿਹੜੇ old multitude ਸੀਗੇ, ਜਿਹੜੇ ਕਿੰਨੇ ਸੀਗੇ, 30% ਸੀਗੇ, ਠੀਕ ਹੈ ਜੀ। Yes, Yes, ma'am. In contrast, older people's work had impact. Older people ਦਾ work environment ਕਿੰਨਾ ਸੀਗਾ, work had impact ਕਿੰਨਾ ਸੀਗਾ, 57 ਸੀਗਾ, due to competent boss, competent boss ਕਰਕੇ ਉਹਨਾਂ ਦੇ ਕਿੰਨਾ ਪ੍ਰਭਾਵ ਪਿਆ ਸੀ, 57 ਪਿਆ ਸੀਗਾ, ਠੀਕ ਹੈ ਜੀ। ਫਿਰ ਇੱਥੇ ਆਪਾਂ ਕੀ ਕਰਤਾ, ਮੇਲ ਵਾਲੇ ਦਾ ਛੱਡਤਾ, ਇੱਕ ਆਪਾਂ ਛੱਡਤਾ ਕਿਉਂਕਿ ਆਪਾਂ ਨੂੰ ਜ਼ਰੂਰੀ ਨਹੀਂ ਵੀ ਆਪਾਂ ਸਾਰੇ ਡਾਟੇ ਮੈਂਸ਼ਨ ਕਰਨੇ ਨੇ। Yes, ma'am. Yes. ਠੀਕ ਹੈ। ਸੋ ਕੰਪੀਟੈਂਟ ਬੌਸ ਵਾਲੇ ਦੇ ਵਿੱਚ ਆਪਾਂ ਇੱਕ ਹੀ ਡਾਟਾ ਦੱਸਿਆਗਾ, ਠੀਕ ਹੈ। Yes, ਦੈਨ ma'am. ਇਨ ਕੰਟਰਾਸਟ ਕਹਿੰਦੇ ਜਿਹੜੇ 올ਡਰ, ਸੌਰੀ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਆਲਮੋਸਟ ਟਵਾਈਸ ਐਜ਼ ਮਚ ਵਾਲੀ, ਟਵਾਈਸ ਐਜ਼ ਮਚ ਵਾਲੀ ਆਪਾਂ ਇੱਥੇ ਲਾਤੀ ਵੀ ਟਵਾਈਸ ਐਜ਼ ਮਚ ਪਰਫਾਰਮੈਂਸ ਆਫ ਅਡਲਟ ਦੀ ਅਫੈਕਟ ਕਿਹਦੇ ਨਾਲ ਹੋਈ ਸੀ, ਜੌਬ ਸਿਕਿਉਰਿਟੀ ਦੇ ਨਾਲ, ਕਿਹਦੇ ਨਾਲੋਂ, 42 ਕਿਹਦੀ ਸੀ, ਐਲਡਰ ਦੇ ਨਾਲੋਂ, ਤਾਂ ਦੁੱਗਣੀ ਹੋਈ ਸੀ। ਤਾਂ ਟਵਾਈਸ ਐਜ਼ ਮਚ ਵਾਲੀ ਜਿੱਥੇ ਆਪਾਂ ਦੁੱਗਣੀ ਲਾਉਣੀ ਹੁੰਦੀ ਆ ਵੀ ਮੈਨੂੰ ਤਾਂ ਆ ਚੀਜ਼ ਨੇ 20% ਅਫੈਕਟ ਕਰਿਆ, ਦੂਸਰੇ ਨੂੰ ਨਾ 40 ਕਰਿਆ, ਮਤਲਬ ਟਵਾਈਸ ਐਜ਼ ਮਚ ਕਿਹਨੂੰ ਅਫੈਕਟ ਕਰ ਰਿਹਾ, ਦੂਸਰੇ ਨੂੰ, ਮੇਰੇ ਨਾਲ, ਠੀਕ ਹੈ ਜੀ। Yes, ma'am. ਜੌਬ ਸਿਕਿਉਰਿਟੀ ਦਾ ਕੋਈ ਡਾਊਟ, No, ma'am. No, ma'am.
ਕਰਾਂਗੇ BP2 ਕਰਾਂਗੇ BP2 ਕਾਹਦਾ ਕਰਾਂਗੇ ਇਸ ਦਾ ਸੇਮ ਦੇਖੋ ਜੀ ਵਿਜ਼ੀਬਲ ਆ BP2 ਵੀ ਹੁਣ ਮੈਂ BP ਨਾਲ ਕਿਉਂ ਕਰ ਰਹੀ ਹਾਂ ਕਿਉਂਕਿ ਤੁਹਾਨੂੰ ਸਕਰੀਨ ਵੀ ਨਾਲ ਵਿਜ਼ੀਬਲ ਹੋਈ ਜਾਵੇ मैम स्क्रीन नहीं शो हो रही ਹੋ ਰਹੀ ਹੈ यस मैम Yes, ma'am. ਹੁਣ ਮੂਵਿੰਗ ਫਰਦਰ ਪਾ ਕੇ ਦਾ ਇੰਪੈਕਟ ਔਨ ਵਰਕਿੰਗ ਰਿਸਪੌਂਸ ਕਾਹਦਾ ਇੰਪੈਕਟ ਸੀਗਾ ਵਰਕਿੰਗ ਰਿਸਪੌਂਸ ਦਾ ਅਡਲਟ ਤੇ ਇੰਡੀਵਿਜੂਅਲ ਦੇ ਉੱਤੇ ਕਿੰਨਾ ਸੀਗਾ ਆਫ ਰਿਸਪੈਕਟ ਫਰੋਮ ਕਲੀਗਸ ਜਿਹੜੇ ਰਿਸਪੈਕਟ ਮਿਲ ਰਹੀ ਸੀ ਉਹਨਾਂ ਦੇ ਕਲੀਗ ਦੁਆਰਾ ਨੋਟਿਸ ਕਿੰਨੇ ਦੇ ਕੀਤਾ ਗਿਆ ਸੀ 49 ਤੇ ਸੌਰੀ 39 ਤੇ 42 ਰਿਸਪੈਕਟਿਵਲੀ ਕੀ ਹੁੰਦਾ ਪਹਿਲੀ ਚੀਜ਼ ਪਹਿਲੇ ਨੂੰ ਦੱਸੋਗੀ ਹੁਣ ਮਤਲਬ ਪਹਿਲਾਂ ਕੀ ਲਿਖਿਆ ਅਡਲਟ ਲਿਖਿਆ ਤਾਂ ਅਡਲਟ ਨੂੰ ਕਿੰਨਾ ਕਰ ਰਹੀ ਹੈ 39 올ਡਰ ਬਾਅਦ ਚੋਂ ਲਿਖਿਆ ਤਾਂ 올ਡਰ ਨੂੰ ਕਿੰਨਾ ਕਰ ਰਹੀ ਆ 42 ਕਰ ਰਹੀ ਆ ਕੱਲ ਨੂੰ ਮੈਂ ਟਰਾਈ ਕਰੂੰਗੀ ਤੁਹਾਨੂੰ ਸਾਰਿਆਂ ਨੂੰ ਸਟਰਕਚਰਸ ਕਰਾਉਂਗੀ ਠੀਕ ਹੈ ਸੋ ਦੈਟ ਆਪਣੀਆਂ ਰਿਵਾਈਜ਼ ਹੋ ਜਾਣ ਮੈਂ ਅੱਜ ਹੀ ਮਟੀਰੀਅਲ ਤਿਆਰ ਕਰਕੇ ਰੱਖੂੰਗੀ ਆਪਾਂ ਸਾਰੀਆਂ ਕੱਲ ਨੂੰ ਸਟਰਕਚਰ ਕਰਾਂਗੇ ਬਾਰਗ੍ਰਾਫ ਦੀ ਠੀਕ ਆ ਫਿਰ ਉਸ ਤੋਂ ਬਾਅਦ ਕਹਿੰਦੇ ਜਿਹੜਾ ਪ੍ਰਮੋਸ਼ਨ ਆ ਉਹ ਉਹਨਾਂ ਦੀ ਏਜ ਨੂੰ ਕਿਵੇਂ ਇਫੈਕਟ ਕਰ ਰਿਹਾ ਕਹਿੰਦੇ ਜਿਹੜੇ 18 ਤੋਂ 30 ਸੀ ਉਹਨੂੰ ਕਿੰਨਾ ਕਰ ਰਿਹਾ ਸੀ 83 ਫੋਲੋਡ ਬਾਏ ਅਦਰ ਏਜ ਇੰਡੀਵਿਜੂਅਲਸ ਕਿਹੜਾ ਸੀ 50 ਵਾਲਾ ਹੁਣ ਇੱਥੇ ਕੀ ਲਾਤੀ ਫੋਲੋਡ ਵਾਲੀ ਲਾਤੀ ਵੀ ਇਹ ਇੱਥੇ ਖੜਾ ਸੀ ਤੇ ਉਹਨੂੰ ਫੋਲੋਡ ਕੌਣ ਕਰ ਰਿਹਾ 올ਡਰ ਪੀਪਲ ਕਰ ਰਹੇ ਨੇਗੇ ਮੈਮ ਨਾਲੇ ਮੈਮ ਤੁਸੀਂ ਕਹਿੰਦੇ ਸੀ ਕਿ ਜਿਹੜੇ ਵੱਡੇ ਹੁੰਦੇ ਨੇ ਉਹ ਛੋਟੇ ਵੱਡਿਆਂ ਨੂੰ ਫੋਲੋਡ ਕਰਦੇ ਮੈਮ ਇਹਦੇ 'ਚ ਤਾਂ ਛੋਟਿਆਂ ਦੀ ਪਰਸੈਂਟੇਜ ਜ਼ਿਆਦਾ ਆ ਬੱਚੇ ਜੀ ਇਹ ਦੇਖੋ ਛੋਟੇ ਬੱਚੇ ਵੱਡੇ ਆਪਾਂ ਏਜ ਦੇ ਹਿਸਾਬ ਨਾਲ ਨਹੀਂ ਦੇਖਣਾ ਆਪਾਂ ਪ੍ਰਪੋਰਸ਼ਨ ਦੇਖਣਾ ਟਾਸਕ ਦੇ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ ਹੁਣ 18 ਤੋਂ 30 ਵਾਲਿਆਂ ਦੀ ਵੱਧ ਪ੍ਰਪੋਰਸ਼ਨ ਆ ਤੇ 45 ਤੋਂ 60 ਵਾਲਿਆਂ ਦੀ ਘੱਟ ਆ ਤਾਂ 18 ਤੋਂ 30 ਵਾਲਿਆਂ ਨੂੰ ਕੌਣ ਫੋਲੋ ਕਰੂ 45 ਤੋਂ 60 ਵਾਲਾ ਕਰੂਗਾ ਯਸ ਮੈਮ ਠੀਕ ਹੈ ਹੁਣ ਸਮਝ ਆ ਗਿਆ ਤੁਸੀਂ ਕੀ ਸਮਝ ਗਏ ਸੀ ਵੀ ਜਿਹੜੇ ਏਜ ਵਿੱਚ ਵੱਡੇ ਹੁੰਦੇ ਨੇ ਯਸ ਮੈਮ ਨਹੀਂ ਬੱਚਾ ਜੀ ਜਿਹੜਾ ਵੱਡਾ ਡਾਟਾ ਹੁੰਦਾ ਹੁਣ 10 ਨੂੰ 8 ਫੋਲੋ ਕਰੂਗਾ ਸਮਝ ਗਏ ਨੋ ਮੈਮ ਯਸ ਮੈਮ ਗਗਨ ਦੈਨ ਉਸ ਤੋਂ ਬਾਅਦ ਦੇਖਦੇ ਹਾਂ ਜੀ ਅੱਗੇ work of adult affect by job satisfaction ਨਾਲ ਸਟੂਡੈਂਟ ਕਿੱਥੇ ਖੜਾ ਸੀ almost 56 as against to 54 ਇੱਥੇ ਲਾਤਾ as against ਵਾਲੀ ਕਿ ਕਿਹਦੇ ਵਿਰੁੱਧ ਸੀ ਉਹਦਾ 54 ਸੀ ਜਾਂ there is a negligible difference between the impact of ਕਾਹਦਾ work job satisfaction on adult as well as older accounted as only 2 ठीक है negligible difference ਆ ਕਿਹਦੇ ਵਿੱਚ ਦੋਨਾਂ ਦੇ ਵਿਚਾਲੇ ਕਿੰਨਾ ਗਾ around 2 ਆ ਯਸ ਮੈਮ clear ਯਸ ਮੈਮ ਯਸ ਮੈਮ then ਉਸ ਤੋਂ ਬਾਅਦ ਆਪਾਂ ਕਿਹੜੇ ਤੇ ਆ ਗਏ ਵਰਕ ਇਨਵਾਇਰਨਮੈਂਟ ਲੀਡ ਕਰੂਗਾ ਵੇਰੀਏਸ਼ਨ ਇਨ ਵਰਕ ਇੰਪਲੋਇਮੈਂਟ ਏਜ ਸੈਕਸ਼ਨ ਰਿਕਾਰਡਡ 30 ਕਹਿੰਦੇ ਵਰਕ ਇਨਵਾਇਰਨਮੈਂਟ ਲੀਡ ਟੂ ਵੇਰੀਏਸ਼ਨ ਇਨ ਵਰਕ ਮਤਲਬ ਉਹਨਾਂ ਦੀ ਪ੍ਰੋਡਕਟਿਵਿਟੀ ਕਾਦੀ ਇੰਪਲੋਇਮੈਂਟ ਦੀ 40 to 6 ਸੈਕਸ਼ਨ ਹੈਗੀ ਆ ਰਿਕਾਰਡਡ ਐਜ਼ 30 ਕਿੰਨਾ ਸੀ 30% ਸੀਗਾ along with the same in adult age group along with same proportion in adult ਇਹਦਾ ਮਤਲਬ ਕੀ ਹੋਇਆ ਜਿਹੜਾ ਮੈਂ ਲਿਖਿਆ ਵੀ ਜਿਹੜਾ ਵਰਕ ਇਨਵਾਇਰਨਮੈਂਟ ਆ ਉਹ EMPLOYEES ਨੂੰ ਕਿੰਨਾ ਜਿਹੜੇ 45 ਤੋਂ 60 ਨੇ ਉਹਨਾਂ ਨੂੰ ਕਿੰਨਾ ਕਰ ਰਿਹਾ 30% along with ਨਾਲ ਸੇਮ ਪ੍ਰਪੋਰਸ਼ਨ ਕਿਹਨੂੰ ਕਰ ਰਹੀ ਹੈ ਅਡਲਟ ਏਜ ਗਰੁੱਪ ਨੂੰ ਠੀਕ ਹੈ
Last की बचा, there had been negligible difference between both aged people who work as was altered by money। ਕਹਿੰਦੇ ਇੱਥੇ ਹੁਣ negligible difference ਵਾਲੀ ਲਾਤੀ ਵੀ ਬਹੁਤ ਥੋੜਾ difference ਆ ਜਿਹੜੇ ਲੋਕ affected ਹੁੰਦੇ ਨੇ money ਦੇ ਦੁਆਰਾ। ਠੀਕ ਹੈ। Yes, ma'am. ਮਤਲਬ ਕੋਈ ਖਾਸ ਔਖਾ ਨਹੀਂ ਸੀ, ਬਸ ਲੈਂਥੀ ਦੇਖ ਕੇ ਆਪਾਂ ਸਾਰੇ ਡਰ ਗਏ ਸੀ। ਲਾਈਨਾਂ ਤਾਂ ਸੇਮ ਜਿਹੀ ਸੀਗੀਆਂ ਹਨਾ। Yes, Yes, ma'am. ma'am. Yes, ma'am. ਸਕਰੀਨਸ਼ਾਟ ਲੈ ਲਓ ਤੇ ਜੇ ਡਾਊਟ ਰਹਿੰਦਾ ਤਾਂ ਪੁੱਛ ਲਓ ਜੀ। Ma'am, task भी show करियो। ਪਹਿਲਾਂ ਇਹਦਾ ਸਕਰੀਨਸ਼ਾਟ ਲੈ ਲਓ ਜੀ। Done, ma'am. Done, ma'am. ਦੈਨ ਇਹਦਾ ਵੀ। ਕਲੀਅਰ Done, ma'am. ਸਾਰਿਆਂ ਨੂੰ? Yes, ma'am. Yes, ਸੋ ਰਾਜੇ ਹੁਣ ਤੁਹਾਨੂੰ 20 ਮਿੰਟਸ ਦੀ ਬ੍ਰੇਕ ਮਿਲੂਗੀ, ਜੇ ਡਾਊਟ ਆ ਤਾਂ ਪੁੱਛ ਲਓ, ਉਸ ਤੋਂ ਬਾਅਦ ਮੌਕ ਟੈਸਟ ਡਿਸਕਸ਼ਨ ਹੈ ਅੱਜ। ਓਕੇ ਮੈਮ ਮੌਕ ਟੈਸਟ ਦੀ ਰਾਈਟਿੰਗ ਦੀ ਥੋੜੀ ਦੱਸਿਓ, ਫੀਡਬੈਕ ਦਿਓ। ਮੈਮ ਅੰਡਰ ਲੈਂਥ ਟਾਸਕ 1 ਤੇ ਲਿਖ ਕੇ ਆਇਆ ਮੇਰੇ ਤੇ ਮੈਮ ਵਰਡ ਲਿਮਿਟ ਘੱਟ ਸੀ। ਵਰਡ ਲਿਮਿਟ ਘੱਟ ਸੀ ਜੀ। ਓਕੇ ਮੈਮ। ਮੈਂ ਤੁਹਾਨੂੰ ਵੈਡਨਸਡੇ ਨੂੰ ਸਾਰਿਆਂ ਨੂੰ ਤੁਹਾਡਾ ਮੌਕ ਟੈਸਟ ਦੱਸੂਗੀ, ਕਿਉਂਕਿ ਮੈਮ ਦਾ ਫੋਨ ਨਹੀਂ ਨਾ ਹੈਗਾ ਹੁਣ ਮੇਰੇ ਕੋਲ। ਓਕੇ ਮੈਮ। ਦੈਟ ਇਜ਼ ਵਾਈ। ਠੀਕ ਹੈ ਜੀ। ਮੈਮ ਮੈਨੂੰ ਮੌਕ ਟੈਸਟ ਦੀ ਰਾਈਟਿੰਗ ਹੀ ਨਹੀਂ ਸੈਂਡ ਕੀਤੀ। ਮੈਸੇਜ ਕਰ ਦਿਓ ਜੀ। ਓਕੇ ਮੈਮ। ਓਕੇ ਜੀ, ਸੋ ਇੰਜੋਏ ਯੂਰ ਬ੍ਰੇਕ। 40 ਤੱਕ ਬ੍ਰੇਕ ਆ ਜੀ, 12:40 ਤੱਕ। ਓਕੇ। ਓਕੇ।
क्लास आंसर चेक करके स्कोर भेजो जी चैट बॉक्स। वेरी गुड पवन, शरण वेरी गुड, अर्श वेरी गुड, जसप्रीत वेरी गुड, गगन वेरी गुड, रुपिंदर गगन वेरी गुड। बहुत सोहना स्कोर है फिर तो ਤੁਹਾਡੇ ਸਾਰਿਆਂ ਦਾ, ਸਿਆਣੇ ਹੋ ਗਏ। ਮੈਮ ਹੈਡਿੰਗ ਚ ਜ਼ਿਆਦਾ ਗਲਤ ਨੇ। ਸੋਨੂੰ ਬੱਚੇ ਰੀਡਿੰਗ ਦੇ ਸੈਕਿੰਡ ਪੈਸੇ ਦਾ ਨਾਮ ਕੀ ਸੀਗਾ? ਮੈਮ ਐਕਟੀਵਿਟੀਜ਼ ਫॉर चिल्ड्रन। ओके, सेकंड पैसे सीगा एक्टिविटीज फॉर चिल्ड्रन ते थर्ड सेव इंडेंजर स्पीशीज लैंग्वेजेस वाला। यस यस मैम, सेफ इंडेंजर्स लैंग्वेज। ओके जी, देन पहला ਆਪਾਂ ਪਹਿਲੇ ਪੈਸੇ ਦੀ ਡਿਸਕਸ਼ਨ ਕਰਦੇ ਆਂ। Vendor plant। ਸੋ ਪਹਿਲੇ ਦੇ ਵਿੱਚੋਂ ਦੇਖੋ ਜੀ 1 to 7 ਡਾਊਟ। ਮੈਮ ਫਿਫਥ ਦੱਸਿਓ। ਫਿਫਥ ਹੋਰ ਕੋਈ? नो मैम। नो मैम। 8 to 11 मैम मैम सेकंड जी। मैम 8 8 and 10। 8 10 सेकंड 8 10 मैम 4th। फोर्थ मैम 6 6 9 7th सेवंथ मैम 5th फिफ्थ हो गया। देन 12 एंड 13 चो नो मैम। नो मैम। ओके। ਹੁਣ ਦੇਖਦੇ ਆਪਾਂ ਨੂੰ ਕੁਐਸਚਨ ਕੀ ਕਹਿ ਰਿਹਾ। ਪਹਿਲਾਂ ਤਾਂ ਆਪਾਂ ਦੇਖਾਂਗੇ ਜੀ ਸੈਕਿੰਡ ਕੁਐਸਚਨ ਕਹਿੰਦੇ ਆ ਕੰਪੈਰੀਜ਼ਨ ਬਿਟਵੀਨ ਬੈਂਬੋ ਐਂਡ
ਫ੍ਰੈਗਾਈਲ ਪਲਾਂਟਸ ਜਿਹੜੇ ਹੁੰਦਾ ਫ੍ਰੈਗਾਈਲ ਹੁੰਦੇ ਨਾਜ਼ੁਕ ਪਲਾਂਟ ਹੁੰਦੇ ਨੇ ਜਿਹੜੇ ਨਰਮ ਜਿਹੇ ਨਹੀਂ ਹੁੰਦੇ ਮਤਲਬ ਹਲਕੇ ਫੁਲਕੇ ਜੇ ਆਂਸਰ ਹੈਗਾ ਈ ਪੈਰਾਗ੍ਰਾਫ ਦੇ ਵਿੱਚ ਕਹਿੰਦੇ ਇਹਦਾ ਕੰਪੈਰੀਜ਼ਨ ਕੀਤਾ ਕਿੱਥੇ ਕੀਤਾ ਈ ਪੈਰਾਗ੍ਰਾਫ ਦੇਖੋ ਉਹਦੀਆਂ ਨੀਚੇ ਵਾਲੀਆਂ 4 ਲਾਈਨਾਂ ਪਹਿਲਾਂ ਤਾਂ ਤੀਜੀ ਚੌਥੀ ਲਾਈਨ 'ਚ ਲਿਖਿਆ ਹੋਇਆ ਇਨ ਅ ਲੋਟ of places the people who live with bamboo do not perceive ਮਤਲਬ consider it as a under threat in a way ਕਹਿੰਦੇ ਜਿਹੜੇ ਲੋਕ ਉੱਥੇ ਰਹਿੰਦੇ ਨੇ ਉਹ ਇਹਨੂੰ as a threat ਮੰਨਦੇ ਹੀ ਨਹੀਂ ਵੀ ਇਹ ਸਾਡੇ ਲਈ ਕੁਛ ਨਾ ਕੁਛ ਨੁਕਸਾਨਦਾਇਕ ਹੈਗਾ ਹੀ ਆ ਉਸ ਤੋਂ ਬਾਅਦ ਜਿਹੜੀਆਂ ਨੀਚੇ ਵਾਲੀਆਂ ਲਾਈਨਾਂ ਨੇ ਕਿ ਦੇਖੋ some people are threatened because they can't survive in the habitat they are strong beyond enough they are not enough of them perhaps but bamboo ਦੂਸਰਿਆਂ ਦੀ ਗੱਲ ਕਰਕੇ ਕਹਿੰਦੇ ਬਟ ਬੈਂਬੂ ਮਤਲਬ ਬੈਂਬੂ ਨਾਲ ਉਹਦਾ ਕੀ ਕੀਤਾ ਜੀ ਮੈਮ ਕੰਪੈਰੀਜ਼ਨ ਹੁਣ ਮੈਂ ਕਹਿੰਦਾ ਪਵਨ ਗੋਟ 67 ਬਟ ਗਗਨ ਗੋਟ ਹੁਣ ਮੈਂ ਕਿਹਦਾ ਕੰਪੈਰੀਜ਼ਨ ਕਰ ਰਹੀ ਹਾਂ ਪਵਨ ਤੇ ਗਗਨ ਦਾ ਠੀਕ ਹੈ ਜੀ ਕਲੀਅਰ ਸੈਕਿੰਡ ਯੈਸ ਮੈਮ ਉਸ ਤੋਂ ਬਾਅਦ ਕੁਐਸਚਨ ਹੈਗਾ fourth a human development is a threatening that availability of bamboo ਹਿਊਮਨ ਦੀ ਡਿਵੈਲਪਮੈਂਟ ਲਈ ਥ੍ਰੈਟਨਿੰਗ ਆ ਕਿ ਬੈਂਬੂ ਦੀ ਅਬਿਲਿਟੀ ਹੋਣਾ ਆਂਸਰ ਅਵੇਲੇਬਿਲਿਟੀ ਆਂਸਰ ਇਜ਼ ਇਹ ਪੈਰਾਗ੍ਰਾਫ ਦੇਖੋ ਜੀ ਕਿੱਥੇ ਲਿਖਿਆ ਹੋਇਆਗਾ ਸੈਕਿੰਡ ਏ ਦਾ ਸੈਕਿੰਡ ਪੈਰਾਗ੍ਰਾਫ ਬਟ ਇਨ the past 100 years all resources have come under increasing pressure as population have exploded and large area of bamboo forest have been cleared to make way for commercial plantation ਤਾਂ ਕੀ ਆ ਹਿਊਮਨ ਦੇ ਕੀ ਕਰ ਰਹੇ ਨੇ ਉਹ ਮੈਮ ਹਿਊਮਨਸ ਦੀ ਐਕਟੀਵਿਟੀ ਦੱਸ ਹਾਂਜੀ ਠੀਕ ਹੈ ਹਾਂਜੀ ਮੈਮ ਯੈਸ ਮੈਮ ਬਟ ਆਪਾਂ ਫੋਰਥ ਦਾ ਕਰਨਾ ਸੀਗਾ ਫੋਰਥ ਡਾਊਟ ਸੀਗਾ ਮੈਮ examples of animals which rely on the bamboo ਮੇਰਾ ਐਡ ਕੀਤਾ ਜਾਣਾ ਦਾ ਨੰਬਰ ਪਹਿਲਾਂ ਮੈਨੇ ਤੇ ਬਣਾਇਆ ਸੀ ਮੈਂ ਕਰਦੀ hello ma'am ਠੀਕ ਹੈ ਕਲੀਅਰ ਹੋ ਗਿਆ 4 ਤੱਕ ਅਜੇ ਇੰਨੀਆਂ ਇਨਕੁਆਇਰੀਆਂ ਨੂੰ ਸਾਰਾ ਕਲਾਸ ਦਾ ਸਿਸਟਮ ਖਰਾਬ ਕਰਤਾ ਕਲੀਅਰ ਜੀ 4 ਤੱਕ ਯੈਸ ਮੈਮ ਤੁਸੀਂ ਫਿਫਥ ਵੀ ਦੱਸਤਾ ਹੈ ਹਾਂਜੀ ਮੈਮ ਮੈਮ ਫਿਫਥ ਫਿਫਥ ਵੀ ਹੋ ਦੱਸਿਆ ਗਿਆ ਹੈ ਮੈਮ ਫੋਰਥ ਨਹੀਂ ਦੱਸਿਆ ਤੁਸੀਂ ਫਿਫਥ ਕਰਾਤਾ ਮੈਮ ਫਿਫਥ ਦੱਸਿਆ ਤੁਸੀਂ ਫੋਰਥ ਨਹੀਂ example of animal which relies on bamboo for survival ਇਹਦਾ ਆਨਸਰ ਕੀ ਸੀਗਾ ਮੈਮ ਆਨਸਰ ਤਾਂ ਡੀ ਸੀਗਾ ਬਟ ਮੈਨੇ ਸੀ ਲਗਾਇਆ ਸੀਗਾ ਇਹਦਾ ਕਿਉਂ ਲਾਇਆ ਸੀ ਡੀ ਜੀ ਆਪਾਂ ਇਹਦਾ ਡੀ ਪੈਰਾਗ੍ਰਾਫ ਰੀਡ ਕਰਦੇ ਹਾਂ ਹਾਊਐਵਰ ਬੰਬੂ ਕਹਿੰਦੇ ਮੋਸਟ
Insignificant lies ਉਹਦੀ economic value of modern technique varies of example forest ਕੱਟ 70% ਪੇਪਰ ਕਹਿੰਦੇ ਉਹ ਤੋਂ ਪ੍ਰੋਡਿਊਸ ਹੁੰਦਾ ਗਾ ਉਸ ਤੋਂ ਬਾਅਦ ਬੰਬੂ ਕਹਿੰਦੇ ਮੇਨ ਫੰਕਸ਼ਨ ਹੈ ਡੋਮੈਸਟਿਕ ਐਪਲੀਕੇਸ਼ਨ ਦਾ ਲੋਕਲੀ ਟ੍ਰੇਡ ਕਾਮਨਲੀ ਵਰਥ ਹੈਗਾ ਬਿਕੋਜ਼ ਫਲੈਕਸੀਬਿਲਿਟੀ ਹੈ ਇਹਦੀ ਟ੍ਰੈਡੀਸ਼ਨਲ ਕੰਸਟਰਕਸ਼ਨ ਟੂਡੇ 1 ਮਿਲੀਅਨ ਪੀਪਲ ਵਰਲਡ ਵਾਈਡ ਬੈਂਬੂ ਦੇ ਹਾਊਸਿਸ ਦੇ ਵਿੱਚ ਰਹਿੰਦੇ ਨੇਗੇ ਠੀਕ ਹੈ ਜੀ ਸੋ ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ ਗਿਆ raw material developing the research associate bamboo can harvested ਇਹਦਾ ਆਨਸਰ ਡੀ ਹੈ ਬੱਚੇ ਮੈਮ ਮੈਨੂੰ ਜੀ ਇਹ ਮੈਮ ਬਟ ਇਹਦੇ ਵਿੱਚ ਹਿਊਮਨਸ ਦੀ ਹਾਂ ਗੱਲ ਮੈਂ ਤਾਂ ਕੀਤੀ ਇਹ ਉਹ ਰਹਿੰਦੇ ਆ ਵੀ ਇਹਨੂੰ ਯੂਜ਼ ਕਰਦੇ ਨੇ ਆਪਣੀ ਬਿਲਡ ਕਰਨ ਦੇ ਲਈ ਹਾਊਸ ਵਗੈਰਾ ਵੀ ਇਹਦੇ ਵਿੱਚ ਤੁਹਾਨੂੰ ਕੁਐਸਚਨ ਹੈ ਐਗਜ਼ਾਮਪਲ ਆਫ ਐਨ ਐਨੀਮਲ ਜਿਹੜਾ ਰਿਲਾਈ ਕਰਦਾ ਬੈਂਬੂ ਦੇ ਉੱਪਰ ਇੱਕ ਸਰਵਾਈਵਲ ਦੇ ਲਈ ਠੀਕ ਹੈ ਹਾਂਜੀ ਇਹਦੀ ਗੱਲ ਡੀ ਪੈਰਾਗ੍ਰਾਫ ਚ ਦਿੱਤੀ ਹੋਈ ਆਨਸਰ ਕਹਿੰਦੇ ਇਹਦਾ ਡੀ ਹੈ ਹਾਂਜੀ ਮੈਮ ਬਟ ਕਿਤੇ ਗੱਲ ਤੇ ਐਨੀਮਲ ਦੀ ਤਾਂ ਕੀਤੀ ਨਹੀਂ ਹਿਊਮਨ ਦੀ ਕੀਤੀ ਹੈ ਤੇ ਪੇਪਰ ਦੀ ਕੀਤੀ ਹੈ ਵੀ ਪੇਪਰ ਬਣਦਾ ਇਹਦੇ ਤੋਂ ਵਹੀ ਮੈਂ ਦੇਖ ਰਹੀ ਹਾਂ ਮੈਮ ਇਹਦਾ ਆਨਸਰ ਇਹ ਨਹੀਂ ਗਾ ਮੈਂ ਤਾਂ ਸੀ ਲਗਾਇਆ ਸੀਗਾ ਬਿਕੋਜ਼ ਸੀ ਦੇ ਵਿੱਚ ਲਿਖਿਆ ਬੰਬੂ ਐਕੋਲੋਜੀਕਲ ਰੂਟ ਐਕਸਟੈਂਡਡ ਆਨਸਰ ਮੈਮ ਇਹ ਦਿੱਤਾ ਇਹ ਵਿੱਚ ਪੜੋ ਮੈਮ ਤੁਹਾਡਾ ਹੀ ਨਹੀਂ ਸਮਝ ਆ ਰਿਹਾ ਕੀ ਕਹਿ ਰਹੇ ਹੋ 1 ਮਿੰਟ ਰਜੇ ਆਪਣੀ ਰੀਡਿੰਗ ਟੈਸਟ ਹੈਗਾ ਮੈਮ 9 ਬੈਂਬੂ ਆ ਵੰਡਰ ਪਲਾਂਟ ਮੈਂ ਆਨਸਰ ਹੀ ਦੁਬਾਰਾ ਦੇਖ ਰਹੀ ਹਾਂ ਮੈਨੂੰ ਲੱਗਦਾ ਆਨਸਰ ਹੀ ਗਲਤ ਨੇ ਫੋਰਥ ਦਾ ਇਹਨਾਂ ਨੇ ਆਨਸਰ ਆਪਾਂ ਨੂੰ ਡੀ ਦਿੱਤਾ ਹੋਇਆ ਹਨਾ ਯੈਸ ਬਟ ਮੈਮ ਡੀ ਦੇ ਵਿੱਚੋਂ ਕੋਈ ਗੱਲ ਵੀ ਨਹੀਂ ਹੋ ਰਹੀ ਮੈਨੂੰ ਲੱਗਦਾ ਆਪਣੇ ਕੋਲ ਨਾ ਰੀਡਿੰਗਾਂ ਤੁਹਾਡੇ ਕੋਲ ਵੀ ਅਲੱਗ ਆ ਮੇਰੇ ਕੋਲੇ ਵੀ ਅਲੱਗ ਆ ਮੈਮ ਇਹ ਵਿੱਚ ਇਹਦੀ ਗੱਲ ਕੀਤੀ ਗਈ ਹੈ ਇਹ ਪੜੋ ਮੈਮ ਮੈਮ ਇਹ ਸੇਚ ਕੀਤੀ ਹੋਈ ਹੈ ਥੋੜੀ ਬੱਚੇ ਇਹ ਕਰੋ ਆਪਾਂ ਅੱਜ ਮੌਕ ਟੈਸਟ ਡਿਸਕਸ਼ਨ ਨਹੀਂ ਕਰਦੇ ਆਪਾਂ ਨੈਕਸਟ ਪੈਸੇਜ ਕਰਦੇ ਆ ਕਿਉਂਕਿ ਇਹ ਨਾ ਮੇਰੇ ਕੋਲ ਵੀ ਸੈੱਟ ਕੁਝ ਹੋਰ ਹੈ ਤੁਹਾਡੇ ਕੋਲ ਸੈੱਟ ਕੁਝ ਹੋਰ ਆ ਮੈਂ ਇਹਦੀ ਡਿਸਕਸ਼ਨ ਕੱਲ ਤੇ ਰੱਖ ਲਈ ਜੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ ਓਕੇ ਮੈਮ ਕਿਉਂਕਿ ਜ਼ਰੂਰੀ ਹੈ ਵੀ ਗਲਤ ਸਮਝ ਕੇ ਕਰਨਾ ਕਿਉਂਕਿ ਮੇਰੇ ਕੋਲ ਮੇ ਵੀ ਪੀਡੀਐਫ ਵੀ ਮੈਂ ਕੋਈ ਹੋਰ ਓਪਨ ਕਰ ਰਹੀ ਹਾਂਗੀ ਸੌਰੀ ਫॉर दैट ਬਟ ਆਪਾਂ ਕਲਾਸ ਦੇ ਵਿੱਚ ਅਗਲਾ ਪੈਸੇਜ ਇੱਕ ਕਰ ਲੈਨੇ ਆ ਐਂਡਰਾ ਪਿਆ ਲੋ ਠੀਕ ਹੈ ਜੀ ਓਪਨ ਕਰੋ ਆਪਣੀਆਂ ਬੁਕਲੇਟਸ ਮੈਮ 1 ਮਿੰਟ
and ਫਰਸਟ ਕੁਐਸਚਨ ਟਾਈਪ ਕੀ ਮਿਲ ਰਹੀ ਹੈ ਆਪਾਂ ਨੂੰ ਸਾਰਿਆਂ ਨੂੰ? ਮੈਮ true false True, false. ਟਰੂ ਫਾਲਸ। True, ਕਹਿੰਦੇ ਜੇ false. ਹੁਣ ਮੈਂ ਤੁਹਾਨੂੰ ਦੇਖ ਕਹਿੰਦੇ the building where exhibition is staged has been newly renovated ਹੁੰਦਾ ਕਿਸੇ ਚੀਜ਼ ਨੂੰ ਦੁਬਾਰ ਤੋਂ ਡਿਜ਼ਾਈਨ ਕਰ ਦਿੰਦੇ ਆ। ਕਹਿੰਦੇ ਜਿਹੜੀ ਬਿਲਡਿੰਗ ਆ ਜਿੱਥੇ ਐਗਜ਼ੀਬਿਸ਼ਨ ਹੋਈ ਸੀ ਉਹ ਨਵੀਂ ਰੈਨੋਵੇਟ ਹੋਈ ਸੀ। ਹੁਣ ਪਹਿਲਾ ਪੈਰਾਗ੍ਰਾਫ ਆ ਉਹ ਜੇ ਦੇਖੋ ਰੈਨੋਵੇਟ ਦੀ ਗੱਲ ਹੋਈ ਆ? No, ma'am. ਨਹੀਂ ਹੋਈ ਨਾ। Yes. ਜੇ ਰੈਨੋਵੇਟ ਹੋਈ ਹੁੰਦੀ ਫਿਰ ਟਰੂ, ਜੇ ਨਾ ਹੋਈ ਹੁੰਦੀ ਫਾਲਸ। ਹੁਣ ਰੈਨੋਵੇਟ ਦੀ ਤਾਂ ਗੱਲ ਹੀ ਨਹੀਂ ਹੋਈ, ਫਿਰ ਆਨਸਰ ਕੀ ਬਣੂਗਾ? not given. ਨਾਟ ਗਿਵਨ। ਦੈਨ ਉਸ ਤੋਂ ਅਗਲਾ ਕੁਐਸਚਨ ਹੈਗਾ ਕਹਿੰਦੇ ਪਲਾਜ਼ੋ ਬਾਬਾ ਟ੍ਰਿਪੀਕਲੀ ਪ੍ਰੈਜ਼ੈਂਟ ਇਨ ਪਿਆਲੋ ਡਿਜ਼ਾਈਨ। ਜਿਹੜਾ ਪਲਾਜ਼ੋ ਬਾਰਬਨ ਦਾ ਪਲਾਟੋ ਟਿਪੀਕਲੀ ਕਹਿੰਦੇ ਰਿਪਰੈਜ਼ੈਂਟ ਕਰ ਰਿਹਾ ਇੱਕ ਪਾਰਟਿਕੂਲਰ ਚੀਜ਼ ਦਾ ਡਿਜ਼ਾਈਨ। ਦੇਖਿਓ ਇੱਥੋਂ ਹੈ ਇਹਦੀ ਗੱਲ, ਟਰੂ ਕਿ ਫਾਲਸ? Ma'am. true ਟਰੂ ਹੈ ਨਾ, ਕਿਉਂਕਿ ਉੱਥੇ ਵੀ ਹਾਂਜੀ ਉਹਨਾਂ ਨੇ ਮੈਮ ਸੇਮ ਕਹਿੰਦੇ ਉਹਦੀ ਇੱਕ ਠੀਕ ਹੈ ਜੀ। Yes, Ma'am. ਅਗਲਾ ਇੱਕ ਹੋਰ ਕਰਾਉਂਗੀ। ਕਹਿੰਦੇ ਪਿਆਲਡੋ ਫਾਦਰ ਵਰਕ ਐਜ਼ ਐਨ ਆਰਕੀਟੈਕਟ। ਕਹਿੰਦੇ ਉਹਦਾ ਫਾਦਰ ਇੱਕ ਆਰਕੀਟੈਕਟ ਦੇ ਤੌਰ ਤੇ ਗੱਲ ਕਰਦਾ ਸੀ। ਹੁਣ ਉਹਦੇ ਫਾਦਰ ਦੀ ਗੱਲ ਆ ਪਈ, ਉਹਦਾ ਫਾਦਰ ਲਿਖਿਆ ਪਿਆ ਨਾ। ਹੁਣ ਇਹ ਦੱਸੋ ਉਹਦਾ ਫਾਦਰ ਕੀ ਸੀ? Miller ਸੀ। False. ਮਿਲਰ ਦਾ ਸੀਗਾ। false ਆ ਫਿਰ ਗਿਆ ਮਿਲਰ ਤੇ ਆਰਕੀਟੈਕਚਰ ਚ ਕੀ ਹੋ ਗਿਆ? ਫਰਕ ਹੈ। contradiction ਆਨਸਰ ਕੀ ਬਣੂਗਾ? False. ਫਾਲਸ। ਉਸ ਤੋਂ ਬਾਅਦ 4th 5th 6th 7 ਤੁਸੀਂ ਕਰੋਗੇ, ਠੀਕ ਹੈ। ਲੋਕੇਸ਼ਨਸ ਦੇ ਦਿੰਨੀ ਆ। ਉਸ ਤੋਂ ਬਾਅਦ ਡੀ ਪੈਰਾਗ੍ਰਾਫ ਪੜ੍ਹ ਲਿਓ। ਈ ਨਹੀਂ ਡੀ ਚ ਮਿਲੂਗਾ ਜੀ ਤੇ ਐਚ, ਠੀਕ ਹੈ। yes Okay, ma'am. ਰੀਡ ਕਰਕੇ ਤਿੰਨੇ ਕਰਕੇ ਦਿਖਾਓ ਚਾਰੇ।
हेलो मैम। हाँ जी मैम आंसर चेक करियो। एक मिनट एक गल गगन एक गलत है 6th 6 शरण लास्ट वाला गलत है रुपिंदर ऑल करेक्ट ये गल मैं कही मैम आंसर चेक करियो। कोई होवे जिन्हें आंसर ना भेजे होन मैम मेरे आंसर चेक करियो। नाम अशन मैम। अशन दास्ता बच्चे ऑल करेक्ट ओके मैम मेरी भी नहीं चेक करे तुसी आंसर। नाम बच्चे अमनदीप कौर। अमन ऑल करेक्ट बच्चे जी मैं बोलिया सी तुहानू सुनिया नहीं मैं थोड़े सारिਆਂ ਦੇ बोले सी आंसर चेक ओके करके मैम। पहला सी नॉट गिवन then false 6 7 both are true 4 ਦੇ 4 ਸਹੀ ਹੋਣ यस मैम यस मैम। यस मैम सही है। मैम 7th समझा दो। मैम 5th। then ਉਸ ਤੋਂ ਬਾਅਦ ਦੇਖਦੇ ਹਾਂ ਜੀ ਆਪਾਂ ਇਹਨਾਂ ਚਾਰਾਂ ਤੋਂ ਇਲਾਵਾ ਅਗਲੀ मैम एक बारी 6 वाला समझायो। मैम 5th। मैम 7th। 6th and 7th
ਮੈਮ ਕਹਿੰਦੇ ਫਿਫਥ ਪਿਆਲੋ ਦਾ ਡਿਜ਼ਾਈਨ ਨੂੰ ਬਹੁਤ ਵੈਲਦੀ ਤੇ ਪੂਅਰ ਪੀਪਲ ਸੀ ਵਾਸਤੇ ਸੀਗਾ। ਕਿਵੇਂ ਬਹੁਤ ਪੂਅਰ ਤੇ ਜਿੱਥੇ ਉਹਨਾਂ ਨੇ ਲਿਖਿਆ ਨਹੀਂ ਹੋਇਆ ਜੀ ਪੈਰਾਗ੍ਰਾਫ ਕਹਿੰਦੇ ਰਿਚ ਲੈਂਡਲੋਰਡਸ ਵੀ ਸੀਗੇ ਤੇ ਚੀਪ ਹਾਊਸਿੰਗ ਦੇ ਵਿੱਚ ਵੀ ਸੀਗਾ, ਮਤਲਬ ਰਿਚ ਤੇ ਪੂਅਰ ਦੋਨਾਂ ਵਾਸਤੇ ਆ। ਯੈਸ ਮੈਮ। ਕਲੀਅਰ। ਮੈਮ ਫਿਫਥ ਫਿਫਥ ਕਹਿੰਦੇ ਜਿਹੜਾ ਉਹਦਾ ਪਿਆਲਡੋ ਦਾ ਆਲਟਰਨੇਟਿਵ ਡਿਜ਼ਾਈਨ ਸੀਗਾ ਡੱਚ ਪੈਲੇਸ ਬੇਸਡ ਔਨ ਕਾਦੇ ਉੱਤੇ ਸੀ, ਇੰਗਲਿਸ਼ ਬਿਲਡਿੰਗ ਦੇ ਉੱਪਰ ਸੀਗਾ। ਨਹੀਂ ਜੀ, ਇੰਗਲਿਸ਼ ਬਿਲਡਿੰਗ ਦੇ ਉੱਤੇ ਨਹੀਂ ਸੀਗਾ, ਉਹ ਇੱਕ ਚਰਚ ਦੇ ਉੱਤੇ ਸੀਗਾ। ਠੀਕ ਹੈ, ਜਿੱਥੇ ਆਪਾਂ ਨੇ ਲਿਖਿਆ ਹੋਇਆ ਡੀ ਪੈਰਾਗ੍ਰਾਫ ਦੀਆਂ ਨੀਚੇ ਲਾਈਨਾਂ, ਚਰਚ ਤੇ ਬਿਲਡਿੰਗ ਦੇ ਵਿੱਚ ਫਰਕ ਹੁੰਦਾ। ਠੀਕ ਹੈ, ਓਕੇ ਮੈਮ। ਜੇ ਰਿਲੀਜੀਅਸ ਪਲੇਸ ਲਿਖ ਦਿੰਦੇ ਤਾਂ ਵੀ ਸਹੀ ਸੀਗਾ। 7th ਡਾਊਟ ਹੋਵੇ। ਯੈਸ ਮੈਮ। ਕਹਿੰਦੇ ਜਿਹੜੀ ਐਗਜ਼ੀਬਿਸ਼ਨ ਇਨਕਲੂਡ ਕੀ ਕਰਦੀ ਸੀ, ਪੇਂਟਿੰਗਸ ਨੂੰ, ਕਿਹਦੇ ਦੁਆਰਾ, ਜਿਹੜੀਆਂ ਫੇਮਸ ਆਰਟਿਸਟ ਦੇ ਦੁਆਰਾ ਸੀਗੀਆਂ। ਕਿੱਥੇ ਲਿਖਿਆ ਹੋਇਆ ਆਨਸਰ ਇਜ਼ ਟਰੂ, ਐਚ ਪੈਰਾਗ੍ਰਾਫ ਪਹਿਲੀ ਲਾਈਨ। Vixindra shows detailed modules of the major building is ਬਸ ਫਿਰ ਉਹ ਸੈੱਟ ਨਹੀਂ ਸੀ ਹੋਣਾ, ਕੱਲਾ ਇੱਥੇ ਆ ਗਿਆ ਬਹੁਤ ਆ। ਥੈਂਕ ਯੂ। ਦੈਨ ਕਹਿੰਦੇ ਪੇਂਟਿੰਗਸ ਫੇਮਸ ਆਰਟਿਸਟ ਦੀਆਂ ਸੀਗੀਆਂ ਤਾਂ ਉੱਥੇ ਉਹਨਾਂ ਲਿਖਿਆ ਨਾ ਲੀਵਡ ਬਾਈ ਪੋਰਟਰੇਟਸ ਪਿਆਡੋ ਦੇ ਟੀਚਰਸ ਕਲਾਇੰਟਸ, ਮਤਲਬ ਇਹ ਕੀ ਨੇ, ਫੇਮਸ ਬੰਦੇ ਨੇ ਜਿਹੜੇ, ਉਹਨਾਂ ਨੇ ਫੇਮਸ ਆਰਟਿਸਟ ਨਹੀਂ ਲਿਖਿਆ, ਬਸ ਉਸ ਪਰਸਨ ਦੇ ਟੀਚਰਸ ਦੀਆਂ ਹੋਣੀਆਂ, ਜਿਹੜੇ ਉਹਨਾਂ ਨੇ ਨਾਮ ਲਿਖੇ ਹੋਏ ਨੇ ਬਾਈ ਟੈਨ ਵਿਲਸੋ, ਉਹਨਾਂ ਨੇ ਸਾਰੇ ਮਤਲਬ ਇਹ ਫੇਮਸ ਚੀਜ਼ਾਂ ਨੂੰ ਰਿਪਰੈਜ਼ੈਂਟ ਕਰ ਰਿਹਾ ਸੀਗਾ। ਠੀਕ ਹੈ ਜੀ, ਕਲੀਅਰ 1 to 7। Yes, ma'am. Yes, ma'am. 8th, what job Pialo training before he become an artist? ਆਰਕੀਟੈਕਟ ਬਣਨ ਤੋਂ ਪਹਿਲਾਂ ਉਹ ਕਿਹੜੀ ਜੌਬ ਕਰਦਾ ਸੀ, ਦੱਸੋ ਜੀ। ਸੀ ਪੈਰਾਗ੍ਰਾਫ, ਸੀ ਪੈਰਾਗ੍ਰਾਫ। ਮੈਮ ਸਟੋਨ ਮੈਨਸਨ। ਕਾਦੀ ਜੌਬ ਕਰਦਾ ਸੀ, ਸਟੋਨ ਮੈਨਸਨ ਦੀ। Who arranged ਪਿਆਲੋ ਆਰਕੀਟੈਕਚਰਲ ਸਟੱਡੀਜ਼, ਕਿਹਨੇ ਅਰੇਂਜਡ ਕੀਤੀਆਂ ਸੀ। ਸੇਮ ਪੈਰਾਗ੍ਰਾਫ ਦੱਸੋ ਜੀ। ਅਰੇਂਜਡ ਦੇ ਲਈ ਇੱਕ ਸਿਨੋਨਿਮ ਯੂਜ਼ ਕੀਤਾ ਗਿਆ। ਆਰਗੇਨਾਈਜ਼ਡ ਮੈਮ। ਯੈਸ, ਕਿਹਦੇ ਦੁਆਰਾ ਕੀਤੀਆਂ ਗਈਆਂ ਸੀ ਫਿਰ। ਗਿਆਨ ਗੋਰਸੀਓਨ। ਹਾਂ, ਜਿਹੜਾ ਉਹ ਲਿਖਿਆ ਗਿਆਨ ਗਿਆਨੋ ਟੀ ਵਾਲਾ ਵਰਡ, ਆਪਾਂ ਨੂੰ ਪ੍ਰੋਨੰਸੀਏਸ਼ਨ ਨਹੀਂ ਉਹਦੀ ਆ ਰਹੀ। ਕਲੀਅਰ ਹੈ ਦੋਨੇ। ਯੈਸ ਮੈਮ। ਥਰਡ, who was the first non Italian architecture, ਜਿਹਦੇ ਦੁਆਰਾ ਪਿਆਲਡੋ ਇਨਫਲੂਐਂਸਡ ਹੋਇਆ ਸੀ, ਦੱਸੋ ਜੀ। ਈ ਪੈਰਾਗ੍ਰਾਫ। ਹੁਣ ਉਹਨੇ ਲਿਖਿਆ ਸੀ ਨਾਨ ਇਟਾਲੀਅਨ, ਨਾਨ ਇਟਾਲੀਅਨ ਮਤਲਬ ਜਿਹੜਾ ਪੰਜਾਬੀ ਨਾ ਹੋਵੇ, ਹੁਣ ਸਮਝ ਲਓ ਉਹ ਕੀ ਆ, ਫੋਰਨਰ ਆ ਨਾ। ਮੈਮ ਇਨੀਗੋ ਜੌਨਸ। ਇਨੀਗੋ ਜੌਨਸ। ਇਨੀਗੋ ਜੌਨਸ, ਕਿਉਂਕਿ ਉੱਥੇ ਉਹਨਾਂ ਨੇ ਫੋਰਨਰ ਲਿਖਿਆ, ਇੱਥੇ ਕੀ ਲਿਖਿਆ ਹੋਇਆ, ਨਾਨ ਇਟਾਲੀਅਨ ਲਿਖਤਾ। ਉਸ ਤੋਂ ਬਾਅਦ ਵਟ ਟਾਈਪ ਆਫ ਏਸ਼ੀਅੰਟ ਰੋਮਨ ਬਿਲਡਿੰਗ ਮੋਸਟ ਹੈਵੀਲੀ ਇਨਫਲੂਐਂਸਡ ਬਾय, ਕਿਹੜੇ ਟਾਈਪ ਆਫ ਬਿਲਡਿੰਗ ਇਨਫਲੂਐਂਸਡ ਹੋਈ ਸੀਗੀ। ਐਫ ਪੈਰਾਗ੍ਰਾਫ ਦੱਸੋ ਜੀ। ਮੈਮ ਟੈਂਪਲ। ਮੈਮ ਟੈਂਪਲ। ਟੈਂਪਲ, ਕਿਉਂਕਿ ਉੱਥੇ ਉਹਨਾਂ ਲਿਖਿਆ ਨਾ ਮੇਜਰ ਥੀਮ ਕਿਹਦੇ ਉੱਤੇ ਸੀਗਾ, ਟੈਂਪਲ ਦੇ ਉੱਪਰ। ਲਾਸਟ ਵਾਲੇ ਦੋ ਆਪੇ ਕਰੋਗੇ। Yes, ma'am. ਜੀ ਪੈਰਾਗ੍ਰਾਫ ਤੇ ਐਚ ਪੈਰਾਗ੍ਰਾਫ। ਪੈਰਾਗ੍ਰਾਫ ਮੈਂ ਸੁਣਿਆ ਨਹੀਂ। ਜੀ ਤੇ ਐਚ ਬੱਚੇ। reputation
हेलो मैम चेक करियो। हाँ जी देखदी हाँ। ओके आंसर देखो जी केड़े ने। पहला सही है, सारियां दा पहला सही है, दूसरा भी सारियां दा सही है। पहला क्यू वाला वर्ड सी, दूसरा बेलोवेंट काम वाला वर्ड सी। ठीक है जी। यस मैम। किसी ਨੂੰ ਕੋਈ ਡਾਊਟ ਰਿਹਾ ਹੋਵੇ? नो मैम। नो मैम। ਕਲੀਅਰ ਸਾਰਿਆਂ ਨੂੰ? हाँ जी मैम। ਸੋ ਕੱਲ ਨੂੰ ਤੁਹਾਡਾ ਹੋਮਵਰਕ ਇਹਦਾ ਸੈਕਿੰਡ ਪੈਸੇਜ ਰਹੂਗਾ। ਠੀਕ ਹੈ, ਜਿਹਦੇ ਵਿੱਚ ਸੇਮ ਜੀ ਯੈਸ ਨੋ ਨੇ ਤੇ ਫਿਲਅਪ ਨੇ, ਜਿਹੜੀਆਂ ਅੱਜ ਦੋਨੇ ਕੁਐਸਚਨ ਟਾਈਪਸ ਆਪਾਂ ਕਰ ਲਈਆਂ। ਠੀਕ ਹੈ ਜੀ। मैम ਇਹਦੇ ਤਿੰਨ ਪੈਰਾਗ੍ਰਾਫ ਤੇ ਡਾਇਗ੍ਰਾਮ ਕਿਉਂ ਲਿਖਤਾ ਗਿਆ ਹੈ? ਹਾਂਜੀ ਹਾਂਜੀ ਡਾਇਗਰਾਮ ਆ ਵਿੱਚੋਂ। ਬਸ ਡਾਇਗਰਾਮ ਆ ਦੇਖੋ, ਇੱਕ ਟਰੂ ਫਾਲਸ ਨੇ। ਡਾਇਗਰਾਮ ਤਾਂ ਉਹਦੇ ਟੈਕਸਟ ਦੇ ਵਿੱਚ, ਆਪਾਂ ਨੂੰ ਪੈਸੇਜ ਦੇ ਵਿੱਚ ਤਾਂ ਹੈ ਨਹੀਂ ਨਾ। ਯੈਸ ਮੈਮ। ਠੀਕ ਹੈ, ਸੋ ਸੈਕਿੰਡ ਪੈਸੇਜ ਤੁਹਾਡਾ ਕੱਲ ਨੂੰ ਹੋਮਵਰਕ ਰਹੂਗਾ ਸਾਰਿਆਂ ਦਾ। ओके मैम। ओके बच्चे समझ आ गया? पवन, पवनीत, जसप्रीत, जशन, रुपिंदर, अमनदीप, राजविंदर, शरणजीत, जसप्रीत चहल, मलिका रानी, गुरिंदर, सरबजीत कौर, सारे नु क्लियर? यस मैम। ओके जी, थैंक यू एवरीवन, थैंक यू। सॉरी अज दे लई थोड़े जे ਤੁਹਾਨੂੰ इंटरप्शन होई, थैंक यू। बट मैम थैंक यू सो मच मैम। थैंक यू बेटा।